ਤੁਹਾਡੇ ਮਿੱਤਰ ਭਗਵੰਤ ਮਾਨ ਹੋਣੀ ਜਿਹੜੇ ਸੀਐਮ ਸਾਡੇ ਪੰਜਾਬ ਦੇ ਨੇ ਜੀ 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 ਉਹਨਾਂ ਦੀ ਕੰਪੇਨਿੰਗ ਤੁਹਾਡਾ ਬੜਾ ਵੱਡਾ ਹੱਥ ਰਿਹਾ। ਮਾਨ ਸਾਹਿਬ ਨੂੰ ਜਾਣਿਆ ਜਿਨ੍ਹਾਂ ਕੋਲੋਂ ਅਸੀਂ ਮਿਲਦੇ ਹਾਂ ਉਹ ਬਹੁਤ ਅੱਛੇ ਇਨਸਾਨ। ਮੈਟਰ ਅਸੀਂ ਸੈੱਟ ਕਰਦੇ ਰਹੇ, ਲਿਖਦੇ ਰਹੇ ਵੀ ਨਹੀਂ ਆਹ ਗਾਣਾ ਇੱਦਾਂ ਨਹੀਂ, ਇਹਦੀ ਲਾਈਨ ਆ ਚੇਂਜ ਕਰ ਦਿਓ ਤੁਹਾਨੂੰ, ਇੱਦਾਂ ਕਰ ਕਰਕੇ ਅਸੀਂ ਇੱਕ ਸਾਲ ਦੇ ਕਰੀਬ ਅਸੀਂ ਮੈਟਰ ਹੀ ਸਿਲੈਕਟ ਕੀਤਾ ਸੀ। ਜਿਹੜੇ ਕੋਈ ਕਰੰਟ ਟੌਪਿਕ ਨੇ ਸਮਾਜ 'ਚ ਕੋਈ ਚੰਗਾ ਮਾੜਾ ਵਾਪਰਦਾ ਤਾਂ ਕਲਾਕਾਰ ਦੀ ਡਿਊਟੀ ਬਣਦੀ ਹੈ ਉਹਨੂੰ ਹਾਈਲਾਈਟ ਕਰਕੇ ਉਹਨੂੰ ਦਿਖਾਵੇ ਲੋਕਾਂ ਨੂੰ ਆਹ ਚੰਗਾ ਹੋ ਰਿਹਾ ਆਹ ਮਾੜਾ ਹੋ ਰਿਹਾ। ਅੱਜ ਜੋ ਸੁਣਿਆ ਜਾ ਰਿਹਾ ਆਉਣ ਵਾਲੇ ਹੋ ਸਕਦਾ 10 ਸਾਲਾਂ 'ਚ 5 ਸਾਲਾਂ 'ਚ ਹੋਰ ਤਬਦੀਲ ਹੋ ਜਾਵੇ। ਹਾਂ ਇਹ ਜ਼ਰੂਰ ਹੈ ਕਿ ਗਾਣੇ ਦੀ ਉਮਰ ਛੋਟੀ ਹੋ ਗਈ। ਮੈਨੂੰ ਬੜਾ ਔਖਾ ਲੱਗਿਆ ਕਿ ਹੰਸ ਭਾਅ ਜੀ ਦੇ ਵਾਸਤੇ ਕੰਪੋਜ਼ ਕਰਨਾ, ਉਹ ਏਡਾ ਵੱਡਾ ਨਾਮ ਹੈ ਨਾ। ਮੈਨੂੰ ਲੱਗਦਾ ਕਿ ਜਿਹੜਾ ਵੀ ਆਰਟ ਹੈ ਨਾ ਜੀ ਉਹ ਇਨਸਾਨ ਨਹੀਂ ਚੁਣਦਾ ਜੀ, ਉਹ ਪਰਮਾਤਮਾ ਨੂੰ ਦੇ ਕੇ ਤੋਰਦਾ। ਮੇਰੀ ਕਲਾਕਾਰ ਭਰਾਵਾਂ ਨੂੰ ਵੀ ਔਰ ਲਿਖਣ ਵਾਲਿਆਂ ਨੂੰ ਵੀ ਇਹ ਬੇਨਤੀ ਹੈ ਕਿ ਤੁਸੀਂ ਐਸਾ ਲਿਖੋ ਐਸਾ ਗਾਓ ਜਿਹਦੇ 'ਤੇ ਤੁਹਾਨੂੰ ਕੱਲ੍ਹ ਨੂੰ ਸ਼ਰਮਿੰਦਾ ਰਹੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R19 ਔਰ ਮੈਂ ਹਾਂ ਸ਼ਰਨਜੀਤ ਬੈਂਸ। ਮੇਰੇ ਇੱਕ ਬਹੁਤ ਹੀ ਪਿਆਰੇ ਮਿੱਤਰ ਨੇ, ਮੇਰੇ ਬੜੇ ਭਾਈ ਸਾਹਿਬ ਨੇ, ਉਹਨਾਂ ਦਾ ਇੱਕ ਗੀਤ ਬੜਾ ਪਿਆਰਾ ਲੱਗਦਾ ਮੈਨੂੰ। ਉਹ ਕਹਿੰਦੇ ਨੇ ਕਿ ਜਦੋਂ ਤੂੰ ਨਾ ਲਵੇਂ ਸਾਡਾ ਇਹ ਦਿਲ ਕੁਰਬਾਨ ਹੋ ਜਾਂਦਾ, ਪਰ ਅੱਜ ਮੈਂ ਇਹ ਕਹਾਂਗਾ ਕਿ ਜਦੋਂ ਮੈਂ ਨਾ ਲਵਾਂ ਤੁਹਾਡਾ ਇਹ ਦਿਲ ਕੁਰਬਾਨ ਹੋ ਜਾਂਦਾ। ਸੋ ਮੇਰੀ ਮੁਰਾਦ ਹੈ ਮੇਰੇ ਬਹੁਤ ਹੀ ਪਿਆਰੇ ਦਿਲ ਦੇ ਕਰੀਬ ਨੇ, ਬਹੁਤ ਹੀ ਸੁਰੀਲੇ ਭਰਾ ਨੇ ਮੇਰੇ, ਸਿਕੰਦਰ ਸਲੀਮ ਜੀ। ਭਾਈ ਸਾਹਿਬ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੇਰੇ ਵਿਹੜੇ ਆਏ ਹੋ। ਥੈਂਕ ਯੂ ਸ਼ਰਨਜੀਤ ਭਾਅ ਜੀ, ਤੁਸੀਂ ਬਹੁਤ ਇੰਨਾ ਕੁਛ ਮੇਰੇ ਲਈ ਬੋਲਿਆ, ਬਹੁਤ ਤੁਹਾਡਾ ਧੰਨਵਾਦ। ਅਤੇ ਬਾਕੀ ਸੁਣਨ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਤੁਹਾਡਾ ਨਾਲ ਸ਼ਿਕਵਾ ਬਹੁਤ ਹੈ ਜੀ, ਕਿੰਨੀ ਵਾਰੀ ਅਸੀਂ ਤੁਹਾਨੂੰ ਫੋਨ ਕੀਤਾ ਸਲੀਮ ਭਾਅ ਜੀ ਆ ਜਾਓ ਚਾਹ ਦਾ ਕੱਪ ਪੀਏ, ਚਾਹ ਦਾ ਕੱਪ ਪੀਏ। ਉਹ ਹੈ ਨਾ ਕਿ ਜੋ ਜੋ ਜਬ ਜਬ ਹੋਣਾ ਹੈ ਸੋ ਸੋ ਤਬ ਤਬ ਹੋਤਾ ਹੈ ਨਾ ਜੀ, ਅਤੇ ਜਦੋਂ ਆਪਣਾ ਲਿਖਿਆ ਸੀ ਚਾਹ ਦਾ ਕੱਪ ਉਹਦੀ ਉਦੋਂ ਪੀ ਲਿਆ ਜੀ ਨਾ। ਪੁਰਾਣੀਆਂ ਯਾਦਾਂ, ਮੈਂ ਜੇ ਆਪਾਂ ਛੀੜਨੀ ਸ਼ੁਰੂ ਕਰੀਏ, ਮੇਰੀ ਗੱਲ ਆਪਾਂ ਨੂੰ 9-10 ਸਾਲ ਦੀ ਆਪਣੀ ਜਿਹੜੀ ਮੁਹੱਬਤ ਹੈ ਆਪਣੀ ਯਾਰੀ ਹੈ ਉਹਨੂੰ ਹੋ ਗਿਆ। ਹਾਂ ਮੈਂ ਤਾਂ ਹੁਣ ਤੁਸੀਂ ਮੈਨੂੰ ਦਿਖਾਈ ਹੋਊਗਾ ਆਪਣੀ ਜਿਹੜੀ ਇੱਕ ਮਹਿਫਲ ਦੀ ਆਪਣੀ ਵੀਡੀਓ, ਠੀਕ ਹੈ, ਉਹ ਮੇਰੇ ਯਾਦ ਵੀ ਨਹੀਂ ਸੀ ਕਿ ਆਪਾਂ ਉੱਥੇ ਮਿਲੇ ਸੀ, ਪਰ ਦੇਖੋ ਮੈਂ ਯਾਦ ਸਾਂਭ ਕੇ ਰੱਖੀ ਹੈ। ਨਹੀਂ ਬੜੇ ਤੁਸੀਂ ਕਮਾਲ ਕਮਾਲ ਹੋ ਭਾਜੀ, ਤੁਹਾਡੇ ਗੀਤਾਂ ਦੀ ਅਕਸਰ ਗੱਲ ਮਹਿਫਲਾਂ ਸਾਡੇ ਚੱਲਦੀ ਰਹਿੰਦੀ ਹੈ, ਚਾਹੇ ਮੈਂ ਅਮਰੀਕਾ ਹੋਵਾਂ, ਚਾਹੇ ਕੈਨੇਡਾ ਹੋਵਾਂ, ਚਾਹੇ ਮੈਂ ਇੰਡੀਆ 'ਚ ਹੋਵਾਂ। ਜੀ ਜੀ ਜੀ, ਦੌੜ ਵੱਲ ਰੁਝਾਨ ਕਿਵੇਂ ਪੈ ਗਿਆ? ਇਹ ਬੜਾ ਮੈਨੂੰ ਲੱਗਦਾ ਕਿ ਬੜਾ ਔਖਾ ਅਤੇ ਸੌਖਾ ਜਿਹਾ ਸਵਾਲ ਹੁੰਦਾ ਹੈ, ਕਿਉਂਕਿ ਕੋਈ ਵੀ ਮੈਨੂੰ ਲੱਗਦਾ ਕਿ ਜਿਹੜਾ ਵੀ ਆਰਟ ਹੈ ਨਾ ਜੀ ਉਹ ਇਨਸਾਨ ਨਹੀਂ ਚੁਣਦਾ ਜੀ, ਉਹ ਪਰਮਾਤਮਾ ਨੂੰ ਦੇ ਕੇ ਤੋਰਦਾ। ਆਪਾਂ ਪਹਿਲਾਂ ਵੀ ਗੱਲਾਂ ਕਰ ਰਹੇ ਸੀ ਨਾ, ਕੁਛ ਇਨਸਾਨ ਕੁਛ ਖਾਸ ਕੰਮ ਵਾਸਤੇ ਆਏ ਹੁੰਦੇ ਆ, ਅਤੇ ਮੈਨੂੰ ਲੱਗਦਾ ਕਿ ਉਹਨੂੰ ਉਹੀ ਕੰਮ ਕਰਨਾ ਚਾਹੀਦਾ ਹੈ ਨਾ, ਅਤੇ ਮੈਨੂੰ ਨਹੀਂ ਲੱਗਦਾ ਕਿ ਕਦੋਂ ਮੇਰੀ ਮੈਨੂੰ ਕੁਛ ਯਾਦ ਨਹੀਂ ਕੁਛ ਪਤਾ ਨਹੀਂ ਕਿ ਕਦੋਂ ਮੇਰੀ ਕਿਲਕਾਰੀ ਆ ਜਿਹੜੀ ਉਹ ਹੇਕ 'ਚ ਤਬਦੀਲ ਹੋ ਗਈ ਹੈ ਨਾ। ਅਤੇ ਛੋਟੇ ਹੁੰਦਿਆਂ ਹੀ ਮੈਂ ਹਮੇਸ਼ਾ ਇਹ ਗੱਲ ਬੜੇ ਮਾਣ ਨਾਲ ਦੱਸਦਾ ਹੁੰਦਾ ਕਿ ਮੇਰੇ ਪਹਿਲੇ ਉਸਤਾਦ ਮੇਰੇ ਫਾਦਰ ਸਾਹਿਬ ਜਨਾਬ ਮਿਹਰਦੀਨ ਜੀ, ਉਹਨਾਂ ਤੋਂ ਮੈਂ ਸਿੱਖਿਆ, ਕਿਉਂਕਿ ਉਹ ਸ਼ੌਕੀਆ ਗਾਉਂਦੇ ਸੀ, ਪਰ ਘਰ 'ਚ ਜਿੱਦਾਂ ਤੁਹਾਨੂੰ ਪਤਾ ਪਿੰਡਾਂ 'ਚ ਗਾਉਣ ਦਾ ਮਾਹੌਲ ਨਹੀਂ ਸੀ, ਦਾਦਾ ਜੀ ਨਹੀਂ ਸੀ ਪਸੰਦ ਕਰਦੇ ਨਾ, ਅਤੇ ਪਰ ਉਹ ਚਾਹੁੰਦੇ ਸੀ ਯਾਰ ਵੀ ਮੈਂ ਗਾਵਾਂ ਹੈ ਨਾ। ਅਤੇ ਮੈਨੂੰ ਇਹ ਲੱਗਦਾ ਕਿ ਉਹਨਾਂ ਨੇ ਆਪਣੇ ਵਾਲਾ ਸੁਪਨਾ ਮੇਰੇ 'ਚ ਦੇਖਿਆ, ਮੇਰੇ 'ਚ ਪੂਰਾ ਕਰ ਲਿਆ ਹੈ ਨਾ। ਉਹਨਾਂ ਨੂੰ ਲੱਗਿਆ ਕਿ ਮੇਰੇ, ਚਲੋ ਮੈਂ ਤਾਂ ਨਹੀਂ ਅੱਗੇ ਜਾ ਸਕਿਆ ਹੈ ਨਾ, ਤਾਂ ਮੇਰਾ ਬੇਟਾ ਇਸ ਲਾਈਨ ਨੂੰ ਆਵੇ ਅੱਗੇ। ਅਤੇ ਮੈਨੂੰ ਸ਼ੌਕ ਵੀ ਸੀ, ਮਤਲਬ ਬਹੁਤ ਬਕਾਇਦਾ ਤੁਹਾਨੂੰ ਸਿਖਾਉਂਦੇ ਵੀ ਸੀ ਉਹ? ਬਕਾਇਦਾ ਨਹੀਂ ਕਹਿ ਸਕਦੇ, ਕਿਉਂਕਿ ਉਹ ਸ਼ੌਕੀਆ ਗਾਉਂਦੇ ਸੀ, ਉਹ ਪਹਿਲਾਂ ਕਿਤੋਂ ਸਿੱਖੇ ਹੈ ਨਹੀਂ ਸੀ ਜਿੱਦਾਂ ਸ਼ੌਕੀਆ ਉਹਨਾਂ ਨੂੰ ਆਉਂਦਾ ਸੀ, ਬਟ ਮੈਂ ਉਹਨਾਂ ਨੂੰ ਹੌਲੀ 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 ਸੁਣ ਸੁਣ ਕੇ ਨਾ
ਕਾਪੀ ਕਰਨਾ, ਉਹਨਾਂ ਨੇ ਗੁਲਾਮ ਅਲੀ ਸਾਹਿਬ ਦਾ ਕੁਛ ਗਾਉਣਾ ਜਾਂ ਮਹਿੰਦੀ ਹਸਨ ਸਾਹਿਬ ਦੇ ਬਹੁਤ ਵੱਡੇ ਫੈਨ ਸੀ ਅਤੇ ਉਹਨਾਂ ਨੇ ਕੁਛ ਗਾਉਣਾ ਤਾਂ ਮੈਂ ਉਹਨੂੰ ਗਾਉਣ ਦੀ ਕੋਸ਼ਿਸ਼ ਕਰਨੀ, ਇੱਦਾਂ ਚੱਲਦੇ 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 ਮੈਂ ਸ਼ੁਰੂ ਹੋ ਗਿਆ। ਨਹੀਂ ਕਈ ਵੇਲੇ ਜਦੋਂ ਬਾਪੂ ਦਾ ਇੱਕ ਸੁਪਨਾ ਹੁੰਦਾ ਹੈ ਜੀ, ਤਾਂ ਘਰ 'ਚ ਮਾਹੌਲ ਜਿਹਾ ਆਉਂਦਾ ਜਾਂ ਉਹ ਗਾਉਂਦੇ ਸੀ ਹੈ ਨਾ ਜੀ ਜੀ, ਅਤੇ ਤੁਸੀਂ ਉਹਨਾਂ ਨੂੰ ਦੇਖ ਕੇ ਗਾਉਣਾ ਸਿੱਖ ਲਿਆ, ਜਦੋਂ ਉਹਨਾਂ ਨੇ ਤੁਹਾਨੂੰ ਸੁਣਿਆ ਤੁਹਾਨੂੰ ਉਹਨਾਂ ਨੇ ਕਿਹਾ ਨਹੀਂ ਕਿ ਬੇਟਾ ਬਹੁਤ ਅੱਛਾ ਗਾਉਂਦਾ? ਚੱਲ ਬਹੁਤ, ਮੈਨੂੰ ਅੱਜ ਵੀ ਯਾਦ ਹੈ, ਤੁਸੀਂ ਦੇਖੋ ਮੇਰੇ ਗੁੱਸਾ ਮਾਰਿਆ। ਬੇਟੇ ਦਾ ਤੇ ਬਾਪ ਦਾ ਹੀ ਐਸਾ ਰਿਸ਼ਤਾ ਹੈ ਕਿ ਜਿਹਦੇ 'ਚ ਤੁਸੀਂ ਜੈਲਸ ਨਹੀਂ ਕਰਦੇ, ਤੁਹਾਡਾ ਬਾਪ ਹੀ ਆ ਜਿਹੜੀ ਤੁਹਾਡੀ ਤਰੱਕੀ ਤੇ ਜੈਲਸ ਨਹੀਂ ਹੁੰਦਾ, ਉਹ ਸਗਾਂ ਹੋਰ ਖੁਸ਼ ਹੁੰਦਾ। ਜੇ ਬੇਟਾ ਬਾਪ ਤੋਂ ਵੱਡੀ ਚੇਅਰ ਤੇ ਬੈਠਦਾ ਤਾਂ ਉਹਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ, ਹੈ ਨਾ। ਅਤੇ ਮੈਨੂੰ ਯਾਦ ਹੈ ਇਹ ਗੱਲ, ਬਹੁਤ ਮੈਂ ਛੋਟਾ ਜਿਹਾ ਸੀ, ਚੌਥੀ ਪੰਜਵੀਂ 'ਚ ਪੜ੍ਹਦਾ ਹੋਊਗਾ, ਤਾਂ ਸਾਡੇ ਨਾ ਪਿੰਡ ਜਸਵੰਤ ਸੰਦੀਲਾ ਜੀ ਅਤੇ ਪਰਮਿੰਦਰ ਸੰਧੂ ਦਾ ਪ੍ਰੋਗਰਾਮ ਸੀ। ਕਿਹੜੇ ਪਿੰਡ ਜੀ? ਸੇਖਾ ਖੁਰਦ ਮੇਰਾ ਪਿੰਡ ਆ ਮੋਗਾ ਜ਼ਿਲ੍ਹੇ 'ਚ ਜੀ। ਹਾਂਜੀ, ਅਤੇ ਉੱਥੇ ਪ੍ਰੋਗਰਾਮ ਸੀ ਅਤੇ ਮੈਂ ਛੋਟਾ ਜਿਹਾ ਸੀ ਅਤੇ ਮੈਨੂੰ ਕਹਿੰਦੇ ਵੀ ਤੂੰ ਗਾਣਾ ਗਾਉਣਾ ਸਟੇਜ 'ਤੇ। ਮੈਂ ਅਮੂਮਨ ਜਿੱਦਾਂ ਬੱਚੇ ਹੁੰਦੇ ਮੈਂ ਡਰ ਗਿਆ, ਮੈਂ ਡਰ ਕੇ ਮਤਲਬ ਭੱਜ ਗਿਆ ਅਤੇ ਮੈਨੂੰ ਫੜ ਕੇ ਲਿਆਏ ਉਹਨਾਂ ਨੇ ਸਟੇਜ 'ਤੇ ਚੜ੍ਹਾਇਆ। ਮੈਂ ਸਟੇਜ 'ਤੇ ਮਾਣਕ ਸਾਹਿਬ ਦਾ ਗੀਤ ਗਾਇਆ, ਮਾਹੀਆ ਕੋਠੇ 'ਤੇ ਗਲਾਸੀ, ਹੈ ਨਾ। ਅਤੇ ਟੱਚ ਵੁੱਡ ਮੈਂ ਪਹਿਲੀ ਵਾਰ ਗਾਇਆ ਜ਼ਿੰਦਗੀ 'ਚ ਸਟੇਜ 'ਤੇ ਔਰ ਆਰਕੈਸਟਰਾ ਦੇ ਨਾਲ ਗਾਇਆ। ਕਦੋਂ ਦੀ ਗੱਲ ਹੈ ਜੀ? ਮੇਰੇ ਸਨ ਨਹੀਂ ਯਾਦ, ਮੈਂ ਮਤਲਬ ਬਹੁਤ ਛੋਟਾ ਸੀ। ਸੀਗੇ ਤੁਸੀਂ ਚੌਥੀ ਪੰਜਵੀਂ ਕਲਾਸ 'ਚ? ਚੌਥੀ ਪੰਜਵੀਂ ਸਕੂਲ 'ਚ ਸੀਗੇ? ਸਕੂਲ 'ਚ ਸੀ, ਹਾਂਜੀ। ਅਤੇ ਉਹ ਤਾਂ ਹੋਇਆ ਨਾ ਕਾਰਨ ਕਿ ਜਿਹੜੀ ਜਿਹੜਾ ਪ੍ਰੋਗਰਾਮ ਸੀ ਉਹ ਸਕੂਲ 'ਚ ਲੱਗਿਆ ਸੀ। ਅੱਛਾ। ਅਤੇ ਸਕੂਲ ਉਸ ਦਿਨ ਸਾਡਾ ਉਹਨਾਂ ਨੇ ਸ਼ਿਫਟ ਕਰਤਾ, ਨਾਲ ਦੇ ਕਿਸੇ ਘਰ 'ਚ ਸਾਡੀਆਂ ਕਲਾਸਾਂ ਲੱਗੀਆਂ ਸੀ ਅਤੇ ਇਹਦੇ ਕਰਕੇ ਫਿਰ ਮੈਨੂੰ ਉੱਥੋਂ ਬੁਲਾ ਲਿਆ ਅਤੇ ਮੈਂ ਗਾਇਆ, ਹੈ ਨਾ। ਅਤੇ ਬਹੁਤ ਮੈਨੂੰ ਉਸ ਦਿਨ ਪਿਆਰ ਮਿਲਿਆ, ਬਟ ਲੋਕਾਂ ਦਾ ਜਿਹੜਾ ਪਿਆਰ ਮੈਨੂੰ ਮਿਲਿਆ ਜਾਂ ਲੋਕਾਂ ਨੇ ਜੋ ਵੀ ਮੈਨੂੰ ਉਦੋਂ ਇਨਾਮ ਦਿੱਤਾ, ਉਹ ਸਾਰੇ ਇਨਾਮਾਂ ਤੋਂ ਵੱਡਾ ਇਨਾਮ ਉਸ ਵੇਲੇ ਮੈਨੂੰ ਇੱਕ ਹੋਰ ਮਿਲਿਆ। ਮੇਰੇ ਫਾਦਰ ਸਾਹਿਬ ਨੇ ਜਿਹੜਾ ਮੈਨੂੰ ਉਦੋਂ 5 ਰੁਪਏ ਜਾਂ ਸ਼ਾਇਦ 10 ਰੁਪਏ ਦਾ ਨੋਟ, ਹੈ ਨਾ, ਮੇਰੇ ਉੱਤੋਂ ਦੀ ਵਾਰ ਕੇ ਉਹਨਾਂ ਨੇ ਮੈਨੂੰ ਇੱਦਾਂ ਚੁੰਮ ਕੇ ਫੜਾਇਆ, ਹੈ ਨਾ, ਮੇਰਾ ਮੱਥਾ ਚੁੰਮਿਆ, ਉਹ ਮੈਨੂੰ ਲੱਗਦਾ ਕਿ ਦੁਨੀਆਂ ਦੇ ਸਾਰੇ ਅਵਾਰਡਾਂ ਤੋਂ ਮੇਰੇ ਲਈ ਵੱਡਾ ਅਵਾਰਡ ਸੀ। ਨਾਲੇ ਉਹਨਾਂ ਹਲਾਸ਼ੀਰੀ ਤੁਹਾਨੂੰ ਮਿਲ ਗਈ ਹੋਗੀ? ਹਾਂਜੀ, ਮੇਰੇ ਪਰਿਵਾਰ ਮੇਰੇ ਨਾਲ, ਉਹਨਾਂ ਇਸ ਗੱਲ ਦੀ ਖੁਸ਼ੀ ਹੋਈ ਵੀ ਯਾਰ ਮੈਂ ਜੋ ਕਰਨਾ ਚਾਹੁੰਦਾ ਸੀ ਮੇਰਾ ਬੇਟਾ ਕਰੂ, ਨਾਲੇ ਮੇਰਾ ਪਰਿਵਾਰ ਨਾਲ, ਹੈ ਨਾ। ਵਧੀਆ, ਬਿਲਕੁਲ ਬਿਲਕੁਲ ਬਿਲਕੁਲ। ਫਿਰ ਰਵਾਇਤੀ ਤੌਰ ਤੇ ਉਸਤਾਦ ਵੀ ਧਾਰਿਆ ਤੁਸੀਂ ਕੋਈ? ਜੀ, ਮੇਰੇ ਉਸਤਾਦ ਮੈਡਮ ਅਰੁਣਾ ਰੰਦੇਵ ਜੀ ਕੋਟਕਪੂਰੇ, ਉੱਥੇ ਮੈਂ ਜਦੋਂ ਮੈਂ ਉੱਥੇ ਪੜ੍ਹਾਈ ਸ਼ੁਰੂ ਕੀਤੀ ਆਪਦੀ, ਤਾਂ ਸਕੂਲ ਦੀ ਜਾਂ ਕਾਲਜ? ਕਾਲਜ ਦੀ। ਕਾਲਜ ਦੀ, ਹਾਂਜੀ। ਇਸ ਦੌਰਾਨ ਤੁਹਾਡਾ ਜਿਹੜਾ ਸਫ਼ਰ ਸੀਗਾ ਚੌਥੀ ਤੋਂ ਲੈ ਕੇ ਦਸਵੀਂ ਤੱਕ? ਹਾਂਜੀ, ਮੈਂ ਉਹ ਪਿੰਡ ਹੀ ਮੇਰਾ ਨਾਲ ਦੇ ਪਿੰਡ ਸੇਖਾ ਕਲਾਂ ਸਕੂਲ ਸੀਗਾ, ਉੱਥੇ ਮੈਂ ਜਿੰਨੀਆਂ ਮਤਲਬ ਕੰਪੀਟੀਸ਼ਨ ਹੁੰਦੇ ਸੀ ਨਾ ਅਤੇ ਉਹਨਾਂ 'ਚ ਮੈਂ ਸਾਰਿਆਂ 'ਚ ਕੰਪੀਟੀਸ਼ਨ ਕਰਦਾ, ਬਿਲਕੁਲ ਬਿਲਕੁਲ ਸਾਰੇ ਕੰਪੀਟੀਸ਼ਨ। ਜਦੋਂ ਬਾਪੂ ਨੇ ਮੱਥਾ ਚੁੰਮ ਲਿਆ ਫਿਰ ਤੁਹਾਡੀ ਸਾਰਾ ਕੁਝ ਮਿਲ ਗਿਆ, ਸਭ ਕੁਝ ਮਿਲ ਗਿਆ ਨਾ, ਬਿਲਕੁਲ। ਫਿਰ ਤੁਸੀਂ ਹੋਰ ਵੀ ਤੇਜ਼ ਹੋ ਗਏ ਹੋਵੋਗੇ, ਬਿਲਕੁਲ। ਵਧੀਆ ਗੱਲ ਬਾਤ ਹੈ ਨਾ। ਹਾਂਜੀ, ਪੜ੍ਹਾਈ 'ਚ ਕਿਵੇਂ ਸੀਗੇ ਜੀ? ਪੜ੍ਹਾਈ 'ਚ ਸਟੂਡੈਂਟ ਸਾਰੇ ਕਲਾਕਾਰ ਐਵੇਂ ਹੁੰਦੇ ਨੇ? ਹਾਂ, ਪੜ੍ਹਾਈ 'ਚ ਐਵਰੇਜ ਸੀ ਐਵੇਂ ਆਪਾਂ, ਇੱਕੋ ਕੰਮ ਹੁੰਦਾ ਚਾਹੇ ਗਾਇਕੀ ਕਰ ਲਓ ਜਾਂ ਪੜ੍ਹਾਈ ਕਰ ਲਓ ਕਿ ਨਹੀਂ। ਹਾਂ, ਮੈਨੂੰ ਇਹ ਲੱਗਦਾ ਵੀ ਜਿਹੜਾ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਹੈ ਕਿ ਬੰਦਾ ਕੁਛ ਖਾਸ ਕਰਨਾ ਜਿਹੜਾ ਕਰਨ ਵਾਸਤੇ ਆਇਆ ਹੁੰਦਾ ਉਹੀ ਕਰ ਸਕਦਾ। ਜਿਵੇਂ ਇੱਕ ਨਾ ਕਿਸੇ ਸਿੰਗਰ ਨੂੰ ਕਿਸੇ ਨੇ ਪੁੱਛਿਆ ਵੀ ਯਾਰ ਜੇ ਤੂੰ ਸਿੰਗਰ ਨਾ ਹੁੰਦਾ ਤਾਂ ਹੋਰ ਕੀ ਬਣਦਾ? ਉਹ ਕਹਿੰਦਾ ਯਾਰ ਮੈਂ ਕਿਸੇ ਨਾਲ ਕੋਰਸ ਗਾਉਣ ਲੱਗ ਪੈਂਦਾ, ਪਰ ਮੈਂ ਸਿੰਗਰ ਹੀ ਹੁੰਦਾ, ਮੈਂ ਹੋਰ ਕੁਛ ਨਹੀਂ ਕਰ ਸਕਦਾ। ਤੇ ਮੈਨੂੰ ਇਹ ਲੱਗਦਾ ਹੁੰਦਾ ਕਿ ਆਰਟਿਸਟ ਬੰਦਾ ਹੋਰ ਨਹੀਂ ਕੁਛ ਕਰ ਸਕਦਾ। ਬਿਲਕੁਲ ਠੀਕ, ਇਹ ਮੇਰਾ ਮੰਨਣਾ ਹੈ, ਆਪੋ ਆਪਣੀ ਰਾਏ ਹੈ। ਅਮਜਦ ਖਾਨ ਜਿਹੜੇ ਬਹੁਤ ਵਧੀਆ ਇੱਕ ਐਕਟਰ ਹੋਏ ਨੇ ਬਾਲੀਵੁੱਡ ਦੇ, ਬਿਲਕੁਲ ਬਿਲਕੁਲ, ਉਹ ਸ਼ਾਇਦ ਮੈਨੂੰ ਇਹ ਲੱਗਦਾ ਜੇ ਤੁਹਾਡੀ ਮੈਂ ਗੱਲ ਦੀ ਤਾਕੀਦ ਕਰ ਰਿਹਾ ਜੀ ਜੀ ਕਿ ਉਹ ਸ਼ਾਇਦ ਇਹੀ ਗੱਲ ਕਹਿਣ ਆਏ ਸੀ ਵੀ ਕਾਲੀਆ ਕਿਤਨੇ ਆਦਮੀ ਸੀ। ਹਾਂ, ਉਸ ਤੋਂ ਬਾਅਦ ਦੇਖ ਲਓ ਕੋਈ ਉਹਨਾਂ ਦੀ ਫਿਲਮ, ਔਰ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਹ ਰੋਲ ਉਹਨਾਂ ਵਾਸਤੇ ਨਹੀਂ ਸੀ, ਉਹ ਕਿਸੇ ਹੋਰ ਐਕਟਰ ਵਾਸਤੇ ਸੀ ਅਤੇ ਉਹਨਾਂ ਤੋਂ ਰੋਲ ਉਹ ਕਰਵਾਏਗਾ। ਫਿਰ ਬਾਅਦ 'ਚ ਕਹਿੰਦੇ ਵੀ ਉਹਨਾਂ ਦੀ ਆਵਾਜ਼ ਹੈਵੀ ਨਹੀਂ ਹੈ ਕਿਸੇ ਹੈਵੀ ਆਵਾਜ਼ ਤੋਂ, ਸ਼ਾਇਦ ਰਜ਼ਾ ਮੁਰਾਦ ਜੀ ਤੋਂ ਕਹਿੰਦੇ ਅਸੀਂ ਡੱਬ ਕਰਵਾਵਾਂਗੇ, ਬਟ ਦੇਖੋ ਵੀ ਉਹਨਾਂ ਦੀ ਆਵਾਜ਼ ਅਤੇ ਉਹ ਉਹੀ ਡਾਇਲਾਗ ਕਿੰਨਾ ਹਿੱਟ ਹੋਇਆ ਜੀ। ਉਹ ਸੁਪਰ ਡੁਪਰ ਅੱਜ ਵੀ ਹਿੱਟ ਹੈ ਨਾ। ਕਿਆ ਬਾਤ, ਸੋ ਤੁਹਾਡੀ ਗੱਲ ਦਰੁਸਤ ਹੈ ਕਿ ਜਿਹੜਾ ਬੰਦਾ ਜਿਸ ਕੰਮ ਲਿਆਇਆ ਹੁੰਦਾ ਉਹ ਕੰਮ ਕਰਕੇ ਹੀ। ਬਿਲਕੁਲ ਬਿਲਕੁਲ ਬਿਲਕੁਲ।
ਫਿਰ ਸਾਡਾ ਕਾਲਜ ਦਾ ਸਫ਼ਰ ਸ਼ੁਰੂ ਹੋ ਗਿਆ। ਹਾਂਜੀ, ਕਾਲਜ ਵੇਲੇ ਵੀ ਜਿੰਨੇ ਕੰਪੀਟੀਸ਼ਨ, ਯੂਥ ਫੈਸਟੀਵਲਸ, ਫਿਰ ਸਾਡੇ ਇੱਕ ਕੰਪੀਟੀਸ਼ਨ ਹੋਇਆ ਸੀ ਫੋਕ ਦਾ ਜੀ, ਔਰ ਯੂਥ ਫੈਸਟੀਵਲ ਨਾ ਇੱਕ ਕੋਈ ਪੰਜਾਬ ਸਰਕਾਰ ਵੱਲੋਂ ਹੋਇਆ ਸੀ, ਕੱਲੇ ਫੋਕ ਦਾ ਕੰਪੀਟੀਸ਼ਨ ਸੀ। ਪੰਜਾਬ ਸਰਕਾਰ ਤੁਹਾਡਾ ਬੜਾ ਪਿਆਰ ਹੈ ਨਾ, ਉਦੋਂ ਵੀ ਸੀਗਾ ਪੰਜਾਬ ਸਾਡਾ ਤੇ ਸਰਕਾਰ ਵੀ ਸਾਡੀ ਹੋਈ ਨਾ, ਜਿੰਨਾ ਹੁਣ ਪਿਆਰ ਉਦੋਂ ਵੀ ਸੀਗਾ ਇਹਨਾਂ। ਹਾਂ, ਸਾਡਾ ਸਭ ਨਾਲ ਇਸ ਟਾਪਿਕ ਤੇ ਮੈਂ ਮੁੜ ਕੇ ਆਵਾਂਗਾ, ਤਾਂ ਅੱਜ ਆਪਾਂ ਕਾਲਜ ਦੀ ਗੱਲ ਤੇ ਗੱਲ ਕਰੀਏ ਪਹਿਲਾਂ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਮੈਨੂੰ ਮਾਣ ਹੁੰਦਾ ਇਸ ਗੱਲ ਦਾ ਆਪਣੇ ਆਪ 'ਤੇ, ਕਿ ਉਸ ਕੰਪੀਟੀਸ਼ਨ ਦੇ ਵਿੱਚ, ਮੈਂ ਕੰਪੀਟੀਟਰ ਨਹੀਂ ਕਹਾਂਗਾ ਜੀ, ਕਿ ਮੇਰੇ ਲਈ ਵੱਡੀ ਗੱਲ ਹੈ ਕਿ ਲਖਵਿੰਦਰ ਵਡਾਲੀ ਵੀ ਉਸ ਕੰਪੀਟੀਸ਼ਨ ਵਿੱਚ ਹਿੱਸਾ ਲਿਆ ਸੀ, ਅਤੇ ਔਰ ਉਸ ਕੰਪੀਟੀਸ਼ਨ ਦੇ ਵਿੱਚ ਮੈਂ ਆਪਣੇ ਡਿਸਟ੍ਰਿਕਟ 'ਚੋਂ ਫਸਟ ਆਇਆ ਸੀ ਜੀ। ਫਿਰ ਉਸ ਤੋਂ ਬਾਅਦ ਅਸੀਂ ਅੱਗੇ, ਚਲੋ ਉਹਦਾ ਅੱਗੇ ਉਦੋਂ ਤੁਸੀਂ ਬੀ ਏ 'ਚ ਸੀਗੇ, ਮੈਂ ਮੈਨੂੰ ਯਾਦ ਨਹੀਂ ਕਿਹੜੀ ਕਲਾਸ ਸੀਗਾ ਉਦੋਂ, ਬੀ ਏ 1 ਸ਼ਾਇਦ ਮੈਂ ਕਰ ਰਿਹਾ ਸੀ। ਕਾਲਜ ਮਤਲਬ ਕੁੜੀਆਂ ਮੁੰਡਿਆਂ ਦਾ ਇਕੱਠੇ ਸੀਗਾ? ਹਾਂ, ਕੋਐਡ ਸਾਡਾ ਕਾਲਜ ਸੀ ਉਦੋਂ। ਅੱਜ ਕੱਲ੍ਹ ਜਿਹੜਾ ਸੋਹਣਾ ਮੁੰਡਾ ਗਾਉਂਦਾ ਆ, ਕੁੜੀਆਂ ਬਹੁਤ ਫਾਇਦਾ ਹੋ ਜਾਂਦੀ। ਨਹੀਂ ਫਿਰ ਮੁੰਡਾ ਸੋਹਣਾ ਗਾਉਂਦਾ ਹੀ ਹੋਣਾ, ਸੋਹਣਾ ਨਹੀਂ ਸੀ ਨਾ, ਨਹੀਂ ਤੁਸੀਂ ਆਪਣੇ ਨੂੰ ਕਹਿ ਰਹੇ। ਅੱਛਾ, ਫਿਰ ਅਤੇ ਫਿਰ ਬਸ ਇੱਦਾਂ ਚੱਲਦੇ ਚੱਲਦੇ ਮੈਂ ਮਾਸ਼ਾ ਅਲੀ ਔਰ ਲਖਵਿੰਦਰ ਵਡਾਲੀ ਉਸ ਕੰਪੀਟੀਸ਼ਨ 'ਚ ਸੀਗੇ, ਬਠਿੰਡੇ ਤੋਂ ਮਾਸ਼ਾ ਸੀ, ਉੱਧਰੋਂ ਅੰਮ੍ਰਿਤਸਰ ਸਾਈਡ ਤੋਂ ਲਖਵਿੰਦਰ ਸੀ ਨਾ, ਅਤੇ ਇੱਦਾਂ ਸਾਡਾ ਚੱਲਦਾ ਗਿਆ ਅੱਗੇ ਸਫ਼ਰ। ਉਸ ਤੋਂ ਬਾਅਦ ਫਿਰ ਇੱਕ ਮੇਰੀ ਜਦੋਂ ਜਿਹੜੀ ਪਹਿਲੀ ਮੇਰੀ ਕੈਮਰਾ ਫੇਸ ਮੈਂ ਕੀਤਾ ਜੀ, ਉਹ ਇੱਕ ਪ੍ਰੋਗਰਾਮ ਆਉਂਦਾ ਹੁੰਦਾ ਸੀ ਸੰਦਲੀ ਪੈੜਾ ਜੀ, ਦੂਰਦਰਸ਼ਨ 'ਤੇ। ਹਾਂਜੀ, ਦੂਰਦਰਸ਼ਨ 'ਤੇ ਹੈ ਨਾ, ਬਲਜੀਤ ਸਿੰਘ ਜੀ ਕਰਦੇ ਸੀ ਨਾ, ਅਤੇ ਉਹ ਮੈਂ ਤਾਂ ਵੈਸੇ ਦੋਸਤਾਂ ਨਾਲ ਗਿਆ ਸੀ ਕੁਛ, ਹੈ ਨਾ, ਮੇਰੇ ਕੁਛ ਦੋਸਤ ਉਹ 'ਚ ਕੰਮ ਕਰ ਰਹੇ ਸੀ, ਅਤੇ ਉੱਥੇ ਜਦੋਂ ਮੈਨੂੰ ਸੁਣਿਆ ਕਹਿੰਦੇ ਮੁੰਡਾ ਬਹੁਤ ਸੋਹਣਾ ਗਾਉਂਦਾ, ਕਹਿੰਦੇ ਤੇਰਾ ਗਾਣਾ ਕਰਦੇ ਹਾਂ। ਮੈਂ ਪਹਿਲੀ ਵਾਰੀ ਬਿਨਾਂ ਕਿਸੇ ਮਿਊਜ਼ੀਸ਼ੀਅਨਸ ਤੋਂ, ਕਿਉਂਕਿ ਵੈਸੇ ਤਾਂ ਟਰੈਕ ਚੱਲਦੇ ਸੀ ਉਹਦੇ 'ਚ, ਅਤੇ ਮੈਂ ਇੱਦਾਂ ਹੀ ਉਹਨਾਂ ਨੇ ਮੈਨੂੰ ਉੱਥੇ ਖੜਾ ਕੇ ਕਿਸੇ ਬੋਰਡ ਦੇ ਦਿੱਤੇ ਨਾ, ਅਤੇ ਮੈਨੂੰ ਆਜੜੀ ਦਾ ਉਹਨਾਂ ਨੇ ਗੈਟਅਪ ਦਿੱਤਾ, ਅਤੇ ਮੈਂ ਗਾਣਾ ਗਾਇਆ ਸੀ, ਬਾਬੂ ਸਿੰਘ ਮਾਨ ਜੀ ਦਾ ਲਿਖਿਆ ਸੀ ਗਾਣਾ ਉਹ, ਅਤੇ ਦਿਲਸ਼ਾਦ ਅਖਤਰ ਦਾ ਗਾਇਆ ਸੀ ਤਾਂਬੇ ਦਾ ਤਵੀਤ, ਉਹ ਮੈਂ ਗਾਇਆ ਉੱਥੇ। ਉਹ ਮੇਰੀ ਪਹਿਲੀ ਜਿਹੜੀ ਸੀਗੀ ਉਹ ਇੱਕ ਕਹਿ ਸਕਦੇ ਹਾਂ ਕਿ ਐਂਟਰੀ ਸੀ ਇਸ ਇੰਡਸਟਰੀ ਦੇ ਵਿੱਚ। ਫਿਰ ਉਸ ਤੋਂ ਬਾਅਦ ਸਾਡੀ ਇੱਕ CD ਗਜ਼ਲਾਂ ਦੀ ਜਿਹੜੀ ਰਿਕਾਰਡ ਹੋਈ ਸੀ, ਤਿੰਨ ਆਰਟਿਸਟਾਂ ਦੀ, ਮੈਂ, ਦਿਲਬਾਗ ਚਹਿਲ, ਚਾਰ ਦਿਲਬਾਗ ਚਹਿਲ, ਦਰਸ਼ਨਜੀਤ ਔਰ ਪਰਮਿੰਦਰ ਬਰਾੜ। ਅਤੇ ਫਿਰ ਉਸ ਤੋਂ ਬਾਅਦ ਚਲੋ ਚੱਲਦੇ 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 ਫਿਰ ਮੈਂ ਇੱਧਰ ਰਿਕਾਰਡਿੰਗ ਵਾਲੇ ਪਾਸੇ ਆ ਗਿਆ। ਫਿਰ ਸਾਡੀ ਟੇਪ ਹੋਈ ਬਕਾਇਦਾ ਤੌਰ 'ਤੇ, ਜਿਹੜੀ ਰਿਲੀਜ਼ ਨਹੀਂ ਹੋਈ, ਉਹਦੇ ਵਿੱਚ ਅਸੀਂ ਉੱਥੇ ਕਈ ਆਰਟਿਸਟ ਹੁੰਦੇ ਸੀ, ਸੁਰਿੰਦਰ ਬੱਚਨ ਦੇ ਮਿਊਜ਼ਿਕ 'ਚੋਂ ਟੇਪ ਰਿਕਾਰਡ ਹੋਈ ਸੀ, ਰਿਲੀਜ਼ ਨਹੀਂ ਹੋਈ। ਰੋਸ਼ਨ ਪ੍ਰਿੰਸ, ਰੋਸ਼ਨ ਪ੍ਰਿੰਸ ਦਾ ਜਿਹੜਾ ਅਸਲ ਨਾਮ ਆ ਤੁਹਾਨੂੰ ਤਾਂ ਪਤਾ ਹੀ ਹੋਣਾ, ਰਾਜੀਵ ਉਹਦਾ ਨਾਂ ਸੀ, ਰਾਜੀਵ ਕਪਲਿਸ਼। ਅਸੀਂ ਸਾਰੇ ਉੱਥੇ ਇਕੱਠੇ ਹੁੰਦੇ ਸੀ, ਦਿਲਬਾਗ ਚਹਿਲ, ਮੈਂ, ਰੋਸ਼ਨ ਪ੍ਰਿੰਸ, ਹੋਰ ਕਈ ਆਰਟਿਸਟ ਉੱਥੇ ਸੀ। ਉਦੋਂ ਸਾਰਿਆਂ ਨੇ ਸਾਡੀਆਂ ਰਿਕਾਰਡਿੰਗਾਂ ਹੋਈਆਂ, ਪਰ ਉਹ ਟੇਪਾਂ ਰਿਲੀਜ਼ ਨਹੀਂ ਹੋਈਆਂ, ਰੋਸ਼ਨ ਦੀ ਵੀ ਟੇਪ ਰਿਲੀਜ਼ ਨਹੀਂ ਹੋਈ, ਮੇਰੀ ਵੀ ਨਹੀਂ ਹੋਈ ਉਹ। ਅਤੇ ਪਰ ਅਸੀਂ ਇੱਕ ਤਰ੍ਹਾਂ, ਸਾਨੂੰ ਚੇਟਕ ਲੱਗ ਗਈ, ਜਿੱਦਾਂ ਇੱਕ ਸ਼ੇਰ ਆ ਕਿ ਤੂੰ ਨਹੀਂ ਮਿਲਾ ਤੋ ਨਾ ਸਹੀ, ਤੇਰੀ ਚਾਹਤ ਤੋਂ ਮਿਲ ਗਈ, ਸਾਨੂੰ ਇੱਕ ਚੇਟਕ ਲੱਗ ਗਈ ਨਾ ਵੀ ਰਿਕਾਰਡਿੰਗ ਕਰਨੀ ਹੈ। ਅਤੇ ਫਿਰ ਉਹ ਮੇਰਾ ਸੁਪਨਾ 2012 'ਚ ਜਾ ਕੇ ਪੂਰਾ ਹੋਇਆ। ਅੱਛਾ, ਹਾਂਜੀ, ਉਦੋਂ ਮੇਰੀ ਟੇਪ ਆਈ ਸੀ ਸਿਕੰਦਰ। ਸਿਕੰਦਰ, ਹਾਂਜੀ, ਅਤੇ ਉਸ ਤੋਂ ਬਾਅਦ ਫਿਰ ਅੱਗੇ ਸਿਲਸਿਲਾ ਜਾਰੀ ਹੈ। ਸਿਕੰਦਰ ਤੋਂ ਮੈਨੂੰ ਖਿਆਲ ਆਇਆ ਜੀ, ਇਹ ਜਿਹੜਾ ਤੁਹਾਡਾ ਨਾਮ ਹੈ, ਇਹ ਬਾਕੀ ਸਿਕੰਦਰ ਸਲੀਮ ਹੈ ਜਾਂ ਬਾਅਦ ਵਿੱਚ ਰੱਖਿਆ ਤੁਸੀਂ ਫਿਰ? ਇਹ ਬੜਾ ਇੰਪੋਰਟੈਂਟ ਕੁਐਸਚਨ ਹੈ। ਮੇਰਾ ਬੇਸਿਕਲੀ ਨਾਮ ਸਲੀਮ ਅਖਤਰ ਹੈ, ਅਤੇ ਸਲੀਮ ਅਖਤਰ ਦੇ ਨਾਮ ਨਾਲ ਹੀ ਮੈਂ, ਮਤਲਬ ਉਦੋਂ ਜਿਹੜਾ ਸੀਗਾ ਨਾ, ਪਹਿਲਾਂ ਜਿਹੜੇ ਗਾਣੇ ਆਏ, ਅਤੇ ਕੀ ਹੋਇਆ ਕਿ ਜਦੋਂ ਟੇਪ ਰਿਕਾਰਡ ਹੋ ਗਈ, ਤਾਂ ਟੇਪ ਰਿਕਾਰਡ ਹੋ ਗਈ ਬੰਬੇ, ਅਸੀਂ ਰਿਕਾਰਡ ਕਰਕੇ ਆ ਗਏ, ਮੈਂ ਆਇਆ, ਪੋਸਟਰ ਰੈਡੀ ਕੀਤੇ ਜੀ, ਤਾਂ ਇੱਦਾਂ ਕਰਕੇ ਮੇਰੇ ਸਾਹਮਣੇ ਪੋਸਟਰ ਹੀ, ਮਤਲਬ ਸ਼ੋਅ ਹੋਇਆ ਕਿ ਮੇਰਾ ਨਾਮ ਰੱਖਿਆ ਗਿਆ ਸਿਕੰਦਰ। ਅੱਛਾ, ਮੈਂ ਕਿਹਾ ਯਾਰ ਵੀ ਇਹ ਕਿੱਦਾਂ? ਕਹਿੰਦੇ ਬਸ ਇਹੀ ਰੱਖਣਾ। ਫਿਰ ਚੱਲਦੇ ਚੱਲਦੇ ਚੱਲਦੇ
ਸਿਕੰਦਰ ਦੇ ਨਾਮ ਨਾਲ ਟੇਪ ਆਈ, ਉਸ ਤੋਂ ਬਾਅਦ ਕੁਛ ਗਾਣੇ ਵੀ ਸਿਕੰਦਰ ਦੇ ਨਾਮ ਨਾਲ ਹੀ ਆਏ। ਫਿਰ ਮੈਨੂੰ ਇੱਦਾਂ ਜਿਹਾ ਲੱਗਿਆ ਕਿ ਯਾਰ ਜਿਹੜਾ ਮੇਰੇ ਮਾਂ ਬਾਪ ਨੇ ਮੇਰਾ ਨਾਮ ਰੱਖਿਆ ਸੀ ਉਹ ਪਿੱਛੇ ਰਹਿ ਗਿਆ। ਅੱਛਾ। ਅਤੇ ਮੈਂ ਫਿਰ ਇੱਕ, ਮੈਨੂੰ ਯਾਦ ਹੈ ਅਤੁਲ ਸ਼ਰਮਾ ਜੀ ਨੇ ਇੱਕ ਵਾਰੀ ਮੈਨੂੰ ਕਿਹਾ, ਕਹਿੰਦੇ ਵੀ ਬੇਟਾ ਜਿਹੜਾ ਸਲੀਮ ਨਾਮ ਹੈ ਨਾ ਇਹ ਤਾਂ ਇੱਕ ਮੁਹੱਬਤ, ਮੁਹੱਬਤ ਨੂੰ ਵੰਡਣ ਵਾਲਾ ਨਾਮ ਹੈ ਨਾ। ਅਤੇ ਸਿਕੰਦਰ ਤਾਂ ਕਹਿੰਦਾ ਲੜਾਈ ਵਾਲਾ ਬੰਦਾ ਸੀ, ਸਿਕੰਦਰ ਤਾਂ ਦੁਨੀਆ ਜਿੱਤਣ ਵਾਸਤੇ ਤੁਰਿਆ ਸੀ, ਉਹ ਤਲਵਾਰ ਨਾਲ ਜਿੱਤਣੀ ਚਾਹੁੰਦਾ ਸੀ, ਪਰ ਸਲੀਮ ਤਾਂ ਮੁਹੱਬਤ ਦਾ ਪੈਗਾਮ ਹੈ ਨਾ। ਫਿਰ ਮੈਨੂੰ ਇਹ ਲੱਗਾ ਕਿ ਯਾਰ ਮੈਂ ਆਪਣਾ ਨਾਮ ਮੈਂ ਸਿਕੰਦਰ ਸਲੀਮ ਕਰ ਲਿਆ, ਅਤੇ ਚਲੋ ਉਹ ਸਿਕੰਦਰ ਸਲੀਮ ਦੇ ਨਾਮ ਉਹਨੂੰ ਭਾਗ ਲੱਗ ਗਏ। ਫਿਰ ਭਾਗ ਲੱਗ ਗਿਆ ਸਿਕੰਦਰ ਸਲੀਮ ਫਿਰ ਸਿਲਸਿਲਾ ਲਗਾਤਾਰ ਜਾਰੀ ਲਗਾਤਾਰ। ਅੱਛਾ, ਇੱਕ ਮੈਨੂੰ ਇਹ ਦੱਸੋ ਵੀ ਬਹੁਤ ਮੁੰਡੇ ਹੁੰਦੇ ਨੇ ਜਿਹੜਾ ਮਤਲਬ ਚਲੋ ਗਾਇਕੀ ਦਾ ਹਰ ਬੰਦਾ ਸ਼ੁਰੂ ਕਰ ਲੈਂਦਾ ਜੀ, ਅੱਜ ਕੱਲ੍ਹ ਤਾਂ ਬਹੁਤ ਸਾਰੇ ਐਸੇ, ਮੈਂ ਨਾਂ ਦੱਸਾਂਗਾ ਨਾ, ਬਹੁਤ ਸਾਰੇ ਮੁੰਡੇ ਗਾਇਕੀ ਜੀ ਤੁਹਾਡੇ ਦੌਰ ਦੇ ਵਿੱਚ ਜਦੋਂ ਤੁਸੀਂ ਗਾਇਕੀ ਸ਼ੁਰੂ ਕੀਤੀ ਹੈ ਜੀ, ਸਲੀਮ ਸਿਕੰਦਰ ਸਲੀਮ ਦਾ ਰੁਝਾਨ ਕੇ ਬਣਿਆ ਕਿ ਮੈਂ ਲਟਰੇਰੀ ਹੀ ਗਾਉਣਾ ਔਰ ਮੈਂ ਕਲਾਸੀਕਲ ਹੀ ਗਾਉਣਾ, ਮੈਂ ਸਿੱਧਾ ਕਿਉਂ ਨਹੀਂ ਗਾਇਆ ਤੁਸੀਂ? ਇਹ ਮਾਹੌਲ ਸਾਡਾ, ਹਾਂ ਮੇਰਾ ਕੁਛ ਕਹਿ ਲਓ ਕਿ ਇੱਕ ਤਾਂ ਰੁਝਾਨ ਹੀ ਇੱਦਾਂ ਦਾ ਕਹਿ ਲਓ, ਅਤੇ ਇੱਕ ਜਿਹੜਾ ਸਾਡਾ ਸਰਕਲ ਸੀ ਆਲਾ ਦੁਆਲਾ ਸੀ ਘੇਰਾ ਸੀ ਸਾਰੇ, ਮੋਸਟਲੀ ਕੀ ਹੁੰਦਾ ਕਿ ਕਾਲਜ ਟਾਈਮ ਜਾਂ ਸਕੂਲ ਟਾਈਮ ਹੈ ਨਾ, ਸਕੂਲ ਟਾਈਮ ਤਾਂ ਚਲੋ ਸਾਰੇ ਸੇਮ ਹੀ ਹੁੰਦੇ, ਪਰ ਕਾਲਜ ਟਾਈਮ ਮੇਰੀ ਜਿਹੜੀ ਦੋਸਤੀ ਸੀ ਉਹ ਕੁਛ ਥੀਏਟਰ ਕਰਦੇ ਸੀ ਜਿਹੜੇ ਮੁੰਡੇ ਥੀਏਟਰ ਡਿਪਾਰਟਮੈਂਟ ਵਾਲੇ ਸੀ ਜਾਂ ਕੁਛ ਜਿਹੜੇ ਸੀਨੀਅਰ ਸੀ ਮੇਰੇ ਤੋਂ, ਮੇਰੀ ਦੋਸਤੀ ਜਿਹੜੀ ਹੈ ਆਪ ਤੋਂ ਸੀਨੀਅਰ ਮੁੰਡਿਆਂ ਨਾਲ ਹੀ ਰਹੀ ਹੈ। ਅਤੇ ਉਹ ਫਿਰ ਮੈਂ ਕਾਫੀ, ਮੈਂ ਥੀਏਟਰ ਦੇ ਵਿੱਚ ਵੀ ਬਹੁਤ ਗਾਇਆ, ਪਲੇਆਂ ਦੇ ਵਿੱਚ ਬਹੁਤ ਗਾਇਆ ਵੀ ਹੈ ਨਾ, ਬਾਅਦ 'ਚ ਮੈਂ ਮਿਊਜ਼ਿਕ ਵੀ ਕੀਤਾ ਪਲੇਆਂ ਦਾ। ਅਤੇ ਉਹਦੇ 'ਚ ਮੈਂ ਕਾਫੀ, ਉਹਦੇ ਚੰਗੇ ਗੀਤ ਹੁੰਦੇ ਸੀ, ਉਹਦੇ ਨਾਲ ਸਾਡੀ ਸੋਚ ਥੋੜ੍ਹੀ ਇੱਦਾਂ ਬਣਦੀ ਗਈ। ਅਤੇ ਫਿਰ ਕੁਛ ਪੜ੍ਹਨ ਲਿਖਣ ਵਾਲੇ ਪਾਸੇ ਮੇਰਾ ਸੀਗਾ ਸ਼ੌਕ, ਮੈਂ ਲਿਟਰੇਚਰ ਪੜ੍ਹਦਾ ਵੀ ਸੀ ਹੈ ਨਾ, ਅਤੇ ਇਸ ਕਰਕੇ ਫਿਰ ਹੌਲੀ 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 ਮੈਂ ਇੱਦਾਂ ਦੇ, ਉਹ ਸਮਝ ਪੈ ਗਈ ਜੀ, ਉਹ ਸਮਝ ਪੈ ਗਈ। ਮੈਂ ਪਹਿਲੀ ਵਾਰੀ ਗਜ਼ਲ ਜਿਹੜੀ ਮੈਂ ਕੰਪੋਜੀਸ਼ਨ ਮੈਂ ਕਰਨ ਕੀਤੀਆਂ ਸ਼ੁਰੂ, ਮੈਂ ਕੰਪੋਜ਼ ਕੀਤੀ ਸਭ ਤੋਂ ਪਹਿਲਾਂ ਐਸ ਐਸ ਮੀਸ਼ਾ ਦੀ ਗਜ਼ਲ। ਓਕੇ। ਅਤੇ ਉਹ ਫਿਰ ਜਦੋਂ ਇੱਕ ਪਲੱਸ ਵਨ 'ਚ ਪੜ੍ਹਦਾ ਬੱਚਾ ਐਸ ਐਸ ਮੀਸ਼ਾ ਨੂੰ ਪੜ੍ਹੇ, ਅਤੇ ਫਿਰ ਅੱਗੇ ਹੌਲੀ ਹੌਲੀ ਚਿਟਕ ਤਾਂ ਫਿਰ ਲੱਗਣੀ ਸੀ। ਗੱਲ ਕਰ ਰਹੇ ਸੀ ਆਪਾਂ ਮਤਲਬ ਤੁਹਾਡੇ ਕਾਲਜ ਦਿਨਾਂ ਦੀ ਹੈ ਨਾ, ਜੀ ਜੀ, ਫਿਰ ਤੁਸੀਂ ਗਾਇਕੀ ਸ਼ੁਰੂ ਕਰ ਲਈ ਔਰ ਅੱਛੀ ਗਾਇਕੀ ਸ਼ੁਰੂ ਕਰ ਲਈ ਹੈ ਨਾ, ਜੀ ਜੀ ਜੀ, ਅਤੇ ਉਦੋਂ ਫਿਰ ਤੁਹਾਨੂੰ ਜਿਹੜਾ ਇਹ ਉਦੋਂ ਦੌਰ ਜਿਹੜਾ ਸੀਗਾ ਉਦੋਂ ਸ਼ਾਇਦ ਮਾਣਕ ਸਾਹਿਬ ਦਾ ਦੌਰ ਸੀ ਜਾਂ ਕਿ ਨਹੀਂ? ਮਾਣਕ ਸਾਹਿਬ ਤਾਂ ਉਦੋਂ ਪੀਕ 'ਤੇ ਸੀ ਬਹੁਤ, ਹੈ ਨਾ, ਬਹੁਤ। ਸਰਦੂਲ ਭਾਅ ਜੀ, ਸਰਦੂਲ ਭਾਅ ਜੀ ਸਾਰੇ ਨਾ, ਉਦੋਂ ਟੇਪ ਆਈ ਸੀ ਕਾਲਜ ਟਾਈਮ ਸਾਡੇ ਹੰਸ ਭਾਅ ਜੀ ਦੀ ਇਸ਼ਕੇ ਦੀ ਬਰਸਾਤ, ਅਤੇ ਉਹ ਮਤਲਬ ਐਸਾ ਦੌਰ ਸੀ। ਮੈਨੂੰ ਇਹ ਲੱਗਦਾ ਹੁੰਦਾ ਕਦੇ ਕਦੇ ਮੈਂ ਸੁਣਦਾ ਹੁੰਦਾ ਨਾ ਵੀ ਆਪਾਂ ਅੱਜ ਕੱਲ੍ਹ ਉਹ ਸੁਣਦੇ ਨਾ ਵੀ ਫਲਾਣੇ ਦੇ ਹੇਟਰ, ਉਦੋਂ ਅਸੀਂ ਸ਼ਬਦ ਨਹੀਂ ਸੀ ਸੁਣਿਆ, ਉਦੋਂ ਸਰੋਤੇ ਹੀ ਹੁੰਦੇ ਸੀ ਸਾਰੇ ਆਰਟ ਕਲਾਕਾਰਾਂ ਦੇ, ਸਰੋਤੇ ਹੁੰਦੇ ਸੀ। ਉਹ ਵੱਖਰੀ ਗੱਲ ਹੈ ਵੀ ਕਿਸੇ ਦਾ ਕੋਈ ਪਸੰਦੀਦਾ ਕਲਾਕਾਰ ਹੁੰਦਾ, ਕਿਸੇ ਦਾ ਕੋਈ ਹੁੰਦਾ ਸੀ, ਪਰ ਉਦੋਂ ਸਰੋਤੇ ਹੁੰਦੇ ਸੀ, ਹੇਟਰ ਸ਼ਬਦ ਨਹੀਂ ਸੀ। ਅਤੇ ਅੱਜ ਕੱਲ੍ਹ ਇਹ ਸੁਣਨ ਮਿਲਦਾ ਹੈ ਨਾ ਅੱਜ ਕੱਲ੍ਹ। ਅਤੇ ਮੈਨੂੰ ਯਾਦ ਆ ਮੈਂ ਹੰਸ ਭਾਅ ਜੀ ਦੀ ਫੋਟੋ ਕੱਟ ਕੇ ਨਾ ਛੋਟੀ ਜੀ ਇੱਕ ਪਰਸ ਦੇ ਵਿੱਚ ਰੱਖੀ ਹੁੰਦੀ ਸੀ। ਓਹੋ, ਇੰਨੇ ਫੈਨ ਸੀ? ਮੈਂ ਬਹੁਤ ਵੱਡਾ ਫੈਨ ਸੀ ਸਰਦੂਲ ਭਾਅ ਜੀ ਦਾ ਔਰ ਹੰਸ ਭਾਅ ਜੀ ਦਾ ਅਤੇ ਸੁਖਵਿੰਦਰ ਸਿੰਘ ਦਾ। ਅੱਛਾ, ਸੁਖਵਿੰਦਰ ਬੱਬਲੂ? ਬੱਬਲੂ ਹਾਂਜੀ, ਬਹੁਤ ਮੈਂ ਬਹੁਤ ਉਹਨੂੰ ਸੁਣਿਆ। ਉਦੋਂ ਉਹਨਾਂ ਨੇ ਜਿਹੜੀਆਂ ਟੇਪਾਂ ਉਹਦੇ ਆਉਂਦੀਆਂ ਸੀ ਬਾਬੂ ਸਿੰਘ ਮਾਨ ਜੀ ਦੇ ਗਾਣੇ ਹੁੰਦੇ ਸੀ ਹੈ ਨਾ, ਨਿੰਮੀ ਨਿੰਮੀ ਬੀਨ ਵੱਜਦੀ ਹੈ ਨਾ, ਅਤੇ ਉਹ ਬਹੁਤ ਪਿਆਰੇ ਗਾਣੇ ਸੀ। ਹੰਸ ਭਾਅ ਜੀ ਦੀ ਗੱਲ ਕਰ, ਜਦੋਂ ਟੇਪ ਤੁਸੀਂ ਲਈ ਨਾ ਤਾਂ ਮੈਨੂੰ ਐਜ਼ ਏ ਸ਼ਾਇਰ, ਜਦੋਂ ਮੈਂ ਮਾੜਾ ਮੋਟਾ ਲਿਖ ਲੈਂਦਾ ਵੈਸੇ ਤਾਂ ਜੀ, ਅੱਛਾ ਇਹ ਮੈਨੂੰ ਪਤਾ ਨਹੀਂ ਸੀ ਇਸ ਗੱਲ, ਅਸੀਂ ਕਹਿ ਰਹੇ ਮੈਂ ਵੀ ਇਸ ਗੱਲ 'ਤੇ ਆਊਂਗਾ ਜੀ।
ਅੱਛਾ ਜਦੋਂ ਟੇਪ ਮੈਂ ਲੈਂਦਾ ਹੁੰਦਾ ਸੀ ਤਾਂ ਮੈਂ ਪਹਿਲਾਂ ਇਹ ਦੇਖਣਾ ਵੀ ਸ਼ਾਇਰ ਕਿਹੜੇ ਕਿਹੜੇ ਨੇ। ਹਾਂ ਉਹਦੇ 'ਚ ਜਸਵੀਰ ਗੁਣਾ ਚੌਰੀਆ ਭਾਜੀ, ਦੇਵੀ ਮਹਿਸੂਸਪੁਰੀ ਭਾਜੀ, ਦਵਿੰਦਰ ਖੰਨੇ ਵਾਲਾ, ਸੰਜੀਵ ਆਨੰਦ, ਹੈ ਨਾ, ਸਾਰੇ ਟੌਪ ਦੇ ਹੁੰਦੇ ਸੀ। ਸੋ ਫਿਰ ਐਂ ਹੁੰਦਾ ਸੀ ਵੀ ਸਾਰੀ ਟੇਪ ਸੁਣਨੀ ਪੈਂਦੀ ਔਰ ਕਮਾਲ ਦੇ ਇੱਕ ਤੋਂ ਵੱਧ ਇੱਕ ਕਮਾਲ ਦਾ ਗੀਤ। ਹੁਣ ਤਾਂ ਤੁਸੀਂ ਬਿਲਕੁਲ ਗਾਣਾ ਲਾ ਲਓ, ਹੈ ਨਾ, ਪਹਿਲੇ ਤਾਂ 8 ਗੀਤ ਆਉਂਦੇ ਨਹੀਂ, ਪਹਿਲੀ ਗੱਲ ਤਾਂ 8 ਗੀਤ ਆਉਂਦੇ ਹੁਣ ਤਾਂ ਖਤਮ ਹੋ ਗਏ ਗਾਣੇ ਜੋ। ਪਰ ਇਹ ਇੱਕ ਸਿਹਰਾ ਮੈਂ ਮੇਰੇ ਗੁਰਭਾਈ ਨੇ ਹੋਰ ਮੇਰੇ ਬੜੇ ਭਾਈ ਸਾਹਿਬ ਨੇ, ਨਛੱਤਰ ਗਿੱਲ ਸਾਹਿਬ, ਉਹਨਾਂ ਨੂੰ ਦੇਣਾ ਚਾਹੁੰਦਾ ਮੈਂ। ਲੰਬੇ ਅਰਸੇ ਤੋਂ ਬਾਅਦ ਉਹਨਾਂ ਨੇ ਇਹ ਟਰੈਂਡ ਤੋੜਿਆ ਸੀ, ਜਦੋਂ ਉਹਨੇ ਟੇਪ ਆਈ ਸੀ ਉਹਨਾਂ ਨੇ 8 ਗੀਤ ਬਕਾਇਦਾ ਕੀਤੇ ਸੀ, ਉਹਨਾਂ ਨੇ ਟ੍ਰੈਂਡ ਤੋੜਿਆ ਸੀ ਔਰ ਡਿਊਟ ਦਾ ਟ੍ਰੈਂਡ ਵੀ ਉਹਨਾਂ ਨੇ ਹੀ ਸ਼ੁਰੂ ਕੀਤਾ, ਗੁੱਸਾ ਨਾ ਕਰੀ ਨਹੀਂ ਗੁੱਸਾ ਨਾ ਕਰੀ ਨਹੀਂ ਪਿੱਛੋਂ ਬਾਜ਼ ਮਾਰੀ, ਹੈ ਨਾ। ਔਰ ਇਹ ਉਹਨਾਂ ਨੂੰ ਸ਼੍ਰੇਆ ਜਾਂਦਾ ਮੇਰੇ ਭਾਈ ਸਾਹਿਬ ਨੇ, ਬਹੁਤ ਮੇਰੇ ਪਿਆਰੇ, ਬਹੁਤ ਪਿਆਰੇ ਇਨਸਾਨ ਨੇ, ਬਹੁਤ ਪਿਆਰੇ ਮਿੱਤਰ ਨੇ, ਮੇਰੇ ਸ਼ਹਿਰ ਤੋਂ ਨੇ, ਅਸੀਂ ਇਕੱਠੇ ਸਿੱਖਦੇ ਰਹੇ ਹਾਂ, ਸਾਡੇ ਵੀ ਵੱਡੇ ਭਾਈ ਸਾਹਿਬ ਨੇ। ਅਤੇ ਉਦੋਂ ਬਸ ਇਹ ਹੁੰਦਾ ਸੀ ਵੀ ਸ਼ਾਇਰ ਨੂੰ ਸੁਣਨਾ ਕਿਵੇਂ, ਹੈ ਨਾ, ਅਤੇ ਇੱਕ ਤੋਂ ਇੱਕ ਵੱਧ ਗੀਤ ਜਦੋਂ ਚੱਲੀ ਜਾਣਾ ਤਾਂ ਉਹ ਅੱਗੇ ਸਕਿੱਪ ਕਰਨ ਦੀ ਹਿੰਮਤ ਨਹੀਂ ਸੀ ਪੈਂਦੀ, ਇੰਨੇ ਵਧੀਆ ਗਾਉਂਦੇ ਸੀ ਔਰ ਇੰਨੇ ਵਧੀਆ ਸਿਸਟਮ ਚੱਲਦਾ ਸੀ ਨਾ। ਬਾਕੀ ਹੁਣ ਇਹ ਵੀ ਹੈ ਕਿ ਹੁਣ ਤਾਂ ਗਾਣਾ ਤੁਸੀਂ ਐਂ ਕਲਿੱਕ ਕੀਤਾ ਤੇ ਅੱਗੇ ਲੰਘ ਜਾਂਦਾ ਜੀ, ਨੈਕਸਟ ਚੱਲ ਪੈਂਦਾ ਨਾ, ਉਦੋਂ ਫਿਰ ਸਾਰਾ ਉਹ ਦਬਾ ਕੇ ਰੱਖਣਾ ਪੈਂਦਾ, ਦਬਾ ਕੇ ਰੱਖਣਾ ਪੈਂਦਾ, ਤੁਹਾਨੂੰ ਲਗਾਉਣਾ ਪੈਂਦਾ, ਫਿਰ ਹੁੰਦਾ ਸੀ ਇੰਨੀ ਜ਼ਿਆਦਾ ਲੰਘ ਗਿਆ, ਨਹੀਂ ਹਜੇ ਰਹਿ ਗਿਆ, ਉਹ ਵੀ ਕਰਨਾ ਪੈਂਦਾ ਸੀ ਕੰਮ, ਫਿਰ ਇਸ ਕਰਕੇ ਚੱਲ ਇਹ ਵੀ ਸੁਣ ਹੀ ਲਓ ਯਾਰ, ਅਗਲਾ ਗਾਣਾ ਨਾ ਕਿਤੇ ਮਿਸ ਹੋ ਜਾਏ। 2012 ਤੁਸੀਂ ਕਹਿੰਦੇ ਮੇਰੀ ਟੇਪ ਆਈ ਪਹਿਲਾਂ ਜੀ, ਫਿਰ ਕਦੋਂ ਲੱਗਿਆ ਬਈ ਹੁਣ ਬਾਕੀ ਸਿਕੰਦਰ ਸਲੀਮ ਬਣ ਗਿਆ ਬਈ? ਉਹ ਤਾਂ ਹਜੇ ਵੀ ਨਹੀਂ ਲੱਗਿਆ ਜੀ, ਨਹੀਂ ਲੱਗਿਆ ਨਾ, ਉਹ ਤਾਂ ਕਦੇ ਵੀ ਨਹੀਂ ਲੱਗਿਆ, ਅਤੇ ਮੈਨੂੰ ਲੱਗਦਾ ਉਹ ਲੱਗਣਾ ਵੀ ਨਹੀਂ ਚਾਹੀਦਾ, ਕਿਉਂਕਿ ਜੇ ਤੁਸੀਂ ਤੁਹਾਡੀ ਜਿਹੜਾ ਜਦੋਂ ਕਿਸੇ ਚੀਜ਼ 'ਤੇ ਪਹੁੰਚਣਾ ਹੈ ਨਾ, ਮੰਨ ਲਓ ਆਪਾਂ ਇੱਥੋਂ ਕਿਸੇ ਹਿੱਲ ਸਟੇਸ਼ਨ 'ਤੇ ਜਾਣਾ, ਉਹ ਜਿਹੜਾ ਉੱਥੋਂ ਹਿੱਲ ਸਟੇਸ਼ਨ 'ਤੇ ਪਹੁੰਚਣ ਦਾ ਜਿਹੜਾ ਇੰਜੋਏਮੈਂਟ ਵਾਲਾ ਸਫ਼ਰ ਹੈ, ਉਹ ਇੰਜੋਏ ਕਰਾਉਂਦਾ ਤੁਹਾਨੂੰ ਬਹੁਤ, ਅਤੇ ਤੁਹਾਨੂੰ ਸਿਖਾਉਂਦਾ ਵੀ ਬਹੁਤ ਕੁਛ ਹੈ, ਠੀਕ ਹੈ। ਜੇ ਤੁਸੀਂ ਉੱਥੇ ਪਹੁੰਚ ਗਏ ਫਿਰ ਤਾਂ ਤੁਸੀਂ ਜਿਵੇਂ ਹੈ ਕਿ ਖੋਜ 'ਤੇ ਰਹਿਣਾ ਹੀ ਹੈ ਜ਼ਿੰਦਗੀ, ਮਿਲ ਜਾਣਾ ਤਾਂ ਮੌਤ ਕੇ ਬਰਾਬਰ, ਹੈ ਨਾ, ਅਤੇ ਇਹ ਸਫ਼ਰ ਜਾਰੀ ਹੈ ਕਿ ਕਿਤੇ ਸੁਰ ਦੀ ਸਮਝ ਆ ਜੇ। ਉਹ ਬਹੁਤ ਵੱਡੀ ਗੱਲ, ਨਹੀਂ ਕੋਈ ਮਤਲਬ ਇੱਕ ਹੁੰਦਾ ਨਾ ਵੀ ਗੀਤ ਮੇਰੇ ਲਈ ਮੀਲ ਪੱਥਰ ਬਣ ਗਿਆ, ਇਸ ਗੀਤ ਨੇ ਮੇਰਾ ਨਾਮ ਬਣਾ ਦਿੱਤਾ, ਜਾਂ ਇਸ ਗੀਤ ਨੂੰ ਇਸ ਗੀਤ ਕਰਕੇ ਲੋਕ ਮੈਨੂੰ ਪਿਆਰ ਕਰਨ ਲੱਗੇ ਨੇ, ਮੈਨੂੰ ਮੇਰੀ ਪਛਾਣ ਬਣੀ ਹੈ, ਉਹ ਕਿਹੜਾ ਗੀਤ ਸੀ? ਹਾਂ ਉਹ ਗੀਤ ਮੈਨੂੰ ਜਿਹੜੀ ਮੇਰੀ ਟੇਪ ਆਈ ਸੀ ਉਹਦੇ 'ਚ ਮੇਰੇ ਦੋ ਤਿੰਨ ਗੀਤ ਮੇਰੇ ਇੱਦਾਂ ਦੇ ਸੀ, ਇੱਕ 'ਚ ਗੀਤ ਸੀ ਕੁਰਬਾਨ, ਦੀਪ ਕੰਡਿਆਰੇ ਦਾ ਲਿਖਿਆ ਹੋਇਆ ਗੀਤ ਸੀ, ਅਤੇ ਇੱਕ ਉਹਦੇ 'ਚ ਅਮਰੀਕ ਗਾਫਲ ਹੋਰਾਂ ਦੀ ਗਜ਼ਲ ਸੀ ਜ਼ਿੰਦਗੀ, ਫਿਰੋਜ਼ਪੁਰ ਵਾਲੇ, ਹਾਂਜੀ ਅਮਰੀਕ ਗਾਫਲ ਆਈ ਥਿੰਕ ਫਿਰੋਜ਼ਪੁਰ ਦੇ ਨਹੀਂ ਅਤੇ ਦੁਆਬੇ ਦੇ ਨੇ ਸ਼ਾਇਦ, ਉਹ ਅੱਜ ਕੱਲ੍ਹ US ਨੇ ਉਹ। ਅੱਛਾ। ਅਤੇ ਉਦੋਂ ਉਹ ਸ਼ਾਰਜਾ ਰਹਿੰਦੇ ਹੁੰਦੇ ਸੀ, ਅਤੇ ਉਦੋਂ ਨਾ ਔਰਕੁਟ ਚੱਲਦਾ ਹੁੰਦਾ ਸੀ, ਫੇਸਬੁੱਕ ਨਹੀਂ ਸੀ, ਔਰਕੁਟ ਚੱਲਦੇ ਸੀ, ਮੈਨੂੰ ਔਰਕੁਟ 'ਤੇ ਉਹ ਮਿਲੀ ਹੈ ਨਾ ਗਜ਼ਲ ਕਿ ਜ਼ਿੰਦਗੀ ਜ਼ਿੰਦਗੀ ਚਾਰ ਦਿਨ ਵਾਸਤੇ ਫਿਰ ਕਹਾਣੀ ਖਤਮ, ਰੰਗ 'ਤੇ ਰੋਸ਼ਨੀ ਚਾਰ ਦਿਨ ਵਾਸਤੇ, ਉਹ ਮੈਨੂੰ ਬੜੀ ਪਸੰਦ ਆਈ, ਮੈਂ ਉਹ ਕੰਪੋਜ਼ ਕਰ ਲਈ, ਅਤੇ ਟੇਪ ਸਾਡੀ ਆਲਮੋਸਟ ਕੰਪਲੀਟ ਹੋ ਗਈ ਸੀ, ਮੈਂ ਰਿਕਾਰਡਿੰਗ ਕਰਿਆ ਜਾ ਕੇ ਬੰਬੇ, ਹੈ ਨਾ, ਅਤੇ ਮੈਂ ਜਦੋਂ ਵਾਪਸ ਆਇਆ ਨਾ, ਮੈਨੂੰ ਅੱਜ ਵੀ ਯਾਦ ਹੈ ਕੋਈ ਪ੍ਰੋਗਰਾਮ ਸੀ, ਸ਼ਾਇਦ ਵਡਾਲੀ ਸਾਹਿਬ ਦਾ ਪ੍ਰੋਗਰਾਮ ਸੀ ਟੈਗੋਰ ਥੀਏਟਰ, ਮੈਂ ਉਹ ਸੁਣਨ ਗਿਆ ਹੋਇਆ, ਅਤੇ ਮੈਨੂੰ ਉੱਥੇ ਸਾਡੇ ਪ੍ਰੋਡਿਊਸਰ ਦੀ ਕਾਲ ਆਈ ਕਿ ਯਾਰ ਇੱਕ ਨਾ ਤੂੰ ਗਜ਼ਲ ਗਾਉਣਾ ਹੁੰਦਾ, ਉਹ ਆਪਾਂ ਰਿਕਾਰਡ ਕਰਨੀ ਹੈ, ਓਕੇ, ਅਤੇ ਤੂੰ ਪਰਸੋਂ ਫਿਰ ਜਾਣਾ ਵਾਪਸ ਬੰਬੇ, ਅਤੇ ਤੂੰ ਉੱਥੇ ਜਾ ਕੇ ਰਿਕਾਰਡ ਕਰਕੇ ਆਉਣੀ ਹੈ, ਆਪਣੀ ਡਬਿੰਗ ਕਰਕੇ ਆਉਣੀ ਹੈ, ਅਤੇ ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਮੈਂ ਸ਼ੁਰੂ ਤੋਂ ਇੱਦਾਂ ਦੀਆਂ ਚੀਜ਼ਾਂ ਦਾ ਮਤਲਬ ਗਾਉਣ ਦਾ ਮੈਂ ਇੱਛੁਕ ਸੀ, ਹੈ ਨਾ, ਅਤੇ ਫਿਰ ਉਹ ਗਜ਼ਲ ਪਾਈ ਅਸੀਂ, ਉਹ ਮੈਨੂੰ ਲੱਗਦਾ ਕਿ ਇੱਕੋ 'ਚ ਗਾਣਾ ਸੀ ਹਮੀਦਾ, ਔਰ ਉਸ ਗੀਤ ਬਾਰੇ ਮੈਂ ਦੱਸਦਿਆਂ ਕਿ ਗੀਤ ਆਮ ਤੌਰ 'ਤੇ ਕਲਪਨਾ ਹੁੰਦੇ ਹੈ, ਬਟ ਉਹ ਇੱਕ ਗੀਤ ਜਿਹੜਾ ਐਸਾ ਗੀਤ ਸੀ ਕਿ ਉਹ ਸੱਚੀ ਕਹਾਣੀ ਹੈ, ਦੋ ਦੋਸਤਾਂ ਦੀ ਕਹਾਣੀ ਹੈ, ਇੱਕ ਦੋਸਤ ਜਿਹੜਾ ਪਾਕਿਸਤਾਨ 'ਚ ਰਹਿੰਦਾ ਸੀ ਅਤੇ ਦੂਜਾ ਦੋਸਤ ਜਿਹੜਾ ਵੰਡ ਤੋਂ ਬਾਅਦ ਅੰਮ੍ਰਿਤਸਰ ਆ ਕੇ ਵੱਸ ਗਿਆ, ਉਹ ਇੱਕ ਦੋਸਤ ਨੇ ਦੂਜੇ ਦੋਸਤ ਨੂੰ ਚਿੱਠੀ
ਨੁਮਾ ਇੱਕ ਲੈਟਰ ਕਹਿ ਸਕਦੇ ਚਿੱਠੀ ਲਿਖੀ ਸੀ ਵਾਹਗਾ ਬਾਰਡਰ 'ਤੇ ਬੈਠ ਕੇ ਕਿ ਉੱਥੇ ਉਹਨੂੰ ਯਾਦ ਕਰਦਾ, ਉਹ ਇਸੇ ਆਸ ਨਾਲ ਉਸਦੇ ਰੋਜ਼ ਵਾਹਗਾ ਬਾਰਡਰ ਜਾਂਦਾ ਸੀ ਕਿ ਯਾਰ ਜਿੱਦਾਂ ਮੈਂ ਇੱਥੇ ਆਉਣਾ, ਹੋ ਸਕਦਾ ਕਿਸੇ ਦਿਨ ਉਹ ਵੀ ਆਵੇ, ਉਹ ਹਮੀਦਾ ਵੀ ਆ ਜਾਵੇ, ਉਹਦਾ ਨਾਮ ਸੀ ਹਮੀਦਾ, ਅਤੇ ਜਿਹੜਾ ਲਿਖਿਆ ਗੀਤ ਉਹ ਦੂਸਰੇ ਦੋਸਤ ਦਾ ਨਾਮ ਹੈ ਹਜ਼ਾਰੀ ਲਾਲ, ਹਜ਼ਾਰੀ ਲਾਲ ਹਜ਼ਾਰਾ, ਉਹ ਇੱਥੇ ਰਹਿੰਦੇ ਰਹੇ ਆ ਪਾਕਿਸਤਾਨ ਸੋਰੀ ਅੰਮ੍ਰਿਤਸਰ। ਉਹ ਬਹੁਤ ਕਮਾਲ ਦਾ ਗੀਤ ਸੀ, ਉਹਨੇ ਮੈਨੂੰ ਬਹੁਤ ਜ਼ਿਆਦਾ ਮਤਲਬ ਲੋਕਾਂ ਦੇ ਵਿੱਚ, ਅੱਛੇ ਲੋਕਾਂ ਦੇ ਵਿੱਚ ਮੈਨੂੰ ਇੱਕ ਸਿੰਗਿੰਗ ਸਿੰਗਰ ਵਜੋਂ ਮੈਨੂੰ ਪ੍ਰਵਾਨਿਆ, ਅਤੇ ਮੈਨੂੰ ਇਹ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਮੈਨੂੰ ਮੈਟਰ ਬਹੁਤ ਅੱਛਾ ਅੱਛਾ ਮਿਲਦਾ ਰਿਹਾ, ਜਾਂ ਮੈਂ ਥੋੜ੍ਹਾ ਜਿਹਾ ਚੂਜ਼ੀ ਹਾਂ ਮੈਟਰ ਦੇ ਮੈਟਰ 'ਚ। ਹਾਂਜੀ, ਉਸ ਟੇਪ ਦੇ ਮੈਟਰ 'ਤੇ ਮੈਂ ਇੱਥੇ ਇਹ ਵੀ ਦੱਸਦਾ ਕਿ ਉਸ ਟੇਪ ਦੇ ਜਿਹੜੇ ਗਾਣੇ ਸੀ ਉਹ ਇੱਕ ਸਾਲ ਸਾਨੂੰ ਪੂਰਾ ਲੱਗ ਗਿਆ ਸੀ ਮੈਟਰ ਸਿਲੈਕਟ ਕਰਨ ਨੂੰ। ਇੱਕ ਸਾਲ ਤੋਂ ਅਸੀਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਮਰੇ 'ਚ ਕਮਰੇ 'ਚ ਹਾਂ ਮੈਟਰ ਅਸੀਂ ਸੈੱਟ ਕਰਦੇ ਰਹੇ, ਲਿਖਦੇ ਰਹੇ ਵੀ ਨਹੀਂ ਆਹ ਗਾਣਾ ਇੱਦਾਂ ਨਹੀਂ, ਇਹਦੀ ਲਾਈਨਾਂ ਚੇਂਜ ਕਰ ਦਿਓ ਤੁਸੀਂ, ਇੱਦਾਂ ਕਰ ਕਰਕੇ ਅਸੀਂ ਇੱਕ ਸਾਲ ਦੇ ਕਰੀਬ ਅਸੀਂ ਮੈਟਰ ਹੀ ਸਿਲੈਕਟ ਕੀਤਾ ਸੀ। ਤੁਹਾਨੂੰ ਲੱਗਦਾ ਕਿ ਜਿਹੜੇ ਪਾਕਿਸਤਾਨੀ ਗਾਇਕੀ ਹੈ ਜੀ, ਲਹਿੰਦੇ ਪੰਜਾਬ ਦੀ ਜਿਹੜੀ ਗਾਇਕੀ ਮੈਂ ਕਹਾਂ, ਹੈ ਨਾ ਜੀ, ਪਾਕਿਸਤਾਨੀ ਤਾਂ ਮੈਂ ਨਹੀਂ ਕਹਿ ਸਕਦਾ, ਲਹਿੰਦੇ ਪੰਜਾਬ ਦੀ ਜਿਹੜੀ ਗਾਇਕੀ ਹੈ, ਉਹ ਕਿਤੇ ਚੜ੍ਹਦੇ ਪੰਜਾਬ ਦੀ ਗਾਇਕੀ ਨਾਲ ਖਾਬੀ ਹੈ ਥੋੜ੍ਹੀ ਜਾਂ ਬਿਹਤਰ ਹੈ, ਔਰ ਲਿਖਤ ਵੀ ਮੈਂ ਕਹਿ ਸਕਦਾ। ਮੈਂ ਨਹੀਂ, ਮੈਂ ਤੁਹਾਨੂੰ ਇੱਥੇ ਇਹ ਕਹਿਣਾ ਕਿ ਮੈਂ ਜਿੱਦਾਂ ਪਹਿਲਾਂ ਵੀ ਕਿਹਾ ਸੀ ਕਿ ਜਿਹੜਾ ਜਿਹੜੀ ਕਲਾ ਹੈ ਉਹ ਕਿਸੇ ਦੀ ਨਹੀਂ ਹੈ। ਜਿੱਦਾਂ ਬੜੇ ਗੁਣੀ ਬੰਦੇ ਨੇ ਕਿਸੇ ਨੇ ਇੱਕ ਵਾਰੀ ਦੱਸਿਆ ਕਿ ਗਾਣਾ ਵਜਾਣਾ ਜਿਹੜੇ ਤਕਰੀਬਨ ਆਰਟ ਨੇ ਨਾ, ਉਹ ਨਾ ਹੀ ਹੈ। ਉਹ ਕਿਉਂ ਨਾ ਹੈ ਪਿੱਛੇ ਕਿ ਉਹ ਕਹਿੰਦੇ ਵੀ ਮਨਾ ਕਰਦਾ ਹੈ ਗਾ ਨਾ ਵਜਾ ਨਾ, ਕਿਉਂ? ਕਿਉਂਕਿ ਬਹੁਤ ਵੱਡਾ ਇਹ ਇੱਕ ਬਹੁਤ ਵੱਡਾ ਸਮੁੰਦਰ ਹੈ ਇਹ ਤੁਹਾਡੇ, ਮਤਲਬ ਤੁਸੀਂ ਜਿਵੇਂ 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 ਖੁਸਰੋ ਸਾਹਿਬ ਦਾ ਇੱਕ ਹੈ ਲਿਖਿਆ ਕਿ ਖੁਸਰੋ ਦਰਿਆ ਪ੍ਰੇਮ ਕਾ ਉਲਟੀ ਬਾਗੇ ਧਾਰ, ਜੋ ਉਭਰਾ ਸੋ ਡੂਬ ਗਿਆ, ਜੋ ਡੂਬਾ ਸੋ ਪਾਰ। ਇਸ ਕਰਕੇ ਬੜਾ ਇੱਕ ਆਗ ਕਾ ਦਰਿਆ ਹੈ, ਡੂਬ ਕੇ ਜਾਣ ਵਾਲੀ ਗੱਲ ਹੈ, ਇਹ ਬਹੁਤ ਔਖਾ ਕੰਮ ਹੈ। ਅਤੇ ਮੈਨੂੰ ਲੱਗਦਾ ਕਿ ਇਹ ਆਪਾਂ ਨੂੰ ਫਰਕ ਵੀ ਉਹ ਬਿਹਤਰ ਨੇ ਜਾਂ ਇਹ ਬਿਹਤਰ ਨੇ, ਮੈਨੂੰ ਲੱਗਦਾ ਕਿ ਗਾਇਕੀ ਦੇ ਵਿੱਚ ਇੱਦਾਂ ਨਹੀਂ ਹੋਣਾ ਚਾਹੀਦਾ ਕਿ ਕੌਣ ਬਿਹਤਰ ਹੈ। ਜਿੰਨੀ ਪਰਮਾਤਮਾ ਨੇ ਜਿਹਨੂੰ ਜਿੰਨੀ ਚੀਜ਼ ਬਖਸ਼ੀ ਹੈ ਉਹ ਉਨਾ ਕੁ ਗਾਉਂਦਾ, ਅਤੇ ਜਿੰਨਾ ਵੀ ਗਾ ਰਿਹਾ, ਬਸ ਇਹ ਹੈ ਕਿ ਉਹ ਅੱਛਾ ਗਾਵੇ, ਅੱਛੇ ਗਾਉਣ ਤੋਂ ਭਾਵ ਮੇਰਾ ਕਿ ਅੱਛਾ ਮੈਟਰ ਗਾਵੇ, ਕਿਉਂਕਿ ਕਲਾਕਾਰ ਜਿਹੜਾ ਉਹ ਸਮਾਜ ਦਾ ਸ਼ੀਸ਼ਾ ਹੁੰਦਾ। ਕਲਾਕਾਰ ਨੇ ਸਮਾਜ ਦੇ ਚੰਗੇ ਮਾੜੇ ਪੱਖ ਨੂੰ ਦਿਖਾਉਣਾ ਹੁੰਦਾ। ਮੈਂ ਜਿੱਦਾਂ ਹਮੀਦਾ ਗੀਤ ਗਾਇਆ, ਅਤੇ ਫਿਰ ਇੱਕ ਗੀਤ ਜਦੋਂ ਕੋਰੋਨਾ ਕਾਲ ਸੀ, ਮੇਰਾ ਇੱਕ ਬਹੁਤ ਪਿਆਰਾ ਦੋਸਤ ਆ ਹਰਵਿੰਦਰ ਤਤਲਾ ਜੀ, ਉਹਨਾਂ ਦੀ ਮੈਨੂੰ ਕਾਲ ਆਈ, ਬਹੁਤ ਅੱਛੇ ਸ਼ਾਇਰ ਨੇ ਜੀ, ਉਹਨਾਂ ਦੀ ਮੈਨੂੰ ਕਾਲ ਆਈ, ਕਹਿੰਦੇ ਯਾਰ ਮੈਂ ਜਾਂ ਮੈਂ ਫੋਨ ਕੀਤਾ ਸ਼ਾਇਦ ਉਹਨਾਂ ਨੂੰ, ਉਹ ਕਹਿੰਦੇ ਵੀ ਮੈਂ ਬਹੁਤ ਉਦਾਸ ਹਾਂ, ਕਹਿੰਦੇ ਅੱਜ ਮੈਂ ਕੀ ਹੋਇਆ। ਉਹ ਕਹਿੰਦਾ ਯਾਰ ਮੈਂ ਨਾ ਸਾਈਕਲ 'ਤੇ ਨਿਕਲਿਆ, ਵੀ ਚਲੋ ਛੁੱਟੀਆਂ ਹੋਈਆਂ ਸਕੂਲੋਂ, ਵੈਸੇ ਬੇਸਿਕਲੀ ਟੀਚਰ ਨੇ ਉਹ, ਕਿ ਮੈਨੂੰ ਛੁੱਟੀਆਂ ਹੋਈਆਂ ਸਕੂਲੋਂ, ਅਤੇ ਮੈਂ ਕਹਿੰਦਾ ਸਾਈਕਲਿੰਗ ਕਰਦਾ ਫਿਰਦਾ ਸੀ ਰੋਡ 'ਤੇ, ਅਤੇ ਮਜ਼ਦੂਰ ਜਾ ਰਹੇ ਨੇ ਪੈਦਲ, ਲੁਧਿਆਣੇ ਵੱਲੋਂ ਆ ਰਹੇ ਨੇ ਅਤੇ ਬਿਹਾਰ ਨੂੰ ਜਾ ਰਹੇ ਨੇ ਪੈਦਲ, ਬੱਚੇ ਕਈਆਂ ਨੇ ਬੰਨੇ ਹੋਏ ਨੇ ਪਿੱਛੇ, ਕਈਆਂ ਨੇ ਅਟੈਚੀ 'ਤੇ ਬੱਚੇ ਬਿਠਾ ਕੇ ਉਹਨੂੰ ਰੋੜ ਰਹੇ ਨੇ, ਹੈ ਨਾ। ਅਤੇ ਕਹਿੰਦਾ ਬਹੁਤ ਮਨ ਦੁਖੀ ਹੋਇਆ, ਮੈਂ ਕਹ ਰਿਹਾ ਇਹ ਆਪਦੀ ਵੇਦਨਾ ਤੂੰ ਨਾ ਇਹਨੂੰ ਗੀਤ 'ਚ ਲਿਖ, ਕਾਗਜ਼ 'ਤੇ ਉਤਾਰ ਲਓ, ਇਹਨੂੰ ਕਾਗਜ਼ 'ਤੇ ਉਤਾਰ ਆਪਣੀ ਵੇਦਨਾ ਨੂੰ, ਠੀਕ ਹੈ। ਫਿਰ ਉਹ ਗਾਣਾ ਅਸੀਂ ਕੀਤਾ ਸੀ ਮਜ਼ਦੂਰ, ਇਵੇਂ ਮੈਨੂੰ ਲੱਗਦਾ ਕਿ ਜਿਹੜੇ ਕੋਈ ਕਰੰਟ ਟੌਪਿਕ ਨੇ ਸਮਾਜ 'ਚ ਕੋਈ ਚੰਗਾ ਮਾੜਾ ਵਾਪਰਦਾ ਹੈ, ਤਾਂ ਕਲਾਕਾਰ ਦੀ ਡਿਊਟੀ ਬਣਦੀ ਹੈ
ਉਹਨੂੰ ਹਾਈਲਾਈਟ ਕਰ ਕੇ ਉਹਨੂੰ ਦਿਖਾਵੇ ਲੋਕਾਂ ਨੂੰ ਆਹ ਚੰਗਾ ਹੋ ਰਿਹਾ ਆ ਮਾੜਾ ਹੋ ਰਿਹਾ। ਸ਼ਾਇਦ ਤੁਸੀਂ ਮੈਨੂੰ ਵੀ ਭੇਜਿਆ ਸੀ ਔਰ ਮੈਂ ਸ਼ੇਅਰ ਵੀ ਕੀਤਾ ਸੀ। ਹਾਂ ਉਹ ਬਹੁਤ ਸ਼ਾਨੀ ਸ਼ੇਅਰ ਲੋਕਾਂ ਨੇ ਸ਼ੇਅਰ ਬਹੁਤ ਸ਼ੇਅਰ ਹੋਏ ਸੀ ਨਾ ਉਹ ਗੀਤ ਬਹੁਤ ਵਧੀਆ ਸੀ ਸਾਡਾ। ਔਰ ਮੈਨੂੰ ਉਸ ਗੀਤ ਤੋਂ ਬੰਬੇ ਤੋਂ ਇੱਕ ਕਾਲ ਆਈ ਅਤੇ ਉਹਨਾਂ ਨੇ ਮੈਨੂੰ ਕਹਿੰਦੇ ਜੀ ਤੁਸੀਂ ਸਿਕੰਦਰ ਸਲੀਮ ਗੱਲ ਕਰ ਰਹੇ ਹੋ? ਮੈਂ ਕਿਹਾ ਜੀ। ਕਹਿੰਦੇ ਮੈਂ ਰਾਜ ਬੱਬਰ ਦਾ ਬ੍ਰਦਰ ਬੋਲ ਰਿਹਾ। ਵਾਹ। ਅਤੇ ਤੇਰਾ ਗੀਤ ਵੀ ਯਾਰ ਛੋਟੇ ਭਾਈ ਬਹੁਤ ਕਮਾਲ ਹੈ। ਪੰਕਜ ਤ੍ਰਿਪਾਠੀ ਜਿਹੜੇ ਐਕਟਰ ਨੇ ਉਹਨਾਂ ਨੇ ਸ਼ੇਅਰ ਕੀਤਾ। ਫਿਰ ਉਹ ਕਿਸੇ ਬਿਹਾਰ ਤੋਂ ਆਈ ਥਿੰਕ ਕਿਸੇ ਮੁੰਡਾ ਜਾਂ ਕੁੜੀ ਕੋਈ ਸੀ ਸਟੂਡੈਂਟ ਸੀ, ਉਹਨੇ ਉਸ ਗਾਣੇ ਨੂੰ ਟਰਾਂਸਲੇਟ ਕਰਕੇ ਨਾ ਟਰਾਂਸਲੇਸ਼ਨ ਪਾਈ ਉਹਦੀ ਵੀ ਮਤਲਬ ਕੀ ਹੈ ਕਿ ਪੰਜਾਬੀ ਨਹੀਂ ਸੀ ਸਮਝ ਆਉਂਦੀ ਨਾ। ਅਤੇ ਉਹ ਬਹੁਤ ਬਹੁਤ ਮੈਨੂੰ ਉਸ ਗੱਲ ਦੀ ਖੁਸ਼ੀ ਵੀ ਹੁੰਦੀ ਹੈ ਕਿ ਯਾਰ ਕਿਉਂਕਿ ਮੇਰੀ ਇੱਛਾ ਹਮੇਸ਼ਾ ਇਹ ਰਹਿੰਦੀ ਹੈ ਕਿ ਮੈਂ ਇੱਕ ਵੱਡਾ ਕਲਾਕਾਰ ਬਣਨ ਨਾਲੋਂ ਇੱਕ ਇੱਜ਼ਤਦਾਰ ਕਲਾਕਾਰ ਕਹਾਉਣਾ, ਚੰਗਾ ਕਲਾਕਾਰ ਬਣ, ਇੱਕ ਚੰਗਾ ਕਲਾਕਾਰ ਕਹਾਉਣਾ ਜ਼ਿਆਦਾ ਪਸੰਦ ਕਰਦਾ। ਵੱਡਾ ਨਾਮ ਉਹ ਚਾਹੇ ਬਣਾ ਪਰ ਚੰਗਾ ਬਣ ਜਾਣਾ ਜੀ। ਜੇ ਸਾਨੂੰ ਚਾਰ ਲਾਈਨਾਂ ਯਾਦ ਹੈ ਤਾਂ ਪਲੀਜ਼। ਹਾਂ ਉਹ ਸੀ ਅੱਧੀ ਰਾਤੀ ਨਿਕਲੇ ਸਾਂ ਚੋਰੀ ਲੁਧਿਆਣਿਓ, ਥੱਕਿਓ ਨਾ ਤੁਰੀ ਚੱਲੋ ਨਿੱਕਿਓ ਨਿਆਣਿਓ, ਕਰ ਸਾਡੇ ਜੰਮੇ ਤੁਹਾਡਾ ਇਹਨਾਂ ਹੀ ਕਸੂਰੇ, ਹਾਲੇ ਖੰਨੇ ਪਹੁੰਚੇ ਹਾਂ ਬਿਹਾਰ ਬੜੀ ਦੂਰ, ਹਾਲੇ ਖੰਨੇ ਪਹੁੰਚੇ ਹਾਂ ਬਿਹਾਰ ਬੜੀ ਦੂਰੇ। ਬਹੁਤ ਖੂਬ ਬਾਈ, ਬਹੁਤ ਖੂਬ, ਥੈਂਕ ਯੂ। ਇਹ ਜਿਹੜੀ ਸਮਝ ਹੈ ਤੁਹਾਨੂੰ, ਇਹ ਸੁਰ ਦੀ ਸਮਝ ਹੈ ਜੀ, ਇਹ ਉਸਤਾਦ ਕੋਲ ਮਿਲ ਗਈ ਜਾਂ ਮਤਲਬ ਜੇ ਬਾਕਾਇਦਾ ਹਰਮੋਨੀਅਮ ਵਗੈਰਾ ਸਿੱਖਿਆ ਤੁਸੀਂ? ਮੈਂ ਤਾਂ ਇਹੀ ਕਹੂੰਗਾ ਕਿ ਉਹਨਾਂ ਨੇ ਬਖਸ਼ਿਸ਼ ਹੀ ਕਰਤੀ ਜੀ, ਕੁਛ ਪਰਮਾਤਮਾ ਨੇ ਬਖਸ਼ਿਸ਼ ਕਰਤੀ, ਕੁਛ ਉਸਤਾਦਾਂ ਨੇ ਬਖਸ਼ਿਸ਼ ਕਰਤੀ। ਕਿਉਂਕਿ ਇੱਕ ਦੋਹਾ ਹੈ ਸ਼ਾਇਦ ਕਬੀਰ ਸਾਹਿਬ ਦਾ ਦੋਹਾ ਹੈ ਕਿ ਗੁਰੂ ਗੋਬਿੰਦ ਤੋਂ ਖੜੇ ਕਾਕੇ ਲਾਗੂ ਪਾਏ, ਬਲਿਹਾਰੀ ਗੁਰ ਆਪਣੇ ਜਿਹਨੂੰ ਗੋਬਿੰਦ ਦੀ ਹੋਵੇ ਮਿਲਾਏ ਨਾ। ਅਤੇ ਉਹਨਾਂ ਦੀ ਕਿਰਪਾ ਜਿਹਨਾਂ ਨੇ ਮਾੜਾ ਮੋਟਾ ਲੋਕਾਂ 'ਚ ਬੈਠ ਕੇ ਗਾਉਣ ਯੋਗਾ ਕਰਤਾ। ਨਹੀਂ ਉਸਤਾਦਾਂ ਕੋਲ ਗਾਲਾਂ ਵੀ ਖਾਧੀ ਕਦੀ? ਹਾਂ ਮੈਨੂੰ ਗਾਲਾਂ ਵੀ ਪਈਆਂ ਤੁਹਾਨੂੰ? ਹਾਂ ਉਹ ਇਸ ਕਰਕੇ ਗਾਲਾਂ ਕੱਢਦੇ ਹੁੰਦੇ ਸੀ ਕਿ ਤੂੰ ਜੇ ਕਰ ਸਕਦਾ ਤੂੰ ਕਰਦਾ ਕਿਉਂ ਨਹੀਂ। ਅੱਛਾ। ਅਤੇ ਅੱਜ ਪਤਾ ਲੱਗਦਾ ਕਿ ਉਹ ਗਾਲਾਂ ਬਹੁਤ ਜ਼ਰੂਰੀ ਸੀ। ਤੁਹਾਨੂੰ ਲੱਗਦਾ ਵੀ ਉਸ ਦੌਰ ਦੇ ਜਿਹੜੇ ਉਸਤਾਦ ਸੀਗੇ ਜਾਂ ਜਿਹੜੇ ਹੁਣ ਦੇ ਉਸਤਾਦ ਸੀ ਉਹਨਾਂ ਦਾ ਕੀ ਫਰਕ ਹੈ ਭਾਜੀ? ਦੇਖੋ ਜੀ ਇਸ ਤਾਂ ਉਸ ਦੌਰ ਦੇ ਉਸਤਾਦਾਂ ਬਾਰੇ ਦੱਸ ਸਕਦੇ ਹਾਂ, ਅੱਜ ਤਾਂ ਹਰ ਕੋਈ ਉਸਤਾਦ ਹੈ। ਅੱਜ ਤਾਂ ਸੋਨੂੰ ਸੀਤੂ ਵਾਲਾ ਵੀ ਉਸਤਾਦ ਹੈ। ਜਿੰਨਾ ਜਿੰਨਾ ਜੋ ਪਰਮਾਤਮਾ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਕਿ ਜੋ ਪਰਮਾਤਮਾ ਨੇ ਜਿਹਦੀ ਜੋ ਡਿਊਟੀ ਲਾਈ ਉਹ ਨਿਭਾਈ ਜਾਂਦਾ ਨਾ ਜੀ। ਬਿਲਕੁਲ। ਇਹ ਜਿਹੜੇ ਗਾਇਕੀ 'ਚ ਨਿਗਾਰ ਆ ਗਿਆ ਸਲੀਮ ਭਾਜੀ ਜੀ, ਇਹਦਾ ਕੀ ਕਾਰਨ ਹੋ ਸਕਦਾ? ਲਫ਼ਜ਼ ਕਿਉਂ ਗਿਰ ਗਏ ਜੀ? ਕਦੇ ਕਦੇ ਇੱਦਾਂ ਲੱਗਦਾ ਹੁੰਦਾ, ਮੈਨੂੰ ਪਹਿਲਾਂ ਵੀ ਇੱਦਾਂ ਲੱਗਦਾ ਸੀ ਕਿ ਯਾਰ ਤੁਸੀਂ ਮਾਰਕੀਟ ਜਾਓ, ਉੱਥੇ ਦੁੱਧ ਦੀ ਵੀ ਦੁਕਾਨ ਹੈ, ਮਠਿਆਈ ਦੀ ਵੀ ਦੁਕਾਨ ਹੈ ਅਤੇ ਸ਼ਰਾਬ ਦੀ ਵੀ ਦੁਕਾਨ ਹੈ, ਬਟ ਚੋਇਸ ਤਾਂ ਤੁਹਾਡੀ ਹੈ ਨਾ ਕਿ ਤੁਸੀਂ ਕੀ ਖਰੀਦਣਾ, ਤੁਹਾਨੂੰ ਕੀ ਚਾਹੀਦਾ। ਅਤੇ ਮੈਨੂੰ ਕੀ ਲੱਗਦਾ ਕਿ ਕਦੇ ਕਦੇ ਲੱਗਦਾ ਵੀ ਯਾਰ ਦੋਨੇ ਧਿਰਾਂ ਹੀ ਕਸੂਰਵਾਰ ਨੇ, ਪਰ ਫਿਰ ਇਹ ਲੱਗਦਾ ਕਿ ਕਈ ਕਲਾਕਾਰ ਕਹਿੰਦੇ ਆ ਕਿ ਯਾਰ ਸਾਨੂੰ ਲੋਕਾਂ ਦੇ ਪੱਧਰ ਦਾ ਗਾਉਣਾ ਪੈਂਦਾ, ਲੋਕ ਇਹੋ ਜਿਹਾ ਸੁਣਨਾ ਪਸੰਦ ਕਰਦੇ ਨੇ। ਇਹ ਗੱਲ ਮੈਂ ਟੋਕ ਰਿਹਾ ਤੁਹਾਨੂੰ ਜੀ, ਇਹ ਕਲਾਕਾਰ ਪੱਲਾ ਝਾੜਦੇ ਨੇ ਜਾਂ ਬਾਕੀ ਹਕੀਕਤ ਹੈ ਵੀ ਲੋਕ ਹੀ ਚਾਹੁੰਦੇ ਨੇ ਵੀ ਆਹ ਆਹ ਚੀਜ਼ ਗਾਈ? ਲੋਕ ਵੀ ਚਾਹੁੰਦੇ ਨੇ
ਮੈਨੂੰ ਲੱਗਦਾ ਕਿ ਲੋਕ ਵੀ ਚਾਹੁੰਦੇ ਨੇ ਇਹ ਗੱਲ ਚਮਕੀਲੇ ਦੇ ਤੌਰ 'ਚ ਵੀ ਆਪਾਂ ਲਾਗੂ ਹਾਂ ਆਪਾਂ ਫਿਲਮ ਦੇਖੀ ਹੈ ਚਮਕੀਲਾ ਉਹਦੇ 'ਚ ਇਹ ਗੱਲ ਦਾ ਉਹਨਾਂ ਨੇ ਇਸ਼ਾਰਾ ਕੀਤਾ ਜ਼ਿਕਰ ਵੀ ਕੀਤਾ ਬਕਾਇਦਾ ਤੌਰ 'ਤੇ ਦਿਖਾਇਆ ਵੀ ਲੋਕ ਇਹ ਚਾਹੁੰਦੇ ਨੇ ਲੋਕ ਇਹ ਚਾਹੁੰਦੇ ਨੇ ਹੈ ਨਾ ਅਤੇ ਮੈਂ ਨਹੀਂ ਕਹਿੰਦਾ ਕਿ ਫਲਾਣ ਗੀਤ ਅੱਛਾ ਹੈ ਜਾਂ ਫਲਾਣ ਗੀਤ ਮਾੜਾ ਹੈ ਜਾਂ ਫਲਾਣਾ ਆਰਟਿਸਟ ਨਹੀਂ ਉਹ ਸਾਰੀ ਜਿਹਦੀ ਜਿਹਦੀ ਜੋ ਜੋ ਡਿਊਟੀ ਲੱਗੀ ਹੈ ਹਰ ਬੰਦਾ ਆਪਣਾ ਆਪਣਾ ਇੱਕ ਰੰਗ ਹੈ ਜਿੱਦਾਂ ਇੱਕ ਹਰ ਫੁੱਲ ਦੀ ਆਪਣਾ ਆਪਣੀ ਖੁਸ਼ਬੂ ਹੈ ਨਾ ਅਤੇ ਉਹ ਤੁਹਾਡੀ ਚੋਇਸ ਹੈ ਕਿ ਤੁਹਾਨੂੰ ਗੁਲਾਬ ਚਾਹੀਦਾ ਕਿ ਚਮੇਲੀ ਚਾਹੀਦੀ ਹੈ ਜੀ ਪਰ ਮੈਂ ਇਹ ਚਾਹੁੰਦਾ ਕਿ ਤੁਸੀਂ ਕੁਛ ਐਸਾ ਗਾਓ ਮੇਰੀ ਕਲਾਕਾਰ ਭਰਾਵਾਂ ਨੂੰ ਵੀ ਔਰ ਲਿਖਣ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਐਸਾ ਲਿਖੋ ਐਸਾ ਗਾਓ ਜਿਹਦੇ 'ਤੇ ਤੁਹਾਨੂੰ ਕੱਲ੍ਹ ਨੂੰ ਸ਼ਰਮਿੰਦਾ ਨਾ ਹੋਣਾ ਕਿ ਯਾਰ ਆਹ ਮੈਂ ਕੀ ਗਾਇਆ ਜਾਂ ਆਹ ਮੈਂ ਕੀ ਲਿਖਿਆ ਇਹ ਤੁਹਾਨੂੰ ਕੱਲ੍ਹ ਨੂੰ ਸ਼ਰਮਿੰਦਾ ਨਾ ਹੋਣਾ ਪਵੇ ਬਸ ਇਸ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖੋ ਕਿਉਂਕਿ ਕਲਾਕਾਰ ਸਮਾਜ ਦਾ ਸ਼ੀਸ਼ਾ ਹੁੰਦੇ ਨੇ ਬਿਲਕੁਲ ਠੀਕ ਹੈ ਪਰ ਅੱਜ ਦੇ ਦੌਰ ਜਿਵੇਂ ਤੁਸੀਂ ਗਾਉਂਦੇ ਹੋ ਮਾਸਟਰ ਸਲੀਮ ਜੀ ਗਾਉਂਦੇ ਨੇ ਫਿਰੋਜ਼ ਖਾਨ ਭਾਅ ਜੀ ਗਾਉਂਦੇ ਨੇ ਪਰ ਜਿਹੜੇ ਹੋਰ ਮੁੰਡੇ ਨੇ ਕਰਨ ਔਜਲਾ ਮੈਨੂੰ ਕੋਈ ਡਰ ਨਹੀਂ ਕਿਸੇ ਦਾ ਵੀ ਜਾਂ ਹੋਰ ਜਿਹੜੇ ਯੰਗ ਮੁੰਡੇ ਨੇ ਇਹ ਸਿੱਧਾ ਗਾਉਂਦੇ ਨੇ ਪਰ ਉਹਨਾਂ ਜਿਹੜੇ ਮਜੇ ਹੋਏ ਕਲਾਕਾਰ ਨੇ ਉਸਤਾਦਾਂ ਦੀਆਂ ਜੁੱਤੀਆਂ ਖਾ ਕੇ ਆਏ ਨੇ ਔਰ ਰਿਆਜ਼ ਕਰਕੇ ਆਏ ਨੇ ਉਹਨਾਂ ਨਾਲ ਛੇਤੀ ਇਹ ਹਿੱਟ ਹੋ ਜਾਂਦੇ ਨੇ ਤੁਸੀਂ ਜਿਹੜਾ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਬਟ ਮੇਰਾ ਫਿਰ ਉਹੀ ਜਵਾਬ ਹੈ ਕਿ ਇੱਕ ਤਾਂ ਭਾਅ ਜੀ ਤਬਦੀਲੀ ਹੈ ਤਬਦੀਲੀ ਆਉਣੀ ਆਉਣੀ ਹੈ ਠੀਕ ਹੈ ਅੱਜ ਜੋ ਸੁਣਿਆ ਜਾ ਰਿਹਾ ਆਉਣ ਵਾਲੇ ਹੋ ਸਕਦਾ 10 ਸਾਲਾਂ 'ਚ 5 ਸਾਲਾਂ 'ਚ ਹੋਰ ਤਬਦੀਲ ਹੋ ਜੇ ਹਾਂ ਇਹ ਜ਼ਰੂਰ ਹੈ ਕਿ ਗਾਣੇ ਦੀ ਉਮਰ ਛੋਟੀ ਹੋ ਗਈ ਠੀਕ ਹੈ ਨਾ ਬਿਲਕੁਲ ਠੀਕ ਹਾਂ ਕੋਈ ਦੌਰ ਸੀ ਉਹਦਾ ਕੀ ਕਾਰਨ ਹੈ ਕਿ ਕਿਸੇ ਵੀ ਚੀਜ਼ ਦੀ ਜਦੋਂ ਬਹੁਤਾਤ ਹੋਈ ਪਈ ਹੈ ਹਨਾ ਅੱਗੇ ਆਰਟਿਸਟ ਨੂੰ ਲੋਕ ਦੇਖਣ ਜਾਂਦੇ ਸੀ ਪਿੰਡ 'ਚ ਕੋਈ ਪ੍ਰੋਗਰਾਮ ਕੋਈ ਅਖਾੜਾ ਲੱਗਿਆ ਹਨਾ ਤੇ ਉਦੋਂ ਲੋਕ ਕਹਿੰਦੇ ਸੀ ਗਾਉਣ ਵਾਲੀ ਲੱਗੀ ਹੈ ਇਹ ਵੀ ਇੱਕ ਦੌਰ ਆ ਉਦੋਂ ਲੋਕ ਕਲਾਕਾਰ ਨੂੰ ਦੇਖਣਾ ਚਾਹੁੰਦੇ ਸੀ ਸੁਣਨ ਨਾਲੋਂ ਹਨਾ ਬਟ ਹੁਣ ਇਹ ਕਿ ਉਸ ਤੋਂ ਬਾਅਦ ਵੀਡੀਓ ਬਣਨ ਲੱਗ ਗਏ ਤੇ ਕਲਾਕਾਰ ਨੂੰ ਦੇਖਣ ਜਾਣ ਦੀ ਲੋੜ ਹੀ ਨਹੀਂ ਪਈ ਕਲਾਕਾਰ ਤਾਂ ਤੁਹਾਡੇ ਘਰੇ ਆਵੇ ਹਮੇਸ਼ਾ ਤੁਹਾਡੇ ਫੋਨ 'ਚ ਗਾਣਾ ਕਾਰ 'ਚ ਬੈਠੋ ਗਾਣਾ ਤੁਸੀਂ ਬੱਸ 'ਚ ਬੈਠੋ ਗਾਣਾ ਘਰੇ ਆਓ ਟੀ ਵੀ 'ਤੇ ਗਾਣਾ ਮਤਲਬ ਗਾਣਾ ਜ਼ਿਆਦਾ ਹੋ ਗਿਆ ਅਤੇ ਜਦੋਂ ਕਿਸੇ ਚੀਜ਼ ਦੀ ਫਿਰ ਬਹੁਤਾਤ ਹੁੰਦੀ ਹੈ ਫਿਰ ਉਹਦੇ 'ਚ ਕੁਆਂਟਿਟੀ ਅਤੇ ਕੁਆਲਿਟੀ ਵਾਲਾ ਫਿਰ ਕਿਤੇ ਨਾ ਕਿਤੇ ਉਹ ਸਮਝੌਤਾ ਹੁੰਦਾ ਬਾਕੀ ਗੱਲ ਇਹ ਵੀ ਹੈ ਜਿਹੜੀ ਪਹਿਲਾਂ ਗੱਲ ਕਰਕੇ ਹਟਿਆ ਕਿ ਲੋਕ ਸੁਣਨਾ ਚਾਹੁੰਦੇ ਆ ਤਾਂ ਹੀ ਕਲਾਕਾਰ ਗਾਉਂਦੇ ਆ ਠੀਕ ਹੈ ਬਾਕੀ ਹਾਂ ਸਾਰੇ ਆਪਣੇ ਮਤਲਬ ਕਹਿੰਦੇ ਕਿ ਉਹਦੇ 'ਤੇ ਨਹੀਂ ਆਪਣੇ ਆਪ ਨੂੰ ਲਚਕੀਲਾ ਨਹੀਂ ਬਣਾਉਂਦੇ ਕਿ ਉੱਥੇ ਖੜ੍ਹੇ ਨੇ ਕਿ ਅਸੀਂ ਇਹੀ ਗਾਉਣਾ ਇਹੀ ਗਾਉਣਾ ਹਾਂਜੀ ਚੰਗਾ ਮਾੜਾ ਜੇ ਮਤਲਬ ਚੰਗੇ ਗੀਤ ਦਾ ਨਾਂ ਮੁੱਲ ਪੈਂਦਾ ਤਾਂ ਮੈਂ ਇਹ ਕਹਿੰਦਾ ਹੁੰਦਾ ਕਿ ਗੁਰਦਾਸ ਭਾਅ ਜੀ ਕਦੇ ਵੀ ਅੱਗੇ ਨਾ ਆਉਂਦੇ ਚਲੋ ਠੀਕ ਅਤੇ ਅੱਜ ਦੇ ਦੌਰ 'ਚ ਆਪਾਂ ਕਹੀਏ ਤਾਂ ਸਤਿੰਦਰ ਸਰਤਾਜ ਕਦੇ ਨਾ ਅੱਗੇ ਆਉਂਦਾ ਠੀਕ ਹੈ ਚੰਗਾ ਵੀ ਸੁਣਦੇ ਨੇ ਮਾੜਾ ਵੀ ਲੋਕ ਸੁਣਦੇ ਨੇ ਜਿਹਨੂੰ ਮਾੜਾ ਕਹਿੰਦੇ ਨੇ ਖੈਰ ਮੈਂ ਸੰਗੀਤ ਨੂੰ ਮਾੜਾ ਨਹੀਂ ਕਹਿੰਦਾ ਦੇਖੋ ਸੁਰ ਤਾਂ ਉਹ ਵੀ ਸੱਤ ਯੂਜ਼ ਕਰਦੇ ਨੇ ਅਤੇ ਬਾਕੀ ਇਹ ਆ ਕਿ ਕਿਸੇ ਵੀ ਚੀਜ਼ ਦਾ ਬੀਜ ਨਾਸ਼ ਨਹੀਂ ਹੁੰਦਾ ਨਾ ਇਹ ਅੱਛੀ ਗਾਇਕੀ ਦਾ ਹੋਵੇ ਅਤੇ ਨਾ ਹੀ ਜਿਹੜੀ ਆਪਾਂ ਤੁਸੀਂ ਕਈ ਤੁਹਾਡੇ ਕਹਿਣ ਮੁਤਾਬਕ ਜਿਹੜੀ ਥੋੜ੍ਹੀ ਹਲਕਾ ਕਿਸਮ ਗਾਉਂਦੇ ਨੇ ਉਹ ਮਤਲਬ ਜੋ ਉਹਨਾਂ ਦਾ ਇੱਕ ਆਪਣਾ ਟੇਸਟ ਹੈ ਉਹਨਾਂ ਦੀ ਆਪਣੀ ਇੱਕ ਆਡੀਅੰਸ ਹੈ ਇਹ ਇੱਕ ਹੁਣ ਨਾ ਇੱਕ ਦਾਇਰਾ ਬਣ ਗਿਆ ਕਿ ਇਹ ਫਲਾਂ ਆਰਟਿਸਟ ਦੀ ਆਡੀਅੰਸ ਹੈ ਫਲਾਂ ਆਰਟਿਸਟ ਦੀ ਆਡੀਅੰਸ ਹੈ ਫੈਨ ਫੋਲੋਇੰਗ ਹੈ ਫੈਨ ਫੋਲੋਇੰਗ ਬਣ ਗਈ ਹਾਂ ਬਟ ਇਹ ਜਿਹੜਾ ਇੱਕ ਮੈਨੂੰ ਸ਼ਬਦ ਜਿਹੜਾ ਕਦੇ ਕਦੇ ਤਕਲੀਫ ਦਿੰਦਾ ਉਹ ਇਹ ਆ ਕਿ ਯਾਰ ਕਹਿੰਦੇ ਵੀ ਫਲਾਣੇ ਦੇ ਹੇਟਰ ਮੈਂ ਕਹਿੰਦਾ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਦੇ ਹੇਟਰ ਨਾ ਬਣੋ ਪ੍ਰਸ਼ੰਸਕ ਬਣੋ ਪ੍ਰਸ਼ੰਸਕ ਬਣੋ ਜੇ ਤੁਹਾਨੂੰ ਕੋਈ ਕਲਾਕਾਰ ਨਹੀਂ ਪਸੰਦ ਉਹ ਤੁਹਾਡੀ ਆਪਣੀ ਚੋਇਸ ਹੈ ਕੋਈ ਗੱਲ ਨਹੀਂ ਦੂਜਾ ਨਹੀਂ ਸੁਣਦੇ ਹੋਰ ਨੂੰ ਸੁਣੋ ਪਰ ਤੁਸੀਂ ਮਤਲਬ ਕਿਸੇ ਨੂੰ ਨਫ਼ਰਤ ਨਾ ਕਰੋ ਕਿਉਂਕਿ ਸੰਗੀਤ ਇੱਕ ਪਰਮਾਤਮਾ ਦੀ ਦੇਣ ਹੈ ਠੀਕ ਹੈ
ਅਤੇ ਪਰਮਾਤਮਾ ਕਦੇ ਵੀ ਨਫ਼ਰਤ ਨਹੀਂ ਕਰ ਨਹੀਂ ਸਿਖਾਉਂਦਾ। ਨਹੀਂ ਭਾਈ, ਬਹੁਤ ਅੱਛੇ ਅੱਛੇ ਕਲਾਕਾਰ, ਅੱਛੇ ਗਵਈਏ, ਜਿਹਨਾਂ ਨੂੰ ਮੈਂ ਗਵਈਏ ਸਮਝਦਾ ਨਾ ਜੀ, ਕਿਉਂਕਿ ਮੈਂ ਆਪ ਬੜੇ ਗੁਲਾਮ ਅਲੀ ਖਾਨ ਸਾਹਿਬ ਨੂੰ, ਸਾਹਿਬ ਨੂੰ ਮੇਰੀ ਜਿਹੜਾ ਟੇਸਟ ਹੈ ਉੱਧਰ ਨੂੰ ਹੈ। ਸ਼ਾਇਦ ਮੈਂ ਨਿੱਜੀ ਤੌਰ 'ਤੇ ਸ਼ਾਇਦ ਮੈਂ ਭਾਵੁਕ ਹੋ ਜਾਂਦਾ ਇਸ ਗੱਲ ਨੂੰ ਲੈ ਕੇ, ਲੋਕ ਸ਼ਾਇਦ ਮੇਰੇ ਨਾਲ ਇਸ ਗੱਲ 'ਤੇ ਸਹਿਮਤ ਵੀ ਨਾ ਹੋਣ, ਪਰ ਜਿਹੜੇ ਅੱਛੇ ਗਵਈਏ ਨੇ ਉਹ ਜੇ ਪ੍ਰੋਗਰਾਮ ਕਰਦੇ ਨੇ ਜਾਂ ਵਿਆਹ ਸ਼ਾਦੀ ਦਾ ਹੀ ਪ੍ਰੋਗਰਾਮ ਹੁੰਦਾ, ਬਾਕੀ ਮੇਲਿਆਂ ਦੇ ਤਾਂ ਪੈਸੇ ਘੱਟ ਹੀ ਮਿਲਦੇ ਨੇ, ਮੇਨ ਤਾਂ ਵਿਆਹ ਸ਼ਾਦੀ ਵਾਲੇ ਪ੍ਰੋਗਰਾਮ 'ਤੇ ਹੁੰਦੇ ਨੇ, ਉੱਥੇ ਹੀ ਪੈਸੇ ਬਣਦੇ ਨੇ। ਅੱਛੇ ਅੱਛੇ ਕਲਾਕਾਰ 3 ਲੱਖ 4 ਲੱਖ 'ਚ ਆਰਾਮ ਨਾਲ ਆ ਜਾਂਦੇ ਨੇ, ਠੀਕ ਹੈ ਨਾ। ਜਿਹੜੇ ਇਹ ਕਹਿੰਦੇ ਨੇ ਵੀ 15 ਲੱਖ 20 ਲੱਖ ਰੁਪਈਆ, ਇਹ ਬਾਕੀ ਗੱਲਾਂ ਹੁੰਦੀਆਂ ਜਾਂ ਇਹ ਸ਼ੋਸ਼ੇਬਾਜ਼ੀ ਕਰਦੇ ਨੇ ਜੀ? ਇਹ ਜੀ ਬੇਹੱਦ ਦੇਖੋ, ਇਹ ਤਾਂ ਇਹੀ ਜਵਾਬ ਹੈ ਵੀ 15-20 ਲੱਖ ਮੈਂ ਤੱਕ ਲਿਆ ਨਹੀਂ, ਅਤੇ ਬਾਕੀ ਪਤਾ ਨਹੀਂ ਹਰ ਬੰਦੇ ਦਾ ਆਪਣਾ ਆਪਣਾ। ਨਹੀਂ ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ ਵੀ ਦਿੰਦੇ ਨੇ ਉਹ ਲੈਂਦੇ ਨੇ, ਮੈਨੂੰ ਇਹਦੇ ਬਾਰੇ ਤਾਂ ਹਰ ਆਪਣਾ ਆਪਣਾ ਆਰਟਿਸਟ ਦਾ ਆਪਣਾ ਆਪਣਾ ਰੇਟ ਹੈ, ਅਤੇ ਮੈਨੂੰ ਨਹੀਂ ਪਤਾ, ਮੈਂ 15 ਲੱਖ ਨਹੀਂ ਕਦੇ ਲਿਆ ਅੱਜ ਤੱਕ। ਅੱਛਾ, ਤੁਸੀਂ ਵਧੀਆ ਕਹਾਉਂਦੇ ਹੋ, ਮੈਂ ਉਹੀ ਮੈਂ ਤਾਂ ਪਹਿਲੀ ਗੱਲ ਕਰਦੀ। ਇਹ ਦੇਖੋ ਲੋਕ ਜਾਣਦੇ ਨੇ, ਲੋਕ ਜੱਜ ਨੇ, ਅਤੇ ਕੌਣ ਚੰਗਾ ਗਾਉਂਦਾ ਕੌਣ ਨਹੀਂ ਚੰਗਾ ਗਾਉਂਦਾ ਲੋਕ ਜਾਣਦੇ ਨੇ। ਪਰ ਜਿਵੇਂ ਇੱਕ ਮੈਂ ਗੱਲ ਸੁਣੀ ਕਿਤੇ ਕਿ ਕਿਸੇ ਨੇ ਪੁੱਛਿਆ ਕਿ ਯਾਰ ਸਭ ਤੋਂ ਵਧੀਆ ਕਲਾਕਾਰ ਕੌਣ ਹੈ, ਉਹ ਕਹਿੰਦੇ ਜਿਹੜਾ ਸਭ ਤੋਂ ਜ਼ਿਆਦਾ ਪੈਸੇ ਲੈਂਦਾ। ਜਿਹੜੀ ਇਹ ਤੁਹਾਡੀ ਗੱਲ ਦਾ ਜਵਾਬ ਹੈ, ਜਿਹੜੀ ਤੁਸੀਂ ਮੈਨੂੰ ਸੁਣਨਾ ਚਾਹੁੰਦੇ ਹੋ, ਉਹ ਇਹ ਹੈ ਕਿ ਭਾਈ ਜਿਹੜਾ ਅੱਜ ਸਭ ਤੋਂ ਵੱਧ ਪੈਸੇ ਲੈਂਦਾ ਅੱਛਾ ਕਲਾਕਾਰ, ਤਾਂ ਅੱਛਾ ਕਲਾਕਾਰ ਉਹ ਹੀ ਹੈ, ਉਹ ਕਹਿੰਦੇ ਵੱਧ ਪੈਸੇ ਲੈਂਦਾ ਤਾਂ ਕਰਕੇ ਅੱਛਾ ਕਲਾਕਾਰ। ਤੁਸੀਂ ਇਹ ਗੱਲ ਅਸਲ 'ਚ ਸੁਣਨਾ ਚਾਹੁੰਦੇ ਸੀ? ਨਹੀਂ, ਤੁਹਾਡੇ ਵਰਗੇ ਬਹੁਤ ਸਾਰੇ ਅਜਿਹੇ ਜਿਹੜੇ ਅੱਛੇ ਅੱਛੇ ਕਲਾਕਾਰ ਨੇ। ਔਰ ਹੁਣ ਜਿਹੜਾ ਸਿਕੰਦਰ ਸਲੀਮ ਮੇਰੇ ਸਾਹਮਣੇ ਬੈਠੇ ਹੈ ਜੀ ਜੀ, ਅੱਜ ਦੇ ਦੌਰ 'ਚ ਸਿਕੰਦਰ ਸਲੀਮ ਕਿਹਨੂੰ ਸੁਣਦੇ ਨੇ? ਮੈਂ ਤਾਂ ਜੀ ਦੇਖੋ, ਮੈਂ ਸਾਰਿਆਂ ਨੂੰ ਸੁਣਦਾ, ਤੁਸੀਂ ਹੈਰਾਨ ਹੋਵੋਗੇ, ਮੈਂ ਸਭ ਨੂੰ ਸੁਣਦਾ। ਕਈ ਗਾਣੇ ਮੈਨੂੰ ਬਹੁਤ ਅੱਛੇ ਲੱਗਦੇ। ਪਿੱਛੇ 'ਚ ਮੈਂ ਇੱਕ ਨਾ ਮੈਂ ਸਿੱਧੂ ਮੂਸੇਵਾਲੇ ਨੂੰ ਬਹੁਤ ਘੱਟ ਸੁਣਿਆ ਜੀ, ਪਰ ਉਹਦਾ ਇੱਕ ਗਾਣਾ ਮੈਨੂੰ ਬਹੁਤ, ਉਹਦੀ ਬੇਸਿਕਲੀ ਕੀ ਹੈ ਕਿ ਮੈਂ ਕੰਪੋਜ਼ਰ ਹਾਂ, ਠੀਕ ਹੈ, ਮੈਨੂੰ ਕੰਪੋਜੀਸ਼ਨਾਂ ਬਹੁਤ ਪ੍ਰਭਾਵਿਤ ਕਰਦੀਆਂ ਨੇ। ਉਹਦੀ ਇੱਕ ਗਾਣੇ ਦੀ ਮੈਨੂੰ ਕੰਪੋਜੀਸ਼ਨ ਨੇ ਬਹੁਤ ਪ੍ਰਭਾਵਿਤ ਕੀਤਾ, ਮੈਨੂੰ ਬਹੁਤ ਅੱਛੀ ਲੱਗੀ ਉਹਦੀ ਕੰਪੋਜੀਸ਼ਨ, ਹੈ ਨਾ। ਅਤੇ ਮਤਲਬ ਕਿਸੇ ਦਾ ਵੀ ਗਾਇਆ ਹੋਵੇ ਗੀਤ ਚੰਗਾ ਹੋਣਾ ਚਾਹੀਦਾ, ਜਿਹੜਾ ਤੁਹਾਡੇ ਕੰਨਾਂ ਨੂੰ ਸਕੂਨ ਦੇਵੇ, ਤੁਹਾਡੇ ਮਨ ਨੂੰ ਚੰਗਾ ਲੱਗੇ। ਮੈਂ ਉਹੀ ਗੱਲ ਹੈ ਕਿ ਅੱਜ ਵੀ ਚੰਗੇ ਗਾਣੇ ਆਉਂਦੇ ਨੇ, ਅੱਜ ਦੇ ਜਿਹੜੇ ਦੌਰ ਦੇ ਆਰਟਿਸਟ ਨੇ ਉਹ ਸਾਰੇ ਇੱਦਾਂ ਨਹੀਂ ਗਾਉਂਦੇ, ਉਹ ਅੱਜ ਦੇ ਦੌਰ ਦੇ ਅੱਛੇ ਆਰਟਿਸਟ ਵੀ ਬਹੁਤ ਅੱਛਾ ਬਹੁਤ ਗਾਉਂਦੇ ਨੇ, ਬਹੁਤ ਸੋਹਣਾ ਮੈਟਰ ਵੀ ਬਹੁਤ ਸੋਹਣਾ ਗਾਉਂਦੇ ਨੇ, ਬਹੁਤ ਸਾਰੇ ਆਰਟਿਸਟ ਹੈਗੇ ਜੀ। ਬਹੁਤ ਸਾਰੇ ਐਸੇ ਕਲਾਕਾਰ ਨੇ ਜਿਹੜੇ ਕਿਸੇ ਦਾ ਗਾਣਾ ਗਾ ਕੇ ਦੂਸਰੇ ਤਰ੍ਹਾਂ ਚੱਕ ਲਈਆਂ, ਉੱਥੋਂ ਚੱਕ ਲਈਆਂ, ਗੁਲਾਮ ਅਲੀ ਖਾਨ ਸਾਹਿਬ ਦੀ ਗੱਲ ਕੋਈ ਚੱਕ ਲਈ ਗੱਲ, ਹੈ ਨਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਪਰ ਮੈਂ ਦੱਸ ਰਿਹਾ ਤੁਹਾਨੂੰ ਨਾ ਜੀ, ਵੀ ਇੱਧਰੋਂ ਚੱਕ ਲਈ, ਉੱਧਰ ਚੱਕ ਲਈ, ਅਤੇ ਉਹ ਫਿਰ ਹਿੱਟ ਹੋ ਗਈ। ਕੀ ਉਹਨਾਂ ਨੂੰ ਉਹਨਾਂ ਕਲਾਕਾਰਾਂ ਜਦੋਂ ਗੀਤ ਹਿੱਟ ਹੋ ਗਿਆ, ਹੈ ਨਾ, ਲੋਕਾਂ ਦੇ ਮਨਾਂ 'ਚ ਵੱਸ ਗਿਆ, ਅਤੇ ਕੀ ਉਹਨਾਂ ਕਲਾਕਾਰਾਂ ਨੂੰ ਉਹ ਜਿਹੜਾ ਸ਼੍ਰੇਅ ਦੇਣਾ ਚਾਹੀਦਾ ਵੀ ਫਲਾਨੀ ਜਗ੍ਹਾ ਤੋਂ ਮੈਂ ਗੀਤ ਚੱਕਿਆ? ਬਿਲਕੁਲ ਦੇਣਾ ਚਾਹੀਦਾ। ਤੁਸੀਂ ਜੇ ਕਿਸੇ ਦੀ ਚੀਜ਼ ਯੂਜ਼ ਕੀਤੀ ਹੈ ਤਾਂ ਉਹ ਤੁਹਾਨੂੰ ਉਹਦਾ ਬਕਾਇਦਾ ਤੌਰ 'ਤੇ ਨਾਮ ਲੈਣਾ ਚਾਹੀਦਾ। ਮੇਰੇ ਗੀਤਾਂ ਦੀਆਂ ਕਈ ਕੰਪੋਜੀਸ਼ਨਾਂ ਨਾ ਗਾਈਆਂ ਨੇ, ਮੇਰੇ ਗੀਤ ਵੀ ਕੁਛ ਇੱਦਾਂ ਮਤਲਬ ਹੋ ਗਏ ਸਕਿੱਪ ਲੋਕਾਂ ਨੇ ਗਾ ਦੇ, ਤਾਂ ਮੈਨੂੰ ਇਹ ਲੱਗਦਾ ਵੀ ਯਾਰ ਚਲੋ ਹੈ ਨਾ। ਅਤੇ ਬਟ ਇਹ ਹੈ ਕਿ ਜਿਹਨੇ ਉਹ ਜਿਹਨੂੰ ਪਤਾ ਹੈ ਕਿ ਯਾਰ ਇਹ ਚੀਜ਼ ਫਲਾਣੇ ਨੇ ਬਣਾਈ ਹੈ, ਕਿਉਂਕਿ ਜਿਹੜੀ ਕੰਪੋਜੀਸ਼ਨ ਹੈ ਉਹ 'ਤੇ ਕਿਸੇ ਦਾ ਕੋਈ ਸਟੈਂਪ ਨਹੀਂ ਹੁੰਦੀ, ਪਰ ਜਿਹਨੇ ਉਹ ਚੋਰੀ ਕੀਤੀ ਹੈ ਤੁਹਾਡੇ ਸ਼ਬਦਾਂ 'ਚ, ਤਾਂ ਉਹਨੂੰ ਤਾਂ ਪਤਾ ਨਹੀਂ ਵੀ ਗੀਤ ਅਸਲ 'ਚ ਕਿਹਦਾ ਕਿਹਦਾ ਕੀ, ਅਤੇ ਉਹਨੂੰ ਦੱਸਣ 'ਚ ਕੀ ਹਰਜ ਹੈ। ਮੈਂ ਜਦੋਂ ਵੀ ਕਿਤੇ ਕੁਛ ਗਾਵਾਂ, ਮੈਂ ਜੇ
ਤਕਰੀਬਨ ਮੈਂ ਤਾਂ ਖੈਰ ਆਪਣੀਆਂ ਕੰਪੋਜੀਸ਼ਨਾਂ ਗਾਉਣਾ, ਪਰ ਮੈਂ ਕਿਸੇ ਦੀ ਜੇ ਕੰਪੋਜੀਸ਼ਨ ਗਾਵਾਂ ਤਾਂ ਮੈਂ ਬਕਾਇਦਾ ਤੌਰ 'ਤੇ ਉੱਥੇ ਦੱਸ ਦਾਂਗਾ, ਜ਼ਿਕਰ ਕਰਦਾ। ਜੇ ਕਿਸੇ ਦਾ ਲਿਖਿਆ ਗੀਤ ਹੈ ਤਾਂ ਮੈਂ ਉਹਦਾ ਰਾਈਟਰ ਦਾ ਵੀ ਨਾਮ ਲੈਣਾ, ਕਿਉਂ? ਕਿਉਂਕਿ ਰਾਈਟਰ ਵੱਡਾ ਹੁੰਦਾ ਕਲਾਕਾਰ ਤੋਂ ਵੀ। ਕਿਉਂਕਿ ਮੰਨ ਲਓ ਮੈਂ ਸਿੰਗਰ ਹਾਂ, ਮੇਰੇ ਕੋਲ ਗਾਣਾ ਆ ਗਿਆ, ਮੈਂ ਉਹਨੂੰ ਮੰਨ ਲਓ ਤਰਜ਼ ਬਣਾਉਣੀ ਆ, ਤਾਂ ਮੇਰੇ ਕੋਲ ਗਾਣੇ ਦੇ ਬੋਲ ਨੇ, ਮੈਂ ਉਸ ਹਿਸਾਬ ਨਾਲ ਉਹਨੂੰ ਤਰਜ਼ ਬਣਾ ਲੂੰਗਾ, ਜੋ ਉਹਦੀ ਗਾਣੇ ਦੀ ਕਲਰ ਆ, ਜੋ ਉਸ ਗਾਣੇ ਦੇ ਤੋਨ ਹਿਸਾਬ ਨਾਲ ਬਣਾ ਲੂ, ਜੋ ਮੰਗਦਾ ਨਾ। ਪਰ ਗੀਤਕਾਰ ਕੋਲ ਤਾਂ ਕੁਛ ਵੀ ਨਹੀਂ ਹੁੰਦਾ, ਉਹਦੇ ਕੋਲ ਤਾਂ ਸਾਫ਼ ਕਾਗਜ਼ ਹੈ ਅਤੇ ਪੈੱਨ ਹੈ, ਉਹਦੇ ਮਾਇੰਡ 'ਚ ਖਿਆਲ ਆਉਣਾ, ਪਤਾ ਨਹੀਂ ਉਹ ਕਦੋਂ ਆਉਣਾ, ਉਸ ਖਿਆਲ ਨੂੰ ਉਹਨੇ ਕਾਗਜ਼ 'ਤੇ ਉਤਾਰਨਾ, ਫਿਰ ਪਤਾ ਨਹੀਂ ਕਿੰਨੇ ਵਾਰ ਉਹਨੇ ਕੱਟਣਾ ਉਹਨੂੰ, ਵੀ ਨਹੀਂ ਯਾਰ ਇਹ ਤਾਂ ਨਹੀਂ ਬਣਦੀ, ਬਹਿਰ ਨਹੀਂ ਬਣੀ, ਬਹਿਰ ਨਹੀਂ ਬਣੀ, ਜਾਂ ਇਹ ਸ਼ਬਦ ਨਹੀਂ ਇੱਥੇ ਫਿੱਟ ਬੈਠਦਾ, ਕਿੰਨੀਆਂ ਉਹਨੂੰ ਚੀਜ਼ਾਂ ਤੋਂ ਬਚ ਕੇ ਲੰਘਣਾ ਪੈਣਾ, ਵੀ ਕੋਈ ਕੰਕਰੀਟ ਨਾ ਹੋਵੇ ਸ਼ਬਦ, ਇਹ ਕੋਈ ਵਰਜਿਤ ਨਾ ਹੋਵੇ ਇਹਦੇ 'ਚ, ਤਾਂ ਬਹੁਤ ਸਾਰੀਆਂ ਚੀਜ਼ਾਂ ਤੋਂ ਬਚ ਕੇ ਨਿਕਲਣਾ ਪੈਂਦਾ, ਫਿਰ ਉਹਨੂੰ ਸਾਰਾ ਸਮਾਜ ਦਾ ਧਿਆਨ ਰੱਖਣਾ ਪੈਂਦਾ, ਵੀ ਮੇਰੇ ਕੋਈ ਕਿਸੇ ਇਸ ਗੱਲ ਦੇ ਨਾਲ ਕੋਈ ਸਮਾਜ 'ਚ ਕੁਛ ਇੱਦਾਂ ਦਾ ਗਲਤ ਮੈਸੇਜ ਨਾ ਜਾਵੇ, ਠੀਕ ਹੈ, ਜਿਹੜਾ ਗੀਤਕਾਰ ਅੱਛਾ ਲਿਖਣ ਵਾਲਾ। ਤਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਗੀਤਕਾਰ ਕਲਾਕਾਰ ਤੋਂ ਵੱਡਾ ਹੁੰਦਾ, ਇਹ ਮੇਰਾ ਮੰਨਣਾ, ਬਾਕੀ ਆਪੋ ਆਪਣੀ ਸਭ ਦੀ ਸੋਚ ਹੈ, ਅਤੇ ਇਹ ਮੇਰਾ ਮੰਨਣਾ ਕਿ ਗੀਤਕਾਰ ਕਲਾਕਾਰ ਤੋਂ ਵੱਡਾ, ਪਹਿਲਾਂ ਗੀਤ ਫਿਰ ਉਹਦੀ ਤਰਜ਼ ਬਣਾਉਂਦਾ ਕੰਪੋਜ਼ਰ, ਫਿਰ ਉਹਨੂੰ ਗਾਉਂਦਾ ਕਲਾਕਾਰ। ਮੇਰੇ ਇੱਕ ਹੋਰ ਤੁਹਾਡੇ ਵਾਂਗੂ ਅੱਛੇ ਮਿੱਤਰ ਨੇ ਮੇਰੇ ਉਹ ਜੀ ਜੀ, ਔਰ ਮੇਰੇ ਬੜੇ ਭਾਈ ਸਾਹਿਬ ਨੇ ਅਖਤਰ ਅਲੀ ਮਤੋਈ ਸਾਹਿਬ ਜੀ, ਅਤੇ ਪਿਛਲੇ ਦਿਨੀ ਮੇਰੇ ਕੋਲ ਆਏ ਸੀ ਤਾਂ ਉਹ ਇਸੇ ਟੌਪਿਕ 'ਤੇ ਆਪਾਂ ਗੱਲ ਕਰ ਰਹੇ ਸੀ ਜੀ ਜੀ, ਅਤੇ ਮੈਨੂੰ ਕਹਿੰਦੇ ਬਈ ਸ਼ਰਨਜੀਤ ਭਾਅ ਜੀ ਬਈ ਠੀਕ ਹੈ, ਗਵੱਈਏ ਬਹੁਤ ਸਾਰੇ ਅੱਛੇ ਨੇ ਮਾੜੇ ਵੀ ਨੇ, ਚਲੋ ਠੀਕ ਹੈ, ਪਰ ਜਿੰਨਾ ਚਿਰ ਲਫ਼ਜ਼ ਨਹੀਂ ਮਿਲਦੇ ਤਾਂ ਕਿੰਨਾ ਚਿਰ ਕਰੀ ਜਾਊਗਾ, ਅਲਾਪ ਕਿੰਨਾ ਚਿਰ ਅਲਾਪ ਲਾਈ ਜਾਊਗਾ। ਸੰਗੀਤ ਦੀ ਜਿਹੜੀ ਇੱਕ ਪਰਿਭਾਸ਼ਾ ਉਹਦੇ 'ਚ ਕਿ ਤਿੰਨ ਭਾਗਾਂ 'ਚ ਸੰਗੀਤ ਨੂੰ ਵੰਡਿਆ ਗਿਆ, ਵੰਡਿਆ ਗਿਆ ਨਾ, ਗਾਇਨ, ਵਾਦਨ ਅਤੇ ਨ੍ਰਿਤ ਜੀ। ਸਭ ਤੋਂ ਉੱਤਮ ਗਾਇਨ ਨੂੰ ਮੰਨਦੇ ਆ, ਕਿਉਂ? ਕਿਉਂਕਿ ਗਾਉਣ ਦੇ ਅੰਡਰ ਹੈ ਔਰਕੈਸਟਰਾ, ਤੇ ਔਰਕੈਸਟਰਾ ਦੇ ਅੰਡਰ ਹੈ ਡਾਂਸ, ਜਿੰਨਾ ਚਿਰ ਕੋਈ ਰਿਦਮ ਹੀ ਨਹੀਂ ਹੈ ਤੇ ਬੰਦਾ ਡਾਂਸ ਕਿੱਦਾਂ ਕਰੂਗਾ, ਬਿਲਕੁਲ ਠੀਕ, ਰਿਦਮ ਤਾਂ ਚਾਹੀਦੀ ਹੈ, ਤੇ ਰਿਦਮ ਕੱਲੀ ਕਿੰਨਾ ਕੁ ਚਿਰ ਵੱਜਦੀ ਹੈ ਜੇ ਨਾਲ ਗਾਉਣ ਨਹੀਂ ਹੈਗਾ, ਨਾਲ ਗਾਇਕੀ ਨਹੀਂ ਹੈਗੀ, ਹਨਾ, ਤੇ ਪਰ ਇਹ ਹੈ ਕਿ ਜੇ ਤੁਸੀਂ ਬੋਲ ਗਾਉਣੇ ਆ ਫਿਰ ਬੋਲ ਤਾਂ ਲਿਖਣ ਵਾਲਾ ਵੱਡਾ ਹੋ ਗਿਆ, ਉਹਨੂੰ ਕੰਪੋਜ਼ ਤਾਂ ਬਾਅਦ 'ਚ ਕਰਨਾ ਆਪਾਂ, ਇਸ ਕਰਕੇ ਗੀਤਕਾਰ ਨੂੰ ਮੇਰੇ ਹਿਸਾਬ ਨਾਲ ਗੀਤਕਾਰ ਵੱਡਾ ਹੈ ਗਾਉਣ ਵਾਲੇ। ਜਦੋਂ ਬੰਦਾ ਇੱਕ ਬਹੁਤ ਬੜਾ ਨਾਂ ਬਣ ਗਿਆ ਇੱਕ ਵਾਰੀ ਨਾ ਜੀ, ਸਥਾਪਿਤ ਕਲਾਕਾਰ ਬਣ ਗਿਆ, ਉਸ ਮੁਕਾਮ 'ਤੇ ਜਾ ਕੇ ਜਦੋਂ ਬੰਦਾ ਕੋਈ ਕੋਈ ਗਵੱਈਆ ਕਿਸੇ ਦੀ ਸਤਰਾਂ ਚੋਰੀ ਕਰ ਰਿਹਾ ਤਾਂ ਮਨ ਪਲੀਤ ਨਹੀਂ ਹੁੰਦਾ ਉਦੋਂ? ਜੇ ਚੋਰੀ ਕਰਦਾ ਤਾਂ ਮਤਲਬ ਅੱਛੀ ਗੱਲ ਨਹੀਂ ਹੈ, ਕਿਸੇ ਦੀਆਂ ਸਤਰਾਂ ਚੋਰੀ ਕਰਨੀਆਂ ਬਿਲਕੁਲ ਅੱਛੀ ਗੱਲ ਨਹੀਂ ਹੈ, ਇਕੱਲੀ ਸਤਰਾਂ ਨਹੀਂ ਫਿਰ ਕੰਪੋਜੀਸ਼ਨ ਵੀ ਨਾਲ, ਕੰਪੋਜੀਸ਼ਨ ਵੀ ਚੁੱਕ ਲੈਂਦੇ ਨੇ, ਕੰਪੋਜੀਸ਼ਨ ਵੀ, ਪਰ ਇਹ ਅੱਛੀ ਗੱਲ ਨਹੀਂ ਹੈ। ਬਟ ਇਹ ਹੈ ਕਿ ਜਿਹਦੀ ਚੋਰੀ ਕੀਤੀ ਹੈ ਉਹਦਾ ਹੋਰ ਵੀ ਜਵਾਬ ਹੈ ਕਿ ਮੰਨ ਲਓ ਮੈਂ ਤੁਹਾਡੇ ਘਰੋਂ ਕੁਛ ਚੋਰੀ ਕਰ ਰਿਹਾ, ਉਹ ਚੋਰੀ ਤਾਂ ਹੀ ਕਰੂੰਗਾ ਨਾ ਜੇ ਤੁਹਾਡੇ ਕੋਲ ਹੈਗਾ, ਜਿਹਦੇ ਕੋਲ ਕੁਛ ਹੋਊ ਉਹਦੇ ਤੋਂ ਚੋਰੀ ਹੋਊ। ਜਦੋਂ ਇਹ ਵਿਵਾਦ ਛਿੜਿਆ ਸੀ ਤੇ ਮੈਂ ਲੋਕਾਂ ਦੇ ਕਮੈਂਟ ਪੜ੍ਹੇ ਆ, ਉਹ ਕਹਿੰਦੇ ਅੱਛੀ ਚੀਜ਼ ਚੋਰੀ ਕੀਤੀ ਇਹ 'ਚ ਕੀ ਗੱਲ ਹੋ ਗਈ, ਕਹਿੰਦੇ ਦਾਤ ਵਧੀਆ ਹੋਏਗਾ, ਪਰ ਅੱਛੀ ਚੀਜ਼ ਤੁਸੀਂ ਚੋਰੀ ਕੀਤੀ ਠੀਕ ਹੈ, ਪਰ ਉਹ ਜੇ ਤੁਸੀਂ ਦੱਸਦੇ ਹੋ ਵੀ ਮੈਂ ਫਲਾਣੇ ਥਾਂ ਤੋਂ ਇਹ ਪੜ੍ਹੀ ਹੈ ਜਾਂ ਫਲਾਣੇ ਥਾਂ ਤੋਂ ਇਹ ਚੀਜ਼ ਲਿਖੀ ਹੈ, ਠੀਕ ਹੈ, ਕਿੰਨੇ ਹੀ ਗਾਣੇ ਨੇ, ਆਪਾਂ ਕਿਸੇ ਉਸ ਗੱਲ 'ਚ ਨਹੀਂ ਜਾਂਦੇ, ਬਹੁਤ ਸਾਰੇ ਐਸੇ ਗਾਣੇ ਨੇ ਜਿਨ੍ਹਾਂ ਦਾ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਕਿਹਦਾ ਲਿਖਿਆ ਹੈ, ਕਿਹਦਾ ਗਾਇਆ ਹੋਇਆ, ਕਿਹਦੀ ਕੰਪੋਜੀਸ਼ਨ ਹੈ, ਠੀਕ ਹੈ, ਅਤੇ ਪਰ ਉਹਨੂੰ ਲੋਕ ਆਪਣੇ ਨਾਮ ਹੀ ਠੀਕ ਰਿਕਾਰਡ ਕਰਵਾ ਰਹੇ ਨੇ, ਕਰਵਾ ਚੁੱਕੇ ਨੇ, ਬਹੁਤ ਸਾਰੇ ਚੱਲ ਵੀ ਗਏ ਨੇ ਗਾਣੇ, ਚੱਲ ਗਏ ਨੇ, ਪਤਾ ਵੀ ਨਹੀਂ ਹੈ ਆਮ ਲੋਕਾਂ ਨੂੰ, ਪਤਾ ਵੀ ਹੈ ਨਹੀਂ
ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਨਾ, ਚੱਲੀ ਜਾਂਦਾ ਸਿਸਟਮ ਜਿਹਾ ਇੱਕ ਦੂਜੇ ਦੀ, ਇਹ ਸ਼ੋਹਰਤ ਦੀ ਇੱਕ ਮਤਲਬ ਦੌੜ ਜਿਹੀ ਲੱਗੀ ਸ਼ਾਇਦ ਵੀ ਮੈਂ ਗੀਤ ਗਾ ਲਾਂ, ਹੈ ਨਾ, ਉਹਨੂੰ ਚੰਗੀ ਲੱਗੀ ਹੋਊਗੀ ਉਹਨੇ ਗਾਤੀ ਔਰ ਉਹ ਹਿੱਟ ਹੋ ਗਿਆ ਨਾ ਕਿ ਨਹੀਂ। ਜੀ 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 ਬਿਲਕੁਲ ਬਿਲਕੁਲ ਹੈ ਨਾ। ਅਤੇ ਸੰਗੀਤ ਫਿਰ ਅਸਲ 'ਚ ਇਹਦਾ ਰੂਪ ਚੇਂਜ ਹੋ ਗਿਆ, ਮੈਂ ਪਹਿਲਾਂ ਦੱਸਿਆ ਕਿ ਬਦਲਾਅ ਹੈ, ਬਦਲਾਅ ਚੱਲਦਾ ਰਹਿੰਦਾ ਹੈ, ਠੀਕ ਹੈ। ਜਿੱਦਾਂ ਸਰਦੂਲ ਭਾਅ ਜੀ ਅਕਸਰ ਕਹਿੰਦੇ ਹੁੰਦੇ ਸੀ ਕਿ ਬਹੁਤ ਸਾਰੇ ਆਰਟਿਸਟ ਐਸੇ ਨੇ ਜਿਹਨਾਂ ਨੂੰ ਅਸੀਂ ਪਿੱਛੇ ਛੱਡ ਕੇ ਆਏ ਹਾਂ, ਅਤੇ ਬਹੁਤ ਸਾਰੇ ਆਉਣਗੇ ਜਿਹਨਾਂ ਨੇ ਸਾਨੂੰ ਪਿੱਛੇ ਛੱਡ ਕੇ ਜਾਣਾ। ਬਿਲਕੁਲ ਠੀਕ ਆ, ਚੱਲਦੇ ਰਹਿਣ। ਬਦਲਾਅ ਦੀ ਗੱਲ ਕੀਤੀ, ਇੱਕ ਬਦਲਾਅ 'ਚ ਤੁਸੀਂ ਵੀ ਸ਼ਾਮਿਲ ਸੀ। ਬਦਲਾਅ, ਮੈਂ ਸੰਗੀਤ ਦੀ ਬਦਲਾਅ ਦੀ ਗੱਲ ਕਰ ਰਿਹਾ। ਨਹੀਂ, ਮੈਂ ਦੂਜੇ ਬਦਲਾਅ ਦੀ ਕਰ ਰਿਹਾ। ਤੁਸੀਂ ਦੂਜਾ ਬਦਲਾਅ ਕਿਹੜਾ? ਪੰਜਾਬ ਸਰਕਾਰ ਦੀ ਸਰਕਾਰ ਲਿਆਉਣੀ, ਤੁਸੀਂ ਬੜਾ ਅਹਿਮ ਰੋਲ ਅਦਾ ਕੀਤਾ। ਤੁਹਾਡੇ ਮਿੱਤਰ ਭਗਵੰਤ ਮਾਨ ਹੋਣੀ ਜਿਹੜੇ ਸੀ ਐਮ ਸਾਡੇ ਪੰਜਾਬ ਦੇ ਨੇ, ਜੀ ਜੀ ਜੀ, ਉਹਨਾਂ ਦੀ ਕੰਪੇਨਿੰਗ ਤੁਹਾਡਾ ਬੜਾ ਵੱਡਾ ਹੱਥ ਰਿਹਾ। ਹਾਂਜੀ, ਮੇਰੇ ਬਹੁਤ ਮੇਰੇ ਵੱਡੇ ਭਾਈ ਸਾਹਿਬ ਨੇ, ਮੇਰੇ ਬਹੁਤ ਪਿਆਰੇ ਦੋਸਤ ਨੇ, ਅਤੇ ਅਸੀਂ ਪੰਜਾਬ ਦੀ ਖਾਤਰ ਉਹਨਾਂ ਦੇ ਨਾਲ ਤੁਰੇ ਹਾਂ, ਅਤੇ ਦੋਸਤੀ ਦੀ ਖਾਤਰ ਉਹਨਾਂ ਦੇ ਨਾਲ ਤੁਰੇ ਹਾਂ, ਅਤੇ ਹਾਲੇ ਤੱਕ ਵੀ ਉਹਨਾਂ ਦੇ ਨਾਲ। ਜਦੋਂ ਹੁਣ ਚੋਣਾਂ ਹੋਈਆਂ, ਹਾਂਜੀ, ਤੁਹਾਡੀ ਜਿਹੜੀ ਦੋਸਤੀ ਸੀ ਉਹ ਕਲਾਕਾਰ ਤੱਕ ਹੀ ਸੀਮਤ ਸੀ ਜਾਂ ਸਿਆਸਤ ਤੱਕ ਵੀ ਪੜ ਗਈ ਹੈ? ਨਹੀਂ, ਮੈਂ ਸਿਆਸਤ ਵਿੱਚ ਨਹੀਂ ਹੈਗਾ, ਮੈਂ ਤਾਂ ਐਜ਼ ਏ ਆਰਟਿਸਟ, ਐਜ਼ ਏ ਦੋਸਤ, ਜਿੱਦਾਂ ਹੁਣ ਸਾਡੇ ਦੋਸਤ ਕਰਮਜੀਤ ਅਨਮੋਲ ਨੂੰ ਟਿਕਟ ਮਿਲੀ ਸੀ, ਮੇਰੇ ਹਲਕੇ ਤੋਂ ਮਿਲੀ ਸੀ ਨਾ ਜੀ, ਅਤੇ ਐਜ਼ ਏ ਦੋਸਤ ਅਤੇ ਐਜ਼ ਏ ਕਲਾਕਾਰ ਭਰਾ ਜਿਹਦੇ ਨਾਲ ਤੁਰੇ ਹਾਂ, ਅਤੇ ਪੂਰੀ ਉਹਦੀ ਸਪੋਰਟ ਕੀਤੀ ਹੈ। ਜਦੋਂ ਭਗਵੰਤ ਮਾਨ ਹੁਣੀ ਸੀ ਐਮ ਨਹੀਂ ਬਣੇ ਸੀ, ਜੀ ਜੀ, ਉਦੋਂ ਤੁਹਾਡੇ ਰਿਸ਼ਤੇ ਕੁਝ ਹੋਰ ਹੋਣਗੇ, ਮੇਲ ਮਿਲਾਪ ਵੀ ਬਹੁਤ ਨੇੜਤਾ ਹੁੰਦਾ, ਉਸ ਤੋਂ ਹੁਣ ਤੁਹਾਨੂੰ ਕਦੀ ਮਿਲਿਆ? ਹਾਂ ਬਿਲਕੁਲ, ਸਾਡਾ ਪਿਆਰ ਉਵੇਂ ਹੀ ਹੈ, ਬਟ ਇਹ ਹੈ ਕਿ ਹੁਣ ਉਹਨਾਂ ਦੀ ਜ਼ਿੰਮੇਵਾਰੀ ਬਹੁਤ ਹੈ। ਅਸੀਂ ਤਾਂ ਕਈ ਵਾਰੀ ਬੜੇ ਇੱਦਾਂ ਆਪਾਂ ਘਰ 'ਚ ਕਈ ਵਾਰੀ ਪਰੇਸ਼ਾਨ ਹੋ ਜਾਂਦੇ, ਆਪਾਂ ਪੂਰੀ ਫੈਮਿਲੀ ਨੂੰ ਸੰਭਾਲਣਾ ਔਖਾ ਹੋ ਜਾਂਦਾ, ਅਤੇ ਇੱਕ ਮਤਲਬ ਹੈੱਡ ਆਫ ਦੀ ਸਟੇਟ ਨੇ, ਹੈ ਨਾ, ਅਤੇ ਅਸੀਂ ਆਪਣੇ ਉਹਨਾਂ ਦੇ ਸਮਝ ਸਕਦੇ ਹਾਂ ਕਿ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ, ਉਹਨਾਂ ਦੀਆਂ ਕਿੰਨੇ ਵੱਡੇ ਕੰਮ ਨੇ। ਪੱਕ ਪੂਰ ਰਹੇ ਹੋ? ਹੈਂਜੀ, ਪੱਕ ਪੂਰ ਰਹੇ ਹੋ? ਨਹੀਂ, ਮੈਂ ਤਾਂ ਸਰਿਆਮ ਕਿਹਾ ਜੀ, ਮੈਂ ਪੱਕ ਪੂਰਦਾ ਉਹਨਾਂ ਦਾ, ਇੱਕ ਦੋਸਤੀ ਦੇ ਨਾਤੇ ਪੱਕ ਪੂਰ ਰਹੇ ਹੋ? ਹਾਂ। ਪੰਜਾਬ ਦੇ ਲੋਕਾਂ ਦਾ ਕੀ ਹਾਲ ਆ? ਬਾਕੀ ਪੋਲੀਟੀਕਲੀ ਮੈਨੂੰ ਪੋਲਿਟਿਕਸ ਦਾ ਮੈਨੂੰ ਨਹੀਂ ਬਹੁਤਾ ਗਿਆਨ ਕਿ ਕਿੱਥਾਂ ਕਿੱਦਾਂ ਕੀ ਹੋ। ਲੋਕਾਂ ਦੇ ਮਨਾਂ 'ਚ ਤਾਂ ਹੈ ਨਾ ਸਿਕੰਦਰ ਸਲੀਮ, ਕਰਮਜੀਤ ਮੋਹਲ ਹੋਣੀ ਭਗਵੰਤ ਮਾਨ ਦੀ ਗੱਡੀ ਦੇ ਉੱਪਰ ਬੈਠੇ ਨੇ ਔਰ ਕੰਪੇਨਿੰਗ ਕਰ ਰਹੇ ਨੇ, ਇੱਕ ਛਾਪ ਆ ਜਾਂਦੀ ਲੋਕਾਂ ਦੇ ਚਿਹਰੇ ਮਨਾਂ 'ਚ, ਚੱਲ ਜਾਂਦੀ ਹੈ ਇਹਨਾਂ ਨੇ ਕੰਪੇਨਿੰਗ ਨਾਲ ਕੀਤੀ ਹੈ ਨਾ। ਹੁਣ ਲੋਕ ਸਾਨੂੰ ਪੁੱਛਦੇ ਆ ਵੀ 2.5 ਸਾਲਾਂ 'ਚ ਕੀ ਬਦਲਾਅ ਕੀਤਾ ਤੁਸੀਂ? ਨਹੀਂ ਦੇਖੋ, ਬਦਲਾਅ ਤਾਂ ਹੌਲੀ ਹੌਲੀ, ਕੁਛ ਚੀਜ਼ ਦਾ ਬਦਲਾਅ ਹੌਲੀ ਹੌਲੀ, ਜਿਹਦੀ ਮੈਂ ਪਹਿਲਾਂ ਗੱਲ ਕਰਕੇ ਹਟੇ ਹਾਂ, ਸੰਗੀਤ ਦੀ, ਸੰਗੀਤ 'ਚ ਬਦਲਾਅ ਕਿੰਨੇ ਟਾਈਮ 'ਚ ਆਇਆ? ਪੰਜਾਬ ਦੇ ਲੋਕਾਂ ਨੂੰ ਇੱਦਾਂ ਕਹਿ ਰਿਹਾ ਨਹੀਂ, ਪਰ ਕਿਸੇ ਵੀ ਚੀਜ਼ ਨੂੰ ਟਾਈਮ ਲੱਗਦਾ। ਜਿੰਨਾ ਕੁ ਅਸੀਂ ਮਾਨ ਸਾਹਿਬ ਨੂੰ ਜਾਣਿਆ, ਜਿੰਨਾ ਕੁ ਅਸੀਂ ਮਿਲਦੇ ਹਾਂ, ਉਹ ਬਹੁਤ ਅੱਛੇ ਇਨਸਾਨ ਨੇ। ਹੁਣ ਤੁਸੀਂ ਅਪੀਲ ਕਰ ਰਹੇ ਹੋ ਵੀ ਇੱਕ 5 ਸਾਲ ਹੋਰ ਦਿੱਤੇ ਜਾਣ, ਟਾਈਮ ਲੱਗਦਾ ਹੈ ਨਾ। ਉਹ ਲੋਕ ਜਾਣਦੇ ਆ, ਜੇ ਲੋਕਾਂ ਦਾ ਫੈਸਲਾ, ਲੋਕਾਂ ਦਾ ਫੈਸਲਾ ਦੇ ਦਿੱਤਾ ਕਿ MP ਜਦੋਂ MP ਦੀ ਚੋਣ ਹੋਈ ਹੈ ਜੀ। ਨਹੀਂ ਨਹੀਂ, ਇਹ ਤਾਂ ਬਿਲਕੁਲ ਆਪਣੀ ਜਿਹੜੀ ਇੰਟਰਵਿਊ ਪੋਲੀਟੀਕਲ ਨਹੀਂ ਹੋਣੀ ਚਾਹੀਦੀ। ਦੇਖੋ, ਮੈਂ ਕਲਾਕਾਰ ਹਾਂ, ਤੁਸੀਂ ਮੇਰੇ ਨਾਲ ਕਲਾਕਾਰਾਂ ਨਾਲ ਗੱਲ ਕਰ ਰਹੇ ਹੋ। ਤੁਹਾਡੀ ਦੋਸਤੀ ਦੀ ਮੈਂ ਗੱਲ ਕਰ ਰਿਹਾ। ਹਾਂ ਨਹੀਂ, ਦੋਸਤੀ ਆਪਣੀ ਹੈਗੀ ਨਾ। ਸਵਾਲ ਤੁਸੀਂ ਸ਼ੁਰੂ ਕੀਤਾ ਬਦਲਾਅ ਦੀ ਗੱਲ ਆਪਾਂ ਕਰ ਰਹੇ ਸੀ, ਤਾਂ ਮੇਰੇ ਜ਼ਿਹਨ 'ਚ ਆ ਗਿਆ ਵੀ ਉਹ ਮੇਰੇ ਤਸਵੀਰ ਮੇਰੇ ਜ਼ਿਹਨ 'ਚ ਆ ਗਈ ਨਾ, ਤੁਸੀਂ ਗੱਡੀ ਦੇ ਉੱਪਰ ਬੈਠੇ ਹੋ। ਹਾਂ ਬਿਲਕੁਲ, ਅਸੀਂ ਉਹਨਾਂ ਦੇ ਨਾਲ ਸਾਥ ਦਿੱਤਾ, ਉਹਨਾਂ ਦੇ ਨਾਲ ਉਹਨਾਂ ਦੇ ਸੀਐਮ ਬਣਨ ਤੋਂ ਬਾਅਦ ਕਦੀ ਮੁਲਾਕਾਤ ਹੋਈ ਤੁਹਾਡੀ? ਹਾਂਜੀ ਹਾਂਜੀ ਬਿਲਕੁਲ, ਮੈਂ ਪ੍ਰੋਗਰਾਮ ਵੀ ਕੀਤਾ ਸੀ ਐਮ ਹਾਊਸ 'ਚ। ਅੱਛਾ, ਹਾਂਜੀ।
ਨੇ ਉਹਨਾਂ ਨੂੰ ਤੁਸੀਂ ਕੁਝ ਮਤਲਬ ਅਰਾਈਵ ਕਰ ਦਿੱਤੀ ਹੈ ਵੀ ਯਾਰ ਪੰਜਾਬ ਦੇ ਲੋਕ ਦੁਖੀ ਨੇ? ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੰਨਾ ਟਾਈਮ ਹੀ ਨਹੀਂ ਹੈ ਉਹਨਾਂ ਕੋਲ ਬੈਠਣ ਦਾ ਨਾ ਕਿਸੇ ਬੈਠੀ। ਹਾਂ ਜੀ, ਕਦੇ ਸਾਡੇ ਅਸੀਂ ਦੋਸਤ ਇਕੱਠੇ ਬੈਠੇ ਤਾਂ ਹਾਂ, ਵੈਸੇ ਗਾਏ ਬਗਾਏ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ ਫੋਨ 'ਤੇ ਨਾ, ਅਤੇ ਜੋ ਜਿੰਨੀ ਕੁ ਸਾਨੂੰ ਹੈ ਸਮਝ ਜਿੱਦਾਂ, ਅਤੇ ਉਹਦੇ ਮੁਤਾਬਕ ਅਸੀਂ ਗੱਲ ਕਰਦੇ ਵੀ ਹਾਂ ਵੀ ਇੱਦਾਂ ਹੋਣਾ ਚਾਹੀਦਾ ਆਹ ਚੀਜ਼ ਨੂੰ ਨਾ, ਕਿਉਂਕਿ ਕੁਛ ਚੀਜ਼ਾਂ ਸਾਡਾ ਜੋ ਬਣਦਾ ਦੱਸਣ 'ਤੇ ਦੱਸਦੇ ਵੀ ਹਾਂ, ਅਤੇ ਉਹ ਕਰ ਵੀ ਰਹੇ ਨੇ, ਠੀਕ ਹੈ। ਬਾਕੀ ਜਿਹੜਾ ਇਹ ਸਰਕਾਰ ਦਾ ਅਤੇ ਲੋਕਾਂ ਦਾ ਜਿਹੜਾ ਰਿਸ਼ਤਾ ਹੈ ਉਹਦੇ 'ਚ ਮੈਂ ਕੋਈ ਨਹੀਂ ਕਿ ਮੈਂ ਉਹਨਾਂ ਵੱਲੋਂ ਪੱਖ ਪੂਰ ਰਿਹਾ ਉਹਨਾਂ ਦਾ, ਨਹੀਂ। ਉਹ ਸਾਡੇ ਮੇਰੇ ਇਕੱਲੇ ਦੇ ਸੀਐਮ ਨਹੀਂ ਹੈਗੇ, ਪੂਰੀ ਸਟੇਟ ਦੇ ਸੀਐਮ, ਪੰਜਾਬ ਦੇ ਸੀਐਮ। ਹਾਂ, ਉਹ ਲੋਕ ਉਹਨਾਂ ਨੂੰ ਜੇ ਕੋਈ ਉਹ ਉਹਨਾਂ ਦੇ ਪੱਖ ਦੀ ਗੱਲ ਨਹੀਂ ਕਰਦੇ ਜਾਂ ਉਹਨਾਂ ਦੇ ਕੰਮ ਨਹੀਂ ਹੋ ਰਹੇ ਜਾਂ ਜੋ ਵੀ ਹੈ ਉਹ ਕਹਿ ਸਕਦੇ ਨੇ। ਮੈਂ ਪੰਜਾਬ ਦੇ ਲੋਕਾਂ ਦੇ ਨਾਲ ਹਾਂ ਇਸ ਵਾਸਤੇ, ਜਿੱਥੇ ਕਿਤੇ ਕਹਿਣਾ ਬਿਲਕੁਲ ਕਹਿਣਾ ਚਾਹੀਦਾ। ਤੁਹਾਨੂੰ ਲੱਗਦਾ ਕਿ ਕਰਮਜੀਤ ਅਨਮੋਲ ਉਹਨਾਂ ਨੂੰ ਚੁਣ ਲੈਣਾ ਚਾਹੀਦਾ ਸੀ ਨਿੱਜੀ ਤੌਰ 'ਤੇ? ਨਹੀਂ, ਇਹ ਮਤਲਬ ਉਹਨਾਂ ਦਾ ਨਿੱਜੀ ਫੈਸਲਾ, ਮੈਂ ਇਹਦੇ ਬਾਰੇ ਮੈਂ ਤੁਹਾਨੂੰ ਮੈਨੂੰ ਪੋਲੀਟੀਕਲੀ ਕੁਛ ਨਹੀਂ ਇਹਦੇ ਬਾਰੇ ਨੌਲੇਜ, ਸਮਝ ਨਹੀਂ ਹੈਗੀ। ਹਾਂਜੀ, ਮੈਨੂੰ ਤਾਂ ਦੋਸਤਾਂ, ਉਹ ਮੇਰੇ ਦੋਸਤ ਨੇ, ਸਾਡੀ ਗੱਲ ਹੁੰਦੀ ਹੈ, ਰੋਜ਼ ਹੁੰਦੀ ਹੈ, ਕਿਉਂਕਿ ਮੈਂ ਸਮਝਦਾ ਕਿ ਉਹ ਅੱਛੇ ਗਵੱਈਏ ਨੇ ਔਰ ਅੱਛੇ ਕਲਾਕਾਰ ਨੇ, ਅਦਾਕਾਰ ਨੇ, ਉਹਨਾਂ ਨੇ ਇਸ ਸਿਆਪਾ 'ਚ ਪੈਣਾ ਨਹੀਂ ਚਾਹੀਦਾ। ਤੁਹਾਨੂੰ ਲੱਗਦਾ ਉਹਨਾਂ ਦਾ ਨਿੱਜੀ ਫੈਸਲਾ ਹੈ? ਉਹਨਾਂ ਦਾ ਨਿੱਜੀ ਫੈਸਲਾ, ਅਤੇ ਬਾਕੀ ਇਹ ਵੀ ਗੱਲ ਹੈ ਕਿ ਹੁਣ ਦੇਖੋ ਜੇ ਸਾਰੇ ਬੰਦੇ ਇੱਦਾਂ ਸੋਚਣ ਲੱਗ ਪੈਣ, ਠੀਕ ਹੈ, ਜੇ ਕਿਸੇ ਨੂੰ ਕੁਛ ਲੱਗਦਾ ਹੈ ਕਿ ਯਾਰ ਮੈਂ ਇੰਨਾ, ਉਹਨਾਂ ਦਾ ਇਹ ਜਵਾਬ ਸੀ ਕਰਮਜੀਤ ਦਾ, ਕਰਮਜੀਤ ਨੂੰ ਇੱਦਾਂ ਦੇ ਕੁਐਸਚਨ ਹੋਏ ਨੇ ਕਿ ਜਿਹੜੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਹੈ ਉਹਨੂੰ, ਇੱਕ ਆਮ ਘਰ ਦੇ ਬੱਚੇ ਤੋਂ ਐਡਾ ਵੱਡਾ ਸਟਾਰ ਬਣਾਇਆ ਹੈ, ਹੈ ਨਾ, ਅਤੇ ਉਹ ਕਹਿੰਦਾ ਕਿ ਯਾਰ ਮੈਂ, ਅਸੀਂ ਕੀਤੀ ਸੀ ਗੱਲ, ਅਸੀਂ ਇਹ ਗੱਲ ਕਰਮਜੀਤ ਨਾਲ ਵੀ ਕੀਤੀ ਸੀ ਕਿ ਯਾਰ ਤੇਰਾ ਵਧੀਆ ਚੱਲ ਰਿਹਾ ਸੀ ਵੀ ਤੁਸੀਂ ਇਹ ਕਿਉਂ ਫੈਸਲਾ ਲਿਆ, ਤਾਂ ਉਹਦਾ ਜਵਾਬ ਹੀ ਇਹ ਸੀ, ਸਿਆਪਾ ਲਿਆ। ਹਾਂ, ਅਸੀਂ ਉਹਦਾ ਜਵਾਬ ਹੀ ਇਹ ਸੀ ਕਿ ਯਾਰ ਜਿਹੜੇ ਲੋਕਾਂ ਨੇ ਮੈਨੂੰ ਇੰਨਾ ਕੁਛ ਦਿੱਤਾ ਹੈ ਅਤੇ ਜੇ ਅੱਜ ਮੈਂ ਕੁਛ ਉਹਦਾ ਮੁੱਲ ਮੋੜ ਸਕਦਾ ਤਾਂ ਮੈਨੂੰ ਤੁਰਨਾ ਚਾਹੀਦਾ। ਅਸੀਂ ਇਸੇ ਗੱਲ ਕਰਕੇ ਉਹਦੇ ਨਾਲ ਤੁਰੇ ਸੀ, ਅਸੀਂ ਕੰਪੇਨ ਦੇ ਵਿੱਚ ਵੀ ਗੱਲ ਕੀਤੀ ਹੈ ਕਿ ਟਿਕਟ ਲੈਣੀ ਉਹਦਾ ਨਿੱਜੀ ਫੈਸਲਾ ਨਾ, ਪਰ ਜਦੋਂ ਉਹਨੇ ਫੈਸਲਾ ਲਿਆ ਅਸੀਂ ਉਹਨੂੰ ਗੱਲ ਕਹੀ ਜ਼ਰੂਰ ਸੀ ਵੀ ਤੈਨੂੰ ਇਹ ਕਰਨਾ ਚਾਹੀਦਾ ਸੀ ਕਿ ਨਹੀਂ, ਤਾਂ ਉਹ ਕਹਿੰਦਾ ਯਾਰ ਵੀ ਲੋਕਾਂ ਨੇ ਮੈਨੂੰ ਜਦੋਂ ਇੰਨਾ ਪਿਆਰ ਦਿੱਤਾ ਤਾਂ ਮੇਰਾ ਵੀ ਕੋਈ ਫਰਜ਼ ਬਣਦਾ ਕਿ ਮੈਂ ਵੀ ਲੋਕਾਂ ਨੂੰ ਕੁਛ ਮੋੜਾਂ, ਤਾਂ ਇਸ ਗੱਲ ਕਰਕੇ ਸਾਨੂੰ ਅਸੀਂ ਉਹਦੀ ਇਸ ਗੱਲ ਨੇ ਸਾਨੂੰ ਕੀ ਲਿਆ, ਅਤੇ ਅਸੀਂ ਫਿਰ ਨਾਲ ਤੁਰੇ ਉਹਦੇ ਇਸ ਬਕਾਇਦਾ ਤੌਰ 'ਤੇ। ਇਹ ਗੱਲਾਂ ਹੁਣ ਛੱਡ ਦਈਏ ਪਾਸੇ, ਹੱਸ ਦਈਏ। ਹਾਂ, ਸਿਆਸਤ ਦੀਆਂ ਗੱਲਾਂ ਤਾਂ ਮੈਨੂੰ ਲੱਗਦਾ ਤੁਸੀਂ ਕੱਟ ਹੀ ਦਿਓ, ਇਹਦੇ ਕੱਟਾਂਗੇ ਤਾਂ ਨਹੀਂ, ਪੋਲੀਟੀਕਲ ਇੰਟਰਵਿਊ ਨਹੀਂ ਹੈ ਸਾਡੀ। ਨਹੀਂ ਨਹੀਂ, ਆਪਾਂ ਤਾਂ ਸਾਰੀ ਗੱਲ ਕਰ ਰਹੇ ਹਾਂ, ਆਪਾਂ ਤਾਂ ਕੋਈ ਇੰਟਰਵਿਊ ਦਾ ਤੁਹਾਡਾ ਕਰ ਹੀ ਨਹੀਂ ਰਿਹਾ, ਮੈਂ ਪਰਿਵਾਰਕ ਤੌਰ 'ਤੇ ਬੈਠੇ ਹਾਂ, ਆਪਾਂ ਤਾਂ ਦੋਨੇ ਭਰਾ ਬੈਠੇ ਹਾਂ। ਚਲੋ ਆਪਾਂ ਤੁਹਾਡਾ ਗੀਤ ਸੁਣਦੇ ਹਾਂ, ਦਿਲ ਕੁਰਬਾਨ ਹੋ ਜਾਂਦਾ। ਜਦੋਂ ਤੂੰ ਨਾ ਲਵੇਂ ਸਾਡਾ ਵੇ ਦਿਲ ਕੁਰਬਾਨ ਹੋ ਜਾਂਦਾ, ਆਪਣੇ ਆਪ ਤੇ ਸੱਜਣਾ ਅਸਾਨੂੰ ਮਾਣ ਹੋ ਜਾਂਦਾ। ਜਦੋਂ ਤੂੰ ਨਾ ਲਵੇਂ ਸਾਡਾ ਵੇ ਦਿਲ ਕੁਰਬਾਨ ਹੋ ਜਾਂਦਾ। ਮੈਨੂੰ ਯਾਦ ਹੈ ਤੁਸੀਂ ਮੇਰਾ ਗੀਤ ਹੂਕ ਕੰਪੋਜ਼ ਕੀਤਾ ਸੀ ਨਾ ਜੀ, ਉਹ ਗੀਤ ਬਹੁਤ ਲੋਕਾਂ ਕੋਲ ਕੰਪੋਜ਼ਨ ਲਈ ਗਿਆ ਸੀ, ਅਤੇ ਉਸ ਤੋਂ ਬਾਅਦ ਫਿਰ ਤੁਹਾਡੀ ਝੋਲੀ ਪਿਆ ਗੀਤ ਉਹ, ਅਤੇ ਤੁਸੀਂ ਅੱਛਾ ਕੰਪੋਜ਼ ਕਰਕੇ ਜਿਹੜਾ ਦਿੱਤਾ ਔਰ ਹੰਸ ਭਾਈ ਨੇ ਗਾਇਆ ਜੀ ਜੀ ਜੀ, ਉਦੋਂ ਤੁਹਾਨੂੰ ਮਤਲਬ ਕਿ ਕਿਵੇਂ ਲੱਗਿਆ ਜਦੋਂ ਅਮਦਾਸ ਜੀ ਨੇ ਤੁਹਾਨੂੰ ਕਿਹਾ ਵੀ ਹੰਸ ਭਾਈ ਨੇ ਗਾਉਣਾ ਹੈ? ਮੈਨੂੰ ਬੜਾ ਔਖਾ ਲੱਗਿਆ ਕਿ ਹੰਸ ਭਾਜੀ ਦੇ ਵਾਸਤੇ ਕੰਪੋਜ਼ ਕਰਨਾ, ਉਹ ਐਡਾ ਵੱਡਾ ਨਾਮ ਹੈ ਨਾ, ਬਹੁਤ ਵੱਡਾ ਨਾਮ, ਅਤੇ ਮੈਨੂੰ ਬਹੁਤ ਔਖਾ ਲੱਗਾ, ਪਰ ਮੈਂ ਕਿਹਾ ਵੀ ਕੋਈ ਨਹੀਂ
ਮੈਂ ਕਰਦਾ ਕੋਸ਼ਿਸ਼ ਅਤੇ ਉਹ ਐਸੀ ਮਤਲਬ ਗੱਲ ਬਣੀ ਕਿ ਉਹ ਮੈਂ ਇੱਕੋ ਹੀ ਕੰਪੋਜੀਸ਼ਨ ਕੀਤੀ ਸੀ ਜੀ, ਇੱਕੋ ਹੀ ਤਰਜ ਬਣਾਈ ਅਤੇ ਪਹਿਲੀ ਤਰਜ ਉਹਨਾਂ ਨੂੰ ਪਸੰਦ ਆ ਗਈ ਔਰ ਤੁਹਾਨੂੰ ਤਾਂ ਪਤਾ ਹੀ ਹੈ ਕਿ ਉਸ ਮੈਂ ਡੰਮੀ ਗਾ ਕੇ ਭੇਜੀ ਜਿਹੜੀ ਉਹ ਸ਼ੂਟ ਵੀ ਉਹਨੇ ਉਸੇ ਦਿਨ ਮੈਂ ਉੱਥੇ ਸੀਗਾ, ਮੈਂ ਡੰਮੀ ਦੇ ਸ਼ੂਟ ਹੋਇਆ ਤੁਹਾਡੇ ਕੋਲ ਕੀਤਾ ਔਰ ਤੁਹਾਡਾ ਬਕਾਇਦਾ ਸੀ ਨਾਮ ਵੀ, ਉਹ ਮੇਰੇ ਲਈ ਬੜੀ ਵੱਡੀ ਮਾਣ ਵਾਲੀ ਗੱਲ ਹੈ ਕਿ ਜਿਹਨਾਂ ਨੂੰ ਸੁਣ ਸੁਣ ਕੇ, ਜਿਹਨਾਂ ਦੀਆਂ ਫੋਟੋਆਂ ਪਰਸ 'ਚ ਰੱਖਦੇ ਹੁੰਦੇ ਸੀ ਵੀਰ ਕਦੇ ਮਿਲਾਂਗੇ, ਤਾਂ ਉਹ ਮੇਰੀ ਬਣਾਈ ਕੰਪੋਜੀਸ਼ਨ ਗਾ ਰਹੇ ਨੇ, ਮੇਰੇ ਲਈ ਇਸ ਤੋਂ ਵੱਡਾ ਅਵਾਰਡ ਕੀ ਹੋ ਸਕਦਾ? ਹੁਣ ਤੁਸੀਂ ਇਹ ਲੱਗਿਆ ਤਾਂ ਕਹਿੰਦੇ ਹੋ ਇੰਟਰਵਿਊ ਦੇ ਵਿੱਚ ਕਿ ਮੈਨੂੰ ਮੇਰਾ ਮਿਹਨਤ ਨਾ ਮਿਲਿਆ, ਦੇਖ ਲਓ ਅੱਛੀ ਗੱਲਬਾਤ ਹੈ। ਆਉਣ ਵਾਲੇ ਪ੍ਰੋਜੈਕਟ ਕਿਹੜੇ ਕਿਹੜੇ ਨੇ ਸਲੀਮ ਭਾਜੀ? ਆਉਣ ਵਾਲੇ ਜੀ, ਪਿੱਛੇ ਜੇ ਇੱਕ ਗੀਤ ਸਾਡਾ ਰਿਲੀਜ਼ ਹੋਇਆ ਸਬਰ ਜੀ, ਅਤੇ ਇੱਕ ਗੀਤ ਪਿੱਛੇ ਜੇ ਰਿਲੀਜ਼ ਹੋਇਆ ਡੀ ਸੀਰੀਜ਼ ਵੱਲੋਂ ਜੀ, ਚੰਨ ਮੇਰਿਆ। ਓਕੇ ਹਾਂਜੀ, ਅਤੇ ਸੁਣਾ ਸਕਦੇ ਕੁਛ ਸਦਰਾਂ ਚੰਨ ਮੇਰਿਆ? ਬਿਲਕੁਲ, ਔਰ ਚੰਨ ਮੇਰਿਆ ਗੀਤ ਦਾ ਜਿਹੜਾ ਟਾਈਟਲ ਹੈ ਚੰਨ ਮੇਰਿਆ, ਇਹ ਤੁਹਾਡਾ ਪਹਿਲਾਂ ਵੀ ਸ਼ਾਇਦ ਗੀਤ ਹੈ? ਪਹਿਲਾਂ ਵੀ ਟਾਈਟਲ ਚੰਨ ਮੇਰਿਆ ਆਇਆ ਸੀ। ਅਤੇ ਕਲੈਸ਼ ਨਹੀਂ ਕਰੂਗਾ ਭਾਅ ਜੀ ਇਹ? ਉਹ ਮਤਲਬ ਸਹੀ ਗੱਲ ਤਾਂ ਇਹ ਹੈ ਕਿ ਮੈਨੂੰ ਪਤਾ ਹੀ ਨਹੀਂ ਸੀ ਵੀ ਚੰਨ ਮੇਰਾ ਟਾਈਟਲ ਰੱਖ ਲਿਆ ਉਹਨਾਂ ਨੇ। ਅੱਛਾ ਹਾਂਜੀ, ਤੋ ਜਦੋਂ ਮੇਰੇ ਕੋਲ ਪਹੁੰਚਿਆ ਪੋਸਟਰ, ਉਹ ਕਹਿੰਦੇ ਹੁਣ ਤਾਂ ਭਾਅ ਜੀ ਚੜ ਗਿਆ। ਓਹੋ ਅੱਛਾ, ਮੈਂ ਚੜ ਗਿਆ। ਪਰ ਤੁਹਾਡਾ ਜਿਹੜਾ ਪਹਿਲਾ ਚੰਨ ਮੇਰਿਆ ਸੀ ਉਹ ਵੀ ਬਹੁਤ ਵਧੀਆ ਗੀਤ? ਹਾਂਜੀ, ਉਹ ਚੰਨ ਮੇਰਿਆ ਪਹਿਲਾਂ ਸੀ, ਉਹ ਹੰਬਲ ਤੋਂ ਆਇਆ ਸੀ ਅਤੇ ਇਹ ਗੀਤ ਚੰਨ ਮੇਰਿਆ ਜਿਹੜਾ ਟੀ ਸੀਰੀਜ਼ ਤੋਂ ਆਇਆ ਸੀ, ਅਤੇ ਉਹ ਥੋੜ੍ਹਾ ਬੀਟਸ ਬੜਾ ਥ੍ਰਿਲ ਵਾਲਾ ਗਾਣਾ ਸੀ, ਇਹ ਥੋੜ੍ਹਾ ਉਦਾਸ ਰੰਗ ਦਾ ਗੀਤ। ਅੱਛਾ ਹਾਂਜੀ, ਸੁਣਾਓ ਤਾਂ ਫਿਰ। ਚੰਨ ਮੇਰਿਆ ਹਏ, ਚੰਨ ਮੇਰੇ ਆਵੇ ਮੁੱਖ ਕਾਹਤੋਂ ਫੇਰਿਆ, ਚੰਨ ਮੇਰੇ ਆਵੇ ਮੁੱਖ ਕਾਹਤੋਂ ਫੇਰਿਆ, ਐਡਾ ਕੀ ਕਸੂਰ ਹੋ ਗਿਆ, ਇੰਨੀ ਦੂਰ ਤਾਂ ਵੇ ਚੰਨ ਵੀ ਨਹੀਂ ਹੋਣਾ, ਜਿੰਨਾ ਤੂੰ ਸਾਥੋਂ ਦੂਰ ਹੋ ਗਿਆ, ਹਏ ਇੰਨੀ ਦੂਰ ਤਾਂ ਵੇ ਚੰਨ ਵੀ ਨਹੀਂ ਹੋਣਾ, ਜਿੰਨਾ ਤੂੰ ਸਾਥੋਂ ਦੂਰ ਹੋ ਗਿਆ, ਚੰਨ ਮੇਰਿਆ ਹਏ। ਬਹੁਤ ਖੂਬ, ਬਹੁਤ ਖੂਬ। ਇਹ ਕਿੱਥੇ ਰਿਕਾਰਡ ਕਰਾਇਆ ਜੀ? ਇਹਦਾ ਮਿਊਜ਼ਿਕ ਕੀਤਾ ਜੀ ਲਿਲ ਬੋਏ, ਅੱਜ ਕੱਲ੍ਹ ਇੱਦਾਂ ਦੇ ਨਾਮ ਰੱਖਦੇ ਨੇ, ਸਾਡਾ ਸਿਮਰ ਹੈ ਅਤੇ ਉਹਨੂੰ ਲਿਟਲ ਬੋਏ ਦੇ ਨਾਮ ਨਾਲ ਉਹ ਮਿਊਜ਼ਿਕ ਕਰਦਾ ਜੀ, ਅਤੇ ਉਹਦਾ ਮਿਊਜ਼ਿਕ ਹੈ ਔਰ ਸੋਨੀ ਠੁੱਲੇਵਾਲ ਦਾ ਇਹ ਲਿਖਿਆ ਹੋਇਆ, ਸਰਦਾਰ ਫਿਲਮ ਨੇ ਇਹਦਾ ਵੀਡੀਓ ਕੀਤਾ। ਇਸ ਤੋਂ ਇਲਾਵਾ ਹੋਰ ਵੀ ਪ੍ਰੋਜੈਕਟ ਕੋਈ ਲਾਈਨ 'ਚ ਨੇ? ਹਾਂਜੀ, ਇੱਕ ਹੋਰ ਗੀਤ ਅਸੀਂ ਕੱਲ੍ਹ ਪਰਸੋਂ ਤੱਕ ਸ਼ੂਟ ਕਰਨ ਜਾਣਾ, ਹਰਿਦੁਆਰ ਚੱਲੇ ਅਸੀਂ ਸ਼ੂਟ ਕਰਨ ਵਾਸਤੇ, ਉਹ ਵੀ ਇੱਕ ਸਪੈਸ਼ਲ ਗੀਤ ਹੈ, ਅਸੀਂ ਸਪੈਸ਼ਲੀ ਜਗ੍ਹਾ ਚੁਣੀ ਹੈ। ਅੱਛਾ ਜੀ, ਇਸ ਸ਼ੂਟ ਅਸੀਂ ਹਰਿਦੁਆਰ ਕਰਨਾ। ਮੈਂ ਕਿਹਾ ਸ਼ਾਇਦ ਤੁਸੀਂ ਇਹ ਕਹੋਗੇ ਵੀ ਹਾਂਜੀ ਸ਼ਰਨਜੀਤ ਬੈਂਸ ਦਾ ਵੀ ਗੀਤ ਲਾਈਨ 'ਚ, ਤੁਸੀਂ ਸਾਤੋਂ ਕਿੱਥੇ ਗਵਾਉਂਦੇ? ਨਹੀਂ, ਮੋੜਵਾਂ ਜਵਾਬ ਆ ਗਿਆ। ਅਸੀਂ ਤਾਂ ਮੈਂ ਦੇਖੋ ਔਨ ਕੈਮਰਾ ਕਹਿ ਰਹੇ ਹਾਂ, ਤੁਸੀਂ ਸਾਤੋਂ ਗਵਾਉਂਦੇ ਨਹੀਂ ਆਉਂਦੇ ਗੀਤ, ਤੁਸੀਂ ਜਦੋਂ ਮਰਜ਼ੀ ਹੁਕਮ ਕਰੋ ਅਸੀਂ ਹਾਜ਼ਰ। ਠੀਕ ਹੈ, ਅਤੇ ਉਸ ਤੋਂ ਇਲਾਵਾ ਫਿਰ ਮਤਲਬ ਹੁਣ ਤੁਸੀਂ ਲਗਾਤਾਰ ਇਸ ਸਿਲਸਿਲੇ ਵਿੱਚ? ਬਿਲਕੁਲ, ਗਾਇਕੀ ਦਾ ਸਫ਼ਰ ਤੁਹਾਡਾ ਲਗਾਤਾਰ ਜਾ ਰਹੀ ਹੈ, ਬਚਪਨ ਤੋਂ ਜਾ ਰਹੀ ਹੈ, ਚੌਥੀ ਕਲਾਸ ਤੋਂ ਜਾ ਰਹੀ ਹੈ ਨਾ ਜੀ? ਜੀ ਜੀ। ਉਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਬਾਰੇ, ਜਿੱਦਾਂ ਹੁਣ ਤੁਸੀਂ ਤੁਹਾਡੀ ਸ਼ਾਦੀ ਹੋ ਗਈ, ਬੱਚੇ ਹੋ ਗਏ ਹੋਣਗੇ ਜੀ ਜੀ ਜੀ, ਅਤੇ ਕਿਵੇਂ ਮਾਹੌਲ ਰਹਿੰਦਾ ਪਰਿਵਾਰ ਦੇ ਵਿੱਚ, ਕੌਣ ਕੌਣ ਨੇ, ਕਿਵੇਂ ਮਾਹੌਲ ਰਹਿੰਦਾ ਜੀ? ਬਹੁਤ ਵੱਡਾ ਪਰਿਵਾਰ ਹੈ ਜੀ ਮੇਰਾ, ਮਾਤਾ ਜੀ ਨੇ, ਦੋ ਬ੍ਰਦਰ ਨੇ, ਫਿਰ ਉਹਨਾਂ ਦਾ ਪਰਿਵਾਰ ਅੱਗੇ, ਅਤੇ ਅੱਗੇ ਕਾਫੀ ਵੱਡੀ ਫੈਮਿਲੀ ਹੈ ਸਾਡੀ, ਹੈ ਨਾ, ਅਤੇ ਇੱਧਰ ਮੇਰੀ ਵਾਈਫ ਹੈ, ਮੇਰਾ ਬੇਟਾ ਹੈ ਆਗਾਜ਼, ਉਹਦਾ ਨਾਮ ਹੈ ਆਗਾਜ਼। ਹਾਂਜੀ, ਬਹੁਤ ਸੋਹਣਾ ਨਾਮ ਰੱਖਿਆ ਜੀ। ਅਤੇ ਬਸ ਬਹੁਤ ਸਾਡਾ ਖੁਸ਼ਗਵਾਰ ਮਾਹੌਲ ਹੈ, ਬਹੁਤ ਅੱਛਾ ਸਪੋਰਟਿਵ ਪਰਿਵਾਰ ਹੈ ਮੇਰਾ, ਅਤੇ ਬਹੁਤ ਮੈਨੂੰ
ਉਹਨਾਂ ਨੂੰ ਬੜਾ ਚਾਅ ਚੜ੍ਹਦਾ। ਮੈਂ ਤਾਂ ਇਹ ਕਹਾਂਗਾ ਕਿ ਮੇਰੇ ਸਾਰੇ ਪਿੰਡ ਨੂੰ ਬੜਾ ਚਾਅ ਚੜ੍ਹਦਾ ਜਦੋਂ ਮੇਰਾ ਕੋਈ ਵੀ ਗੀਤ ਆਉਂਦਾ ਨਾ, ਤਾਂ ਮੈਨੂੰ ਪਿੰਡੋਂ ਬੜੇ ਫੋਨ ਕਾਲ ਤੇ ਬਹੁਤ, ਮੈਨੂੰ ਬਹੁਤ ਪਿੰਡ ਦੇ ਲੋਕ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ। ਆਪਣੇ ਬੇਟੇ ਨੂੰ ਸਿਖਾ ਰਹੇ ਹੋ ਆਗਾਜ਼ ਨੂੰ ਕੁਛ ਕਿ ਨਹੀਂ? ਉਹਦੀ ਮਰਜ਼ੀ ਆ, ਉਹ ਕੀ ਬਣਨਾ ਚਾਹੁੰਦਾ ਹੈ। ਅੱਛਾ, ਹਾਂ, ਨਹੀਂ ਤੁਸੀਂ, ਤੁਹਾਡੇ ਵੱਲੋਂ ਕੋਈ ਪ੍ਰੈਸ਼ਰ ਨਹੀਂ? ਮੇਰੇ ਵੱਲੋਂ ਕੋਈ ਪ੍ਰੈਸ਼ਰ ਨਹੀਂ, ਜੋ ਬਣਨਾ ਚਾਹੁੰਦਾ ਉਹਦੀ ਆਪਦੀ ਮਰਜ਼ੀ ਹੈ। ਪਰ ਹੈ ਸੁਰੀਲਾ? ਹਾਂ, ਗਾ ਲੈਂਦਾ। ਗਾ ਲੈਂਦਾ? ਹਾਂਜੀ, ਗਾ ਲੈਂਦਾ, ਬਟ ਉਹਦਾ ਜ਼ਿਆਦਾ ਰੁਝਾਨ ਐਕਟਿੰਗ ਵਾਲੇ ਪਾਸੇ ਆ, ਅਤੇ ਉਹ ਗਾਉਂਦਾ ਵੀ ਹੈ, ਅਤੇ ਐਕਟਿੰਗ ਵਾਲੇ ਪਾਸੇ ਵੀ ਬਹੁਤ ਰੁਝਾਨ ਉਹਦਾ। ਮਤਲਬ ਉਹ ਦਿਨ ਤੁਰਿਆ ਹੋਇਆ? ਹਾਂ, ਉਹਦੀ ਮਰਜ਼ੀ ਆ, ਜੋ ਮਰਜ਼ੀ ਕਰੇ। ਪਿੱਛੇ ਜਿਹਾ ਉਹਨੇ ਇੱਕ ਐਡ ਵੀ ਸ਼ੂਟ ਕੀਤੀ ਸੀ। ਅੱਛਾ, ਹਾਂ, ਬੱਚੇ ਦਾ ਸੀਗਾ ਕਰੈਕਟਰ ਇੱਕ, ਅਤੇ ਫਿਰ ਇੱਕ ਨੂੰ ਫਿਲਮ ਦੀ ਵੀ ਆਈ ਸੀ ਔਫਰ। ਉਹ ਪੇਪਰ ਪੂਪਰ ਚੱਲਦੇ ਸੀ ਬੱਚਿਆਂ ਦੇ ਉਦੋਂ, ਕਦੇ ਨਹੀਂ ਪੇਪਰ ਚੱਲਦੇ। ਤੁਹਾਡੇ ਜਿਹੜਾ ਸਰਕਲ ਹੈ ਤੁਹਾਡਾ, ਦਰਸ਼ਨਜੀਤ ਹੋ ਗਿਆ, ਮਾਸ਼ਾ ਅਲੀ ਹੋ ਗਿਆ, ਜੀ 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 ਜੀ, ਲਵਜੀਤ ਹੋ ਗਿਆ, ਹਾਂ ਹਾਂ, ਇਹ ਸਾਡੇ ਸਾਰੇ ਤੁਹਾਡੇ ਸਰਕਲ ਦੇ ਲੋਕ? ਹਾਂ, ਸਾਡੇ ਸਾਡੇ ਸਾਰੇ, ਇਹ ਸਾਡਾ ਪਰਿਵਾਰ ਹੀ ਹੈ ਜੀ, ਪਰਿਵਾਰ ਹੀ ਇੱਕ ਤਰ੍ਹਾਂ ਸਾਡਾ ਪਰਿਵਾਰ। ਤੁਸੀਂ ਸਾਰੇ ਇਕੱਠੇ ਹੋਣੇ, ਕੀ ਗੱਲਾਂ ਹੁੰਦੀਆਂ ਤੁਸੀਂ? ਸਾਡੀਆਂ ਤਾਂ ਗਾਣੇ ਦੀ ਗੱਲਾਂ ਹੁੰਦੀਆਂ ਜੀ, ਕਿਉਂਕਿ ਮੈਨੂੰ ਇਹ ਲੱਗਦਾ ਵੀ ਹੈ ਕਿ ਜਿਹੜਾ ਤੁਹਾਡਾ ਫੀਲਡ ਹੈ, ਅਕਸਰ ਵੀ ਇੱਦਾਂ ਹੀ ਹੁੰਦਾ, ਅਤੇ ਵੀ ਜਿਹੜੇ ਫੀਲਡ ਵਾਲੇ ਤੁਸੀਂ ਦੋ ਬੰਦੇ ਮਿਲੋਗੇ ਤਾਂ ਤੁਸੀਂ ਉਸੇ ਕੰਮ ਬਾਰੇ ਕੀ ਗੱਲ ਕਰੋਗੇ। ਬਾਕੀ ਕਲਾਕਾਰ ਜਿਹੜਾ ਵੀ ਹੈ ਉਹਨੂੰ ਆਪਦੀ ਸੰਗੀਤ ਬਾਰੇ ਹੀ ਜ਼ਿਆਦਾ ਗੱਲਾਂ ਕਰਨੀਆਂ ਚਾਹੀਦੀਆਂ, ਸੰਗੀਤ ਬਾਰੇ ਅਤੇ ਸਮਾਜ ਬਾਰੇ। ਇਹ ਮੇਰਾ ਇਸ ਗੱਲ 'ਤੇ ਮੈਂ ਬੜਾ ਬਜ਼ਿਦ ਹੁੰਦਾ, ਮੈਂ ਇਸ ਗੱਲ 'ਤੇ ਬੜਾ ਜ਼ੋਰ ਦਿੰਦਾ ਹੁੰਦਾ ਕਿ ਕਲਾਕਾਰ ਨੂੰ ਸਮਾਜ ਬਾਰੇ ਜ਼ਰੂਰ ਸੋਚਣਾ ਚਾਹੀਦਾ, ਕਲਾਕਾਰ ਸਮਾਜ ਦੇ ਵਿੱਚ ਚੰਗਾ ਮਾੜਾ ਜੋ ਹੋ ਰਿਹਾ ਉਹਨੂੰ ਜ਼ਰੂਰ ਬਚਣਾ ਚਾਹੀਦਾ, ਉਹ 'ਤੇ ਗੱਲ ਕਰਨੀ ਚਾਹੀਦੀ। ਵੈਸੇ ਤਾਂ ਸਿਕੰਦਰ ਸਲੀਮ ਆਪ ਬਹੁਤ ਸੋਝੀ ਰੱਖਦਾ, ਕਿਉਂਕਿ ਉਸਨੇ 11ਵੀਂ 'ਚ ਹੀ ਅੱਛੇ ਲੇਖਕਾਂ ਨੂੰ ਪੜ੍ਹਨਾ ਸ਼ੁਰੂ ਕਰਤਾ ਸੀ। ਜੀ ਜੀ। ਪਰ ਅੱਜ ਦੇ ਦੌਰ ਦੇ ਵਿੱਚ ਜੀ ਜੀ, ਜਦੋਂ ਤੁਸੀਂ ਕੋਈ ਗੀਤ ਗਾਉਂਦੇ ਹੋ ਜਾਂ ਕੰਪੋਜ਼ ਕਰਦੇ ਹੋ, ਜਾਂ ਤੁਸੀਂ ਆਪ ਕੋਈ ਗੀਤ ਗਾਉਣਾ ਆ, ਕਿ ਕਿਸੇ ਹੋਰ ਕਲਾਕਾਰ ਨਾਲ ਸਲਾਹ ਕਰਦੇ ਹੋ ਵੀ ਯਾਰ ਆਹ ਗੀਤ ਹੈ, ਇਹ ਲਫ਼ਜ਼ ਨੇ, ਮੈਂ ਗਾਵਾਂ ਜਾਂ ਨਾ ਗਾਵਾਂ, ਜਾਂ ਕਿਵੇਂ ਰਹੂਗਾ, ਜਾਂ ਕਿਵੇਂ ਹੋ, ਸਲਾਹ ਕਰਦੇ ਹੋ? ਬਹੁਤ ਕਮਾਲ ਦਾ ਕੁਐਸਚਨ ਤੁਹਾਡਾ। ਤੁਸੀਂ ਹੈਰਾਨ ਹੋਵੋਗੇ ਕਿ ਮੈਂ ਇੱਕ ਵਾਰ ਇੱਕ ਗਾਣੇ ਤੋਂ ਮਨਾ ਕਰਤਾ ਸੀ। ਉਹ ਗਾਣਾ ਵਿਜ਼ੂਅਲਾਈਜ਼ ਵੀਡੀਓ ਹੋ ਰਿਹਾ ਸੀ ਗਾਣੇ ਦਾ, ਤਾਂ ਮੈਂ ਕਿਹਾ ਕਿ ਨਹੀਂ, ਮੈਂ ਇਹ ਇੱਦਾਂ ਦੇ ਸ਼ੋਟ ਮੈਂ ਨਹੀਂ ਦੇ ਸਕਦਾ। ਮੇਰਾ ਮਤਲਬ ਸ਼ੁਰੂ ਤੋਂ ਇੱਦਾਂ ਮੈਂ ਕਹਿ ਲਓ ਹੈ ਨਾ, ਕਿਉਂਕਿ ਮੇਰਾ ਇਹ ਹੁੰਦਾ ਹੈ ਕਿ ਤੁਸੀਂ ਉੱਦਾਂ ਦਾ ਗੀਤ, ਉੱਦਾਂ ਦਾ ਵੀਡੀਓ ਕਰੋ ਜਿਹਦੇ ਨਾਲ ਤੁਸੀਂ ਸ਼ਰਮਿੰਦੇ ਨਾ ਹੋਵੋ, ਅਤੇ ਬਾਕੀ ਜਿਹੜਾ ਗੀਤ ਹੈ ਮੈਂ ਸਭ ਤੋਂ ਪਹਿਲਾਂ ਆਪਦੇ ਘਰੇ ਸੁਣਾਉਂਦਾ ਗੀਤ, ਫਿਰ ਆਪਣੇ ਕੁਛ ਜਿਹੜੇ ਸੁਹਿਰਦ ਦੋਸਤ ਨੇ ਉਹਨਾਂ ਨਾਲ ਮੈਂ ਸਾਂਝਾ ਕਰਦਾ ਵੀ ਇਹ ਗੀਤ ਆਹ ਹੈ, ਫਿਰ ਉਹਦੀ ਕੰਪੋਜੀਸ਼ਨ ਜਦੋਂ ਮੈਂ ਕਰਦਾ ਹੈ ਤਾਂ ਕੰਪੋਜੀਸ਼ਨ ਮੈਂ ਉਹਦੀ ਗੀਤਕਾਰ ਨੂੰ ਸੁਣਾਉਂਦਾ ਪਹਿਲਾਂ ਕਿ ਯਾਰ ਜੋ ਤੁਸੀਂ ਲਿਖਿਆ, ਜੋ ਸੋਚ ਕੇ ਤੁਸੀਂ ਲਿਖਿਆ, ਕਿਉਂਕਿ ਤੁਸੀਂ ਇੱਕ ਖੁਦ ਸ਼ਾਇਰ ਹੋ, ਅਤੇ ਕਿਉਂਕਿ ਕੋਈ ਵੀ ਚੀਜ਼ ਜਦੋਂ ਕਲਾਕਾਰ ਗੀਤਕਾਰ ਰਚਦਾ ਹੈ ਤਾਂ ਉਹਨੂੰ ਉਹ ਚੀਜ਼ ਬਣਨਾ ਪੈਂਦਾ, ਆਪਣਾ ਆਪ ਖਤਮ ਕਰਕੇ ਉਹਨੂੰ ਉਹ ਕਰੈਕਟਰ ਬਣਨਾ ਪੈਂਦਾ, ਫਿਰ ਉਹ ਲਿਖਦਾ। ਅਤੇ ਮੇਰਾ ਇਹ ਹਮੇਸ਼ਾ ਮੈਂ ਪੁੱਛਦਾ ਹੁੰਦਾ ਕਿ ਜੋ ਤੁਸੀਂ ਲਿਖਿਆ ਕੀ ਉਹਦੇ ਨਾਲ ਇਨਸਾਫ ਹੋ ਰਿਹਾ, ਉਹਦੇ ਹਿਸਾਬ ਦੀ ਕੰਪੋਜੀਸ਼ਨ ਬਣੀ ਹੈ। ਅਤੇ ਇੱਦਾਂ ਮੈਂ ਕੁਛ ਦੋਸਤਾਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਘਰੇ ਮੈਂ ਸੁਣਾਉਣਾ ਗੀਤ, ਫਿਰ ਪਾਸ ਹੁੰਦਾ, ਫਿਰ ਉਸ ਤੋਂ ਬਾਅਦ ਪਾਸ ਕਰ, ਫਿਰ ਤੁਸੀਂ ਰਿਕਾਰਡ ਕਰੋ। ਜੀ, ਬਹੁਤ ਅੱਛੀ ਗੱਲ ਹੈ। ਵੈਸੇ ਅਕਸਰ ਇੱਦਾਂ ਹੁੰਦਾ ਨਹੀਂ, ਪਰ ਇਹ ਹਾਂ, ਮੈਂ ਵੈਸੇ ਹੀ ਗੱਲ ਨਹੀਂ ਕਰ ਰਿਹਾ, ਜਿਵੇਂ ਕਈ ਲੋਕ ਵੈਸੇ ਹੀ ਕਹਿ ਦਿੰਦੇ ਵੀ ਹਾਂਜੀ ਮੈਂ ਘਰੇ ਸੁਣਾਉਣਾ, ਮੈਂ ਸੱਚੀ ਵਿੱਚ ਹੀ ਸਭ ਤੋਂ ਪਹਿਲਾਂ ਘਰੇ ਗਾਣਾ ਸੁਣਾ ਕੇ ਫਿਰ ਉਸਨੂੰ ਅੱਗੇ ਰਿਕਾਰਡ ਕਰ। ਪਿੰਡ ਜਦੋਂ ਜਾਂਦੇ ਹੁਣ ਉਹ ਪੁਰਾਣਾ ਸਿਕੰਦਰ ਸਲੀਮ ਦੇਖਦੇ ਨੇ ਜਾਂ ਨਵਾਂ ਹੁਣ ਐਜ਼ ਏ ਕਲਾਕਾਰ? ਮੈਂ ਪਿੰਡ ਪੁਰਾਣਾ ਸਿਕੰਦਰ ਸਲੀਮ ਨਹੀਂ, ਮੈਂ ਪਿੰਡ ਜਿਹੜਾ ਮੇਰਾ ਨਿੱਕਨੇਮ ਹੈ ਮੈਂ ਉਹੀ ਬਣ ਕੇ ਵਿਚਰਦਾ ਉੱਥੇ। ਹਾਂਜੀ, ਉਹਨਾਂ ਬਜ਼ੁਰਗਾਂ ਦੇ ਵਿੱਚ। ਹਾਂ, ਮੈਂ ਤਾਂ ਕਦੇ ਵੀ ਮੈਨੂੰ ਇਹ ਨਹੀਂ ਲੱਗਿਆ ਕਿ ਮੈਨੂੰ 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 ਇਹ ਲੱਗਦਾ ਹੁੰਦਾ ਕਿ ਕਲਾਕਾਰ ਨੂੰ ਸਿਰਫ ਸਟੇਜ 'ਤੇ ਕਲਾਕਾਰ ਹੋਣਾ ਚਾਹੀਦਾ,
ਆਪਦੇ ਘਰ 'ਚ, ਆਪਦੇ ਪਰਿਵਾਰ 'ਚ, ਆਪਦੇ ਲੋਕਾਂ 'ਚ, ਉੱਥੇ ਉਹ ਆਮ, ਮੈਂ ਕਿਸੇ ਦਾ ਬੇਟਾ ਵੀ ਹਾਂ, ਮੈਂ ਕਿਸੇ ਦਾ ਭਤੀਜਾ ਵੀ ਹਾਂ, ਕਿਸੇ ਦਾ ਚਾਚਾ ਵੀ ਹਾਂ, ਕਿਸੇ ਦਾ ਬਾਪ ਵੀ ਹੈ, ਹੈ ਨਾ, ਅਤੇ ਮੈਨੂੰ ਉਹ ਰਿਸ਼ਤੇ ਵੀ ਨਿਭਾਉਣੇ ਪੈਂਦੇ ਨੇ, ਉਹ ਮੈਨੂੰ ਨਿਭਾਉਣੇ ਚਾਹੀਦੇ ਨੇ, ਮੈਨੂੰ ਉਹਨਾਂ ਰਿਸ਼ਤਿਆਂ 'ਚ ਉਹ ਵੀ ਵਿਚਰਨਾ ਚਾਹੀਦਾ। ਬਹੁਤ ਖੂਬ ਜੀ, ਬਹੁਤ ਅੱਛੀ ਗੁਫ਼ਤਗੂ ਤੁਹਾਡੇ ਨਾਲ ਹੋਈ ਸਲੀਮ ਭਾਅ ਜੀ। ਆਪਣੇ ਕਿਸੇ ਸੋਹਣੇ ਜਿਹੇ ਗੀਤ ਨਾਲ ਇਸਦਾ ਜਿਹੜਾ ਹੈਗਾ ਉਹ ਆਪਾਂ ਅੰਤ ਕਰੀਏ ਜੀ। ਪਿੱਛੇ ਜੇ ਗੀਤ ਸਾਡਾ ਆਇਆ ਸੀ, ਮੈਂ ਉਹ ਤੁਹਾਨੂੰ ਸੁਣਾਉਣਾ। ਇਹ ਵੀ ਦੀਪ ਕੰਡਿਆਰੇ ਦਾ ਲਿਖਿਆ ਹੋਇਆ ਅਤੇ ਅਮਦਾਦ ਅਲੀ ਨੇ ਇਹਦਾ ਮਿਊਜ਼ਿਕ ਕੀਤਾ ਸੀ ਗੀਤ ਦਾ। ਰੱਖ ਸਬਰ ਤੇ ਸਬਰ ਸਰੂਰ ਦੇਵੇਗਾ, ਰੱਖ ਸਬਰ ਤੇ ਸਬਰ ਸਰੂਰ ਦੇਵੇਗਾ, ਉਹ ਜੀਨੇ ਚੁੰਝ ਲਾਈ ਚੋਗਾ ਵੀ ਜ਼ਰੂਰ ਦੇਵੇਗਾ, ਉਹ ਰੱਖ ਸਬਰ ਤੇ ਸਬਰ ਸਰੂਰ ਦੇਵੇਗਾ। ਬਹੁਤ ਖੂਬ ਸਲੀਮ ਭਾਅ ਜੀ, ਤੁਸੀਂ R19 ਦੇ ਵਿਹੜੇ ਆਏ, ਬਹੁਤ ਬਹੁਤ ਤੁਹਾਡਾ ਧੰਨਵਾਦ। ਔਰ ਮੇਰੀ ਪੂਰੀ ਟੀਮ ਇਸ ਗੱਲ ਨਾਲ ਆਸਵੰਦ ਹੈ ਕਿ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਤ ਅੱਛੇ ਪ੍ਰੋਜੈਕਟ ਪੰਜਾਬ ਦੀ ਝੋਲੀ ਪਾਓਗੇ। ਔਰ ਪੰਜਾਬੀਆਂ ਦਾ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਮੈਂ ਪੰਜਾਬ ਲਈ ਬਣਿਆ, ਔਰ ਸਾਨੂੰ ਆਸ ਹੈ ਕਿ ਤੁਸੀਂ ਪੰਜਾਬ ਲਈ ਹੀ ਬਣੇ ਹੋ ਔਰ ਪੰਜਾਬੀਆਂ ਦੀ ਗੱਲ ਹਮੇਸ਼ਾ ਕਰਦੇ ਰਹੋ। ਬਿਲਕੁਲ ਜੀ, ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ ਜੀ, ਮੇਰੇ ਵੱਲੋਂ ਵੀ R90 ਦੀ ਪੂਰੀ ਟੀਮ ਨੂੰ ਬਹੁਤ ਬਹੁਤ ਇਹਨਾਂ ਦਾ ਸਤਿਕਾਰ, ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਇੰਨਾ ਪਿਆਰ ਬਖਸ਼ਿਆ, ਅਤੇ ਖਾਸ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਅ ਜੀ ਸ਼ਰਨਜੀਤ ਬੈਂਸ, ਜਿਹੜੇ ਖੁਦ ਬਹੁਤ ਕਮਾਲ ਦੇ ਆਰਟਿਸਟ ਨੇ, ਸ਼ਾਇਰ ਨੇ, ਔਰ ਚੰਗੇ ਗੀਤਾਂ ਨੂੰ ਸੁਣਨ ਦੇ ਅਤੇ ਲਿਖਣ ਦੇ ਇਹ ਇੱਛੁਕ ਰਹਿੰਦੇ ਨੇ ਹਮੇਸ਼ਾ। ਬਹੁਤ ਬਹੁਤ ਧੰਨਵਾਦ ਜੀ, ਥੈਂਕ ਯੂ, ਥੈਂਕ ਯੂ।